अज रूहां दे प्यार दी कहानी तुहानू सुनावांगे। भैण रुपिंदर हुणे बचपन तो दुख भोगदे ने, माता दी डैथ तो बाद भैण हुणा दे अगे पिछे कोई नहीं हुंदा। भैण हुणे लव मैरिज करवांदे ने इस आस दे विच कि उहनां नू जिंदगी दे विच सुख मिलणगे। पर माड़े मुकद्दरां दी खेड, व्याह तो 6 महीने बाद भैण हुणा दा एक्सीडेंट हो जाता है ते उस एक्सीडेंट विच भैण हुणा दे अखां दी रोशनी चली जाती है। लोग भैण हुणा नू दिलासा घट दिंदे पर ये गल जरूर कह के जांदे कि तेनू तेरे घर वाले ने छड़ देना, वो अन्नी नू कित्थे लैके फिरूगा। पर ये गल उदों झूठी पै जांदी है जदों वीर हुणे भैण हुणा दे इलाज लई सारा कुछ बेच दिंदे ने, अपना घर बार अपनी जमीन तक बेच दिंदे ने ते जोमैटो ते काम करदे ढाबियां ते भांडे तक चुकदे ने तां जो उहनां दी वाइफ दीआं अखां दी रोशनी वापस आ सके। ਜਦੋਂ ਮੈਂ 7 ਮਹੀਨੇ ਦੀ ਹੁੰਦੀ ਹਾਂ, ਮੇਰੇ ਫਾਦਰ ਅਤੇ ਜਿਹੜੀ ਮੇਰੀ ਮਦਰ ਹੁੰਦੀ ਉਹਨਾਂ ਦਾ ਤਲਾਕ ਹੋ ਜਾਂਦਾ। ਜਿਹੜੇ ਮੇਰੇ ਫਾਦਰ ਦੀ ਫੈਮਿਲੀ ਹੁੰਦੀ ਉਹਨਾਂ ਨੂੰ ਮੁੰਡਾ ਚਾਹੀਦਾ ਹੁੰਦਾ ਅਤੇ ਮੈਂ ਕੁੜੀ ਪੈਦਾ ਹੋ ਜਾਂਦੀ ਹਾਂ। ਇਸ ਲਈ 7 ਮਹੀਨੇ ਦੀ ਜਦੋਂ ਹੁੰਦੀ ਹਾਂ ਮੈਨੂੰ ਅਤੇ ਮੇਰੀ ਮਾਤਾ ਨੂੰ ਘਰ ਤੋਂ ਕੱਢ ਦਿੱਤਾ ਜਾਂਦਾ ਹੈ, ਇਹ ਕਹਿ ਕੇ ਕਿ ਹਾਂ ਵੀ ਅਸੀਂ ਇਸ ਕੁੜੀ ਨੂੰ ਰੱਖ ਨਹੀਂ ਸਕਦੇ ਜਾਂ ਅਨਾਥ ਆਸ਼ਰਮ 'ਚ ਦੇ ਦਿਉ ਚਾਹੇ ਇਹਨੂੰ ਮਾਰ ਦਿਉ। ਉਹ ਤੋਂ ਬਾਅਦ ਮੇਰੀ ਮਾਤਾ ਦੀ ਸੈਕਿੰਡ ਮੈਰਿਜ ਹੋ ਜਾਂਦੀ ਆ ਅਤੇ 10th ਤੋਂ ਬਾਅਦ ਜਿਹੜੀ ਅਗਲੀ ਸਟੱਡੀ ਕਰਨੀ ਉਹਦੇ ਲਈ ਮੈਨੂੰ ਨਾ ਸਟੈਪ ਫਾਦਰ ਕੋਲ ਭੇਜ ਦਿੱਤਾ ਜਾਂਦਾ, ਪਰ ਉੱਥੇ ਵੀ ਉਹੀ ਮਤਲਬ ਭੇਦਭਾਵ ਕੀਤਾ ਜਾਂਦਾ। ਅਤੇ ਨਰਿੰਦਰ ਨੂੰ ਮੈਂ ਮਿਲਦੀ ਹਾਂ, ਮੈਨੂੰ ਚਲੋ ਨਰਿੰਦਰ ਦਾ ਸੁਭਾਅ ਚੰਗਾ ਲੱਗਾ, ਮੈਂ ਕਿਹਾ ਚਲੋ ਆਪਾਂ ਮੈਰਿਜ ਕਰਵਾਉਣੀ ਆ। ਮੈਂ ਕਿਹਾ ਮੈਂ ਆਪਣੀ ਮਦਰ ਨੂੰ ਦੱਸ, ਮੈਂ ਮਦਰ ਨੂੰ ਦੱਸਦੀ ਹਾਂ ਨਰਿੰਦਰ ਸਾਡੇ ਘਰ ਆਉਂਦਾ ਜਾਂਦਾ ਆ, ਮਦਰ ਨੂੰ ਮਿਲਦਾ ਆ। ਪਰ ਚਲੋ ਮੇਰੀ ਮਦਰ ਦੀ ਨਾ ਜਿੱਦਾਂ ਸਿਹਤ ਨਹੀਂ ਠੀਕ ਰਹਿੰਦੀ ਹੁੰਦੀ ਸੀ, ਉਹਨੂੰ ਇਹੀ ਸੀਗਾ ਵੀ ਚੱਲ ਤੇਰਾ ਕੋਈ ਹੈ ਵੀ ਨਹੀਂ ਹੈਗਾ ਅੱਗੇ ਪਿੱਛੇ, ਵੀ ਤੂੰ ਕਿੱਥੇ ਜਾਊਂਗੀ, ਤੂੰ ਮੇਰੀ ਹੁੰਦੀ ਹੁੰਦੀ ਮੈਰਿਜ ਕਰਵਾ ਲਾ। अचानक ही मेरी माता की ना बहुत ज़्यादा सेहत खराब हो जाती है, उन्होंने इतने PGI लाया आने, निंदर भी उस टाइम नाल ही होंगे क्योंकि होर कोई है नहीं जिन्होंने मैं कॉल करा भी आ जाओ मेरी मदर ठीक नहीं हैगी, भी भज दौड़ करने वाला कोई नहीं सी। पर निंदर मैं एक कॉल कर दी, एक कॉल तो आ जाता है। माता निंदर यही कहती है, निंदर मेरा हाथ फड़ के भी मेरी धी का ख्याल रखी, भी अगे पिछे कोई नहीं हैगा, भी इदा करो तुम हम ब्याह करवा लियो। कहना कोई ना माता तेनों की होने लगा, भी तेरी हुंदी हुंदी ब्याह करावे तो ठीक हो जाना। पर माता की इतने जन के डैथ हो जाती है। उस तो बाद जो असं घर जाने भी मतलब कोई भी साड़ी लव मैरिज में तैयार नहीं होंगे, सारे मेरे धक्केशाही करते भी होर कि विह करवा चाहते होंगे भी मतलब मैनू होंगे चलो निंदर नाल ही हो जाए भी चंगा आ मुंडा, माता ने भी रिश्ता करवाया। पर सारे कहते होंगे नहीं कुड़ी का करैक्टर नहीं सही, कौन मुंडा आया कितों आया काते आया। पर उसके सारिया मुश्किलों के बावजूद चलो साड़ी मैरिज हो जाती, मेरे मामा मामे हुणी सारे बच्च पै के ते ओ ब्याह साडा कर दिंदे आ। ते पता नहीं सी मेरी किस्मत वो जिहड़ी बचपन तो चलदी इन्नी माड़ी आ वी ब्याह तो 6 महीने बाद कार एक्सीडेंट हो जांदा आ ते उस कार एक्सीडेंट विच मेरी दोवां अखां दी रोशनी चल जांदी आ अज तो 1.5 साल पहला। घरों हसदे खेडदे निकलदे आ जाने के मूहरों अचानक कार आउंदी आ वी गड्डी आउंदी हादसा हो जांदा जाने के टक्कर हुंदी आ, गड्डी साडी जाके दरख्त च वज्जदी आ, इहदियां दोनों अखां दे विच जिहड़ा ना कच्च लग जांदा, कच्च लगण नाल इहदियां दोनों अखां दीआं जिहड़ियां पुतलियां आ ना ओह जाने के पाट जांदियां आ, वी बहुत उहनां चों खून निकलदा, वी इहदा की हाल हो गया, इहदे इत्थों मास दे टुकड़े लमकण। ठीक आ सिर ते इहदे हत्थ रखिआ, कहिंदी मैं तां ठीक आ नरिंदर, पर इस एक्सीडेंट विच मैं अपणियां दोनों अखां दी रोशनी गवा चुकी आ। ਜਦੋਂ ਇਹਨੇ ਇੰਨੀ ਗੱਲ ਕਹੀ ਨਾ ਭੈਣੇ, ਇੱਕ ਕਹਿ ਲਓ ਕਿ ਵੀ ਉਸ ਟਾਈਮ ਜਾਣੀ ਕਿ ਹੱਸਦੇ ਹੱਸਦੀ ਵੱਸਦੀ ਦੁਨੀਆ ਜਿਹੜੀ ਸੀ ਮੇਰੀ ਉਹ ਉੱਜੜ ਗਈ, ਮੈਨੂੰ ਕੁਛ ਵੀ ਸਮਝ ਨਾ ਲੱਗੇ ਕਿ ਰੱਬਾ ਆ ਕੀ ਭਾਣਾ ਵਰਤ ਗਿਆ ਹੈ ਨਾ, ਕਿਉਂਕਿ ਮੈਂ ਸੀਟ ਬੈਲਟ ਨਹੀਂ ਲਾਈ ਹੁੰਦੀ, ਇੰਨੀ ਜ਼ੋਰ ਦੀ ਬ੍ਰੇਕ ਵੱਜਦੀ ਹੈ ਨਾ ਗੱਡੀ, ਜਦੋਂ ਦਰਖਤ ਨਾ ਵੱਜਦੀ ਇੱਕ ਤਾਂ ਮੈਂ ਸੀਟ ਬੈਲਟ ਨਹੀਂ ਲਾਈ ਹੁੰਦੀ, ਮੈਂ ਅੱਗੇ ਨੂੰ ਚੱਲ ਜਾਂਦੀ ਤਾਂ ਜਿਹੜੇ ਉਹ ਬਰੀਕ ਬਰੀਕ ਨਾ ਹੁੰਦੇ ਆ ਕੱਚ ਦੇ ਟੁਕੜੇ ਮਤਲਬ ਉਹ ਮੇਰੇ ਲੱਗਦੇ, ਪਰ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਵੀ ਉਹ ਲੱਗਦੇ, ਮੈਂ ਇੱਦਾਂ ਅਚਾਨਕ ਅੱਗੇ ਨੂੰ ਜਾਂਦੀ, 1 ਸਕਿੰਟ ਵੀ ਮੈਨੂੰ ਲੱਗਦਾ ਜ਼ਿਆਦਾ ਹੋਣਾ, ਬਿਲਕੁਲ ਅੱਖਾਂ ਮੋਰੇ ਹਨੇਰਾ ਛਾ ਗਿਆ, ਮਤਲਬ ਹਨੇਰਾ ਛਾ ਗਿਆ ਸੀਗਾ ਅਤੇ ਮੈਨੂੰ ਲੱਗਾ ਸ਼ਾਇਦ ਮੈਂ ਖਤਮ ਹੋ ਗਈ। ਮੈਂ ਆਪਣੇ ਟੱਚ ਕੀਤਾ ਤਾਂ ਮੈਂ ਦੇਖਿਆ, ਮੈਂ ਕਿਹਾ ਨਹੀਂ ਮੇਰਾ ਸਰੀਰ ਤਾਂ ਠੀਕ ਹੈ, ਮੈਂ ਕਿਹਾ ਮੈਂ ਠੀਕ ਹੈ, ਮੈਂ ਨਿੰਦਰ ਨੂੰ ਪੁੱਛਿਆ, ਮੈਂ ਕਿਹਾ ਨਿੰਦਰ ਤੁਸੀਂ ਕਿੱਦਾਂ ਠੀਕ ਹੈ, ਕਹਿੰਦਾ ਹਾਂ, ਮੈਂ ਕਿਹਾ ਠੀਕ ਹੈ ਤਾਂ ਮਤਲਬ ਮੇਰੀ ਜਾਨ ਨਹੀਂ ਗਈ, ਮੇਰੀ ਜਾਨ ਬਚ ਗਈ। ਪਰ ਜਦੋਂ ਮੈਂ ਇਹਦਾ ਡੇਲਿਆ ਅਤੇ ਹੱਥ ਰੱਖੇ ਦੇਖਿਆ ਮੇਰੇ ਡੇਲੇ ਵਿੱਚ ਬੜੇ ਹੋ, ਫਿਰ ਮੈਨੂੰ ਲੱਗਾ ਸ਼ਾਇਦ ਮੇਰੀ ਅੱਖਾਂ ਨੂੰ ਕੋਈ ਨੁਕਸਾਨ ਹੋਇਆ, ਮੈਂ ਇੰਨੀ ਘਬਰਾਈ ਹੋਈ ਸੀ, ਮੈਂ ਵੀ ਉਸ ਤਾਂ ਨਹੀਂ ਹੋਈ ਹੈ ਕਿ ਮੈਂ ਨਾ ਟਾਕੀ ਖੋਲ੍ਹ ਕੇ ਬਾਹਰ ਨਿਕਲ ਗਈ। ਲੋਕ ਆਲੇ ਦੁਆਲੇ ਦੇ ਦੇਖਿਆ ਜਦੋਂ ਬਹੁਤ ਜ਼ੋਰ ਨਾਲ ਗੱਡੀ ਦੀ ਟੱਕਰ ਹੋਈ, ਆਵਾਜ਼ ਆਈ, ਆਲੇ ਦੁਆਲੇ ਦੇ ਖੂਹਾਂ ਦੇ ਲੋਕ ਸਾਰੇ ਇਕੱਠੇ ਹੋ ਕੇ ਉੱਥੇ ਆ ਗਏ ਅਤੇ ਉਹਨਾਂ ਨੂੰ ਮੈਂ ਕਹਿੰਦੀ ਹਾਂ, ਮੈਂ ਕਿ ਕਹਿੰਦੇ ਕੁੜੀਏ ਕਿੱਦਾਂ ਠੀਕ ਹੈ, ਮੈਂ ਕਿਹਾ ਮੈਂ ਠੀਕ ਹੈ, ਪਰ ਮੈਂ ਕਿਹਾ ਮੇਰੀ ਅੱਖਾਂ ਨਹੀਂ ਖੁੱਲ੍ਹਦੀਆਂ, ਨਾ ਮੈਨੂੰ ਦੇਖਦਾ, ਮੈਂ ਕਿਹਾ ਮੇਰੇ ਡੇਲੇ ਵਿੱਚ ਵੜ ਗਿਆ, ਕਹਿੰਦੇ ਤੇਰੇ ਮੱਥੇ 'ਤੇ ਸੱਟ ਲੱਗੀ, ਉਹ ਖੂਨ ਵਿੱਚ ਪਿਆ ਤਾਂ ਕਰਕੇ ਹੋ ਗਿਆ। ਉਦੋਂ ਮੈਨੂੰ ਇੱਕ ਅੱਖ ਤੋਂ ਨਾ 10-15% ਦਿਖਦਾ ਹੁੰਦਾ ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਟਾਈਮ ਪੈਂਦਾ ਜਾਂਦਾ ਹੈ ਉਹ ਮਤਲਬ ਜਿਹੜਾ ਦਿਖਦਾ ਹੁੰਦਾ ਉਹ ਵੀ ਬਿਲਕੁਲ ਹਨੇਰੇ ਵਿੱਚ ਬਦਲ ਜਾਂਦਾ। ਫਿਰ ਡਾਕਟਰ ਕਹਿੰਦੇ ਬੇਟਾ ਪਹਿਲਾਂ ਤਾਂ ਤੇਰਾ ਫੇਸ ਆ ਜਿਹੜਾ ਪੂਰੀ ਤਰ੍ਹਾਂ ਪਾੜ ਚੁੱਕਾ ਹੈ। ਮੈਨੂੰ ਇਹ ਵੀ ਨਹੀਂ ਪਤਾ ਸੀ ਮੇਰਾ ਫੇਸ ਪਾੜ ਚੁੱਕਾ, ਵੀ ਇੰਨਾ ਸੁੰਨ ਹੋ ਗਿਆ ਸੀ, ਫੇਸ ਵੀ ਸੁੰਨ, ਅੱਖਾਂ ਵੀ ਸੁੰਨ। ਆਈ ਡਾਕਟਰ ਇਹੀ ਦੱਸਦੇ ਆ ਕਿ ਬੇਟਾ ਤੁਹਾਡੀ ਅੱਖਾਂ ਬਹੁਤ ਜ਼ਿਆਦਾ ਡੈੱਡ ਹੋ ਚੁੱਕੀਆਂ, ਵੀ ਤੁਸੀਂ ਇਸ ਐਕਸੀਡੈਂਟ ਵਿੱਚ ਆਪਣੀ ਅੱਖਾਂ ਦੀ ਰੋਸ਼ਨੀ ਗਵਾ ਚੁੱਕੇ ਆ। ਵੀ ਮਤਲਬ ਉਹ ਚੀਜ਼ ਸੁਣ ਕੇ ਮੇਰਾ
दिल ते दिमाग नूं इन्ना वड्डा जानी कि एक शौक लगा। मैनू नहीं पता सीगा कि असीं हसदे खेडदे जांदे आ भी जिहड़ा असीं इह गड्डी विच जा रहे हां इह साडा आखरी सफर होना, मतलब इस गड्डी दे विच भी मतलब जो उत्थों मैं वापस आना मैं अपनी हुण तां अखां नाल देख रही हाँ, जो वापस आना भी मैं हनेरा लैके आना भी मैनू दिखना नहीं। मैनू नहीं पता सीगा सफर इन्ना लंबा हो जाऊ, जो 1.5 साल हो गया मैं वह हनेरा लैके हजे तक घूम रही हाँ। कार एक्सीडेंट च जिदा कच के टुकड़े हो ना, मेरे सुपनिया के भी उदे टुकड़े हो गए उस एक्सीडेंट के। लोग कह देंगे कि है ना ये हैगी भी पुठिया पैरों वाली आ, भी देख लो पहला यदि मदर की डैथ होगी, मदर ने भी हथी नहीं इनू तोरिया, बचपन से सी माँ तो ये पेद का तलाक हो जाता है, हूँ यह बड़ी हुई आ तो मतलब पता नहीं किदा दी किस्मत आ ना अखा की यदि रोशनी चल गई भी ये माड़े गर्म ही आ भी कि चाहे तेन अन्नी घड़ीसी फिरूगा। मैं मतलब ये चीज़ सुन के मैं ना 4-5 दिन मैं नींद नहीं आई सी, मैं भी यही लगता सगा मैं जब लुकी कहते शायद की पता मैं नींद ने छेद नहीं देना, मतलब जे कोई घर भी मिलना आता उन्हें भी इदे मतलब कहना है ना कि औखा आ है दस बेचारा मुंडा कला की करे कि घड़ीसी फिरूगा, वो भी अपनी जिंदगी आदि भी इन्हें जिंदगी खराब कर दी है तो कि बैफता पाई वो आते हाँ हूँ तेन ये पता लगेगा कि लव मैरिज करवाई सी अपनी पसंद का मुंडा लभ्या इस तो तेन पहले ही कहा सगा भी मुंडा नहीं चंगा है इन्हें तेरा नहीं साथ देना तेरा साथ छड़ जाना हूँ तेन यदि असलीयत सामने आऊगी, पर मेरे तो हजे तक नहीं आई 1.5 साल हो गया। इतने जो इलाज करवाते इन्हें ना मेरा हाथ फड़ना नरिंदर प्लीज तू मैनू छड़ तो ना जाऊँगा है मैनू प्लीज़ तू मैनू छड़ी ना, देख ला नरिंदर मेरा है ना तू इलाज करा दी, जो मैं अखों तो दिख लग गया तू फिर मैनू भावें छड़ दी, मैनू है ना एक अख तो दिख लग पवे तू मैनू फिर छड़ दे, तू मैनू इस हालात च ना छड़ के जाई। वो मैं क्या करम वाली है तू ये गल मैनू कहते कहनी आ जा तू मेरे बारे क्यों सोचती है ना, भी लोग कहेंदे यार मेरे तो मन चित भी नहीं गल हैगी, मैं तो यह सोचा कि भी मेरी वाइफ ठीक होगी है ना रुपिंदर पहला को हसूगी खेडूगी ठीक आ, यह 7-8 महीने लगातार मैंने यही पुछती रही तू मैं छड़ के तो ना जाऊँगी, हूँ कितने जाके यकीन होया मैं क्या नहीं जिन्ना टाइम मेरे साह चलते हैं मैं तेरे नाल है मैं नहीं तेन छड़ के जाना। ये नेड़े ते यार दोस्त है ना काफ़ी लोग यही कहते होंगे कि तू इस कुड़ी नाल ब्याह ही जमीन करके कहया, सानू पता तू जमीन के लालच में पिया होया आ भी तेन जमीन का लालच है, तो मैनू भी उधर सारे यही कहते होंगे पर उन्होंने गलत फिर मैं उदन दूर होंगी है जिस दिन मेरा सट लगती है ना, सट लगन तो बाद मेरा इलाज करवाने नरिंदर ने अपना घर भी गहने रख दिता ना 10% ब्याज से, उस बंदे ने अपनी मतलब जमीन भी गहने रख दी अपन चीज़ा बेच के उस इंसान ने अपनी ना घर की परवाह की ना अपनी जमीन की परवाह की, फिर भी उस इंसान ने मेरा इलाज करवाया। जिस जे उस इंसान यह लालच हों कि उन्हें मेरे ना जमीन ना ब्याह करवाया तो अपनी इन्नी वड्डी कुर्बानी ना दिंदा, हर एक जगह लै जाता है इनू घरे बन के जाया कर रसोई च, रसोई च कहते फाहे टंग के जाया कर हाँ काम कराया कर घर का, तू हर एक जगह तेनू नाल चक्की फिरदा, मैं कहा मेरी वाइफ आ तू कौन हुंदा इन्नी गल कहण वाला, नहीं नहीं मैं नहीं कहिंदा लोग कहिंदे आ, जदों एक्सीडेंट भी होया ना वो बंदा कहन लगा ए मैं तेनू तां नहीं सी कहिंदा, तैं कहना इहदे मन च साड़ा होगा शायद दुख होगा, मैं कहा यार तेरे च ही तो दुख सीगा, जदों असीं किते जांदे सी सब तो ज़्यादा तकलीफ तैनू हुंदी सी जां तेरे घरदिआं नू हुंदी सी, ए जदों एक्सीडेंट होया तू हाँ हाँ इहनू नाल लैके जांदा सी तेरा तां एक्सीडेंट होया, भी दसो नाल ले जाण नाल भरा भला किते एक्सीडेंट हुंदा इहदों पहलां इहनू करंट लग गया है ना, भी उदों ते इह घरे ही सीगी। हुण मैं मतलब हर चीज़ लई अपने हसबैंड ते डिपेंड आ, रोटी पानी भी मैनू नरिंदर ही खिलाउंदे आ ना, भी जाने के जिदा बुरकी वगैरह भी तोड़ के उन्होंने पानी है भी मैं आप नहीं खा सकती हैगी, सैर वगैरह मेरा नहलाना सैर बाना कपड़े वगैरह मेरे पाने, मतलब हर चीज़ लिए मैं नरिंदर से डिपेंड है, ईवन कि कई बार मेरा ना ध्यान उधर लाने लिए मेरे नेल पेंट वगैरह ला देंगे कि हाँ सारे नरिंदर मैं दसता कई कहते भी हाँ भैन से मेकअप करया कर, मैं एक दिन मेरे मेकअप कर लगे उसी लिपस्टिक ला दी फिर इतने बिंदी ला दी फिर है ना संधूर ला लग पा, तो मतलब इस टाइम मैं इदा लगता रहा है कि हाँ भी चलो मैं दुनिया को लगता होगा कि मैं नहीं देखता जब मेरी अखा की रोशनी नहीं हैगी, पर मेरी अखा की रोशनी मैं नरिंदर दी अखा नाल दुनिया देखती, सब तो बड़ी गल है मैं नरिंदर का चेहरा देखा, जो हम असं गल भी करते हैं मैं चेहरा देखे गल करना चाहती, मैं चाहती मैं नरिंदर का चेहरा दिखे भी मैं वो चेहरा देख के मैं चेहरे देखने बहुत अरसी पई हाँ, मैं अपना भी चेहरा भुलती जाती हाँ, मैं नरिंदर ने ना मेरे चेहरे को इदा हाथ ला के देखती हूँ मैं वो चेहरे में सुकून ला लेती हूँ, बस मैं नेड़े तो ही चेहरा देखने लग जाए, बस मैं चेहरा देखने लग जाए इदा करके सैर तो लैके मेरे इदा परना देखूगी बनिया फिर हाथ फेरूगी इदा दाड़ी तो हाथ फेरूगी भी हाँ नरिंदर मैं तेरा चेहरा भी भुल गया है ना, भी मैं कहा कोई नहीं तू तो एक दिन दुनिया जरूर देखूगी जिदा की पहला लाइफ से रबा उदा की मैं कर दे, बस मैं एक अख की रोशनी दे दे बस मेरी रोशनी दे दे ताकि मैं अपने हसबैंड देख सकता दे असं पहला वागू वधिया ते प्यार भरी जिंदगी अपनी जी सकी।
ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਅੱਜ ਤੁਹਾਡੀ ਮੁਲਾਕਾਤ ਰੁਪਿੰਦਰ ਤੇ ਨਰਿੰਦਰ ਦੇ ਨਾਲ ਕਰਵਾਉਣ ਜਾ ਰਹੇ ਹਾਂ ਵੀਰ ਹੁਣਾਂ ਦੀ ਲਵ ਮੈਰਿਜ ਆ ਵਿਆਹ ਹੁੰਦਾ ਹੈ ਵਿਆਹ ਤੋਂ 6 ਮਹੀਨੇ ਬਾਅਦ ਐਕਸੀਡੈਂਟ ਹੋ ਜਾਂਦਾ ਹੈ ਉਸ ਐਕਸੀਡੈਂਟ ਦੇ ਵਿੱਚ ਭੈਣ ਹੁਣਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਆ ਪਰ ਉਸ ਤੋਂ ਬਾਅਦ ਵੀਰ ਹੁਣੇ ਭੈਣ ਹੁਣਾਂ ਦਾ ਇਲਾਜ ਕਰਾਉਂਦੇ ਨੇ ਅੱਜ 1.5 ਸਾਲ ਹੋ ਗਿਆ ਉਹਨਾਂ ਦਾ ਐਕਸੀਡੈਂਟ ਹੋਇਆ ਨੂੰ ਉਹਨਾਂ ਦੀਆਂ ਅੱਖਾਂ ਦੀ ਜਿਹੜੀ ਆ ਰੋਸ਼ਨੀ ਚਲੀ ਗਈ ਆ ਅਤੇ ਸਾਰਾ ਕੁਝ ਵਿਕ ਜਾਂਦਾ ਹੈ ਘਰ ਆਪਣੇ ਹਿੱਸੇ ਦਾ ਵੇਚ ਦਿੰਦੇ ਨੇ ਅਤੇ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਕਿ ਵੀਰ ਹੁਣੇ ਸਵਿਗੀ 'ਚ ਕੰਮ ਕਰਨ ਲੱਗ ਜਾਂਦੇ ਨੇ ਅੱਜ ਸਾਡੇ ਨਾਲ ਮੌਜੂਦ ਆ ਪੂਰੀ ਕਹਾਣੀ ਇਹਨਾਂ ਤੋਂ ਸੁਣਦੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਆਪਣੇ ਬਹੁਤ ਬਹੁਤ ਸਵਾਗਤ ਹੈ ਹਾਂਜੀ ਸਤਿ ਸ਼੍ਰੀ ਅਕਾਲ ਭੈਣ ਮੇਰੇ ਬਹੁਤ ਬਹੁਤ ਸਵਾਗਤ ਹਾਂਜੀ ਸਤਿ ਸ਼੍ਰੀ ਅਕਾਲ ਭੈਣ ਸਤਿ ਸ਼੍ਰੀ ਅਕਾਲ ਜੀ ਹਾਂਜੀ ਠੀਕ ਆ ਜੀ ਠੀਕ ਆ ਜਦੋਂ ਮੈਂ 7 ਮਹੀਨੇ ਦੀ ਹੁੰਦੀ ਹਾਂ ਮੇਰੀ ਫਾਦਰ ਅਤੇ ਜਿਹੜੀ ਮੇਰੀ ਮਦਰ ਹੁੰਦੀ ਉਹਨਾਂ ਦਾ ਤਲਾਕ ਹੋ ਜਾਂਦਾ ਮੈਨੂੰ ਬਹੁਤ ਜ਼ਿਆਦਾ ਟਾਈਮ ਬਾਅਦ ਜਾ ਕੇ ਪਤਾ ਲੱਗਦਾ ਮੈਂ 15-16 ਸਾਲ ਦੀ ਹੁੰਦੀ ਹਾਂ ਕਿ ਮੇਰੇ ਮਾਤਾ ਅਤੇ ਮੇਰੇ ਬਾਪੂ ਦੀ ਮਤਲਬ ਤਲਾਕ ਦਾ ਰੀਜ਼ਨ ਮੈਂ ਹੁੰਦੀ ਹਾਂ ਕਿਉਂਕਿ ਉਹਨਾਂ ਨੂੰ ਜਿਹੜੇ ਮੇਰੇ ਫਾਦਰ ਦੀ ਫੈਮਿਲੀ ਹੁੰਦੀ ਉਹਨਾਂ ਨੂੰ ਮੁੰਡਾ ਚਾਹੀਦਾ ਹੁੰਦਾ ਅਤੇ ਮੈਂ ਕੁੜੀ ਪੈਦਾ ਹੋ ਜਾਂਦੀ ਹਾਂ ਇਸ ਲਈ 7 ਮਹੀਨੇ ਦੀ ਜਦੋਂ ਹੁੰਦੀ ਹਾਂ ਮੈਨੂੰ ਅਤੇ ਮੇਰੀ ਮਾਤਾ ਨੂੰ ਘਰ ਤੋਂ ਕੱਢ ਦਿੱਤਾ ਜਾਂਦਾ ਹੈ ਇਹ ਕਹਿ ਕੇ ਕਿ ਹਾਂ ਵੀ ਅਸੀਂ ਇਸ ਕੁੜੀ ਨੂੰ ਰੱਖ ਨਹੀਂ ਸਕਦੇ ਜਾਂ ਅਨਾਥ ਆਸ਼ਰਮ 'ਚ ਦੇ ਦਿਓ ਚਾਹੇ ਇਹਨੂੰ ਮਾਰ ਦਿਓ ਉਸ ਤੋਂ ਬਾਅਦ ਮੈਂ ਨਾਨਕੀ ਆ ਜਾਂਦੀ ਚਲੋ ਮੇਰੇ ਨਾਨਾ ਨਾਨੀ ਮੇਰਾ ਪਾਲਣ ਪੋਸ਼ਣ ਕਰਦੇ ਆ ਮੇਰੇ ਮਾਮੇ ਮੈਨੂੰ ਪੜ੍ਹਾਉਂਦੇ ਲਿਖਾਉਂਦੇ ਆ ਉਸ ਤੋਂ ਬਾਅਦ ਮੇਰੀ ਮਾਤਾ ਦੀ 2nd marriage ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਚਲੋ 10th ਦੀ ਅਗਲੀ ਸਟੱਡੀ 10th ਤੋਂ ਬਾਅਦ ਜਿਹੜੀ ਅਗਲੀ ਸਟੱਡੀ ਕਰਨੀ ਉਹਦੇ ਲਈ ਮੈਨੂੰ ਨਾ ਸਟੈਪ ਫਾਦਰ ਕੋਲ ਭੇਜ ਦਿੱਤਾ ਜਾਂਦਾ ਪਰ ਉੱਥੇ ਵੀ ਉਹੀ ਮਤਲਬ ਭੇਦਭਾਵ ਕੀਤਾ ਜਾਂਦਾ ਜੋ ਮੈਨੂੰ ਪਿਆਰ ਫਾਦਰ ਦਾ ਬਚਪਨ 'ਚ ਮਿਲਣਾ ਚਾਹੀਦਾ ਸੀ ਉਹ ਉੱਥੇ ਜਾ ਕੇ ਵੀ ਨਹੀਂ ਮਿਲਦਾ ਚਲੋ ਫਿਰ ਵੀ ਮੈਨੂੰ ਇੱਕ ਮਾਂ ਦਾ ਹੀ ਸਹਾਰਾ ਹੁੰਦਾ ਹੈ ਮੈਂ ਬਹੁਤ ਸਾਰੀਆਂ ਮੁਸ਼ਕਲਾਂ ਦੇ ਬਾਅਦ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਦੀ ਹਾਂ ਅਤੇ ਉਹਦੇ ਵਿੱਚ ਹੀ ਮਤਲਬ ਮੇਰੀ ਜ਼ਿੰਦਗੀ ਦੇ ਵਿੱਚ ਨਰਿੰਦਰ ਆਉਂਦਾ ਆ ਅਤੇ ਨਰਿੰਦਰ ਨੂੰ ਮੈਂ ਮਿਲਦੀ ਹਾਂ ਮੈਨੂੰ ਚਲੋ ਨਰਿੰਦਰ ਦਾ ਸੁਭਾਅ ਚੰਗਾ ਲੱਗਾ ਮੈਂ ਕਿਹਾ ਚਲੋ ਆਪਾਂ ਮੈਰਿਜ ਕਰਵਾਉਣੀ ਆ ਮੈਂ ਕਿਹਾ ਮੈਂ ਆਪਣੀ ਮਦਰ ਨੂੰ ਦੱਸ ਦਵਾਂ ਮੈਂ ਮਦਰ ਨੂੰ ਦੱਸਦੀ ਹਾਂ ਨਰਿੰਦਰ ਸਾਡੇ ਘਰ ਆਉਂਦਾ ਜਾਂਦਾ ਆ ਮਦਰ ਨੂੰ ਮਿਲਦਾ ਆ ਅਤੇ ਮਦਰ ਨੂੰ ਮੇਰੀ ਨੂੰ ਨਰਿੰਦਰ ਚੰਗਾ ਲੱਗਦਾ ਮਦਰ ਕਹਿੰਦੀ ਆ ਵੀ ਹਾਂ ਚਲੋ ਆਪਾਂ ਨਾ ਤੁਹਾਡੀ ਮੈਰਿਜ ਕਰ ਦਿੰਦੇ ਪਰ ਉਸ ਟਾਈਮ ਨਰਿੰਦਰ ਦਾ ਸਟਰਗਲ ਟਾਈਮ ਚੱਲਦਾ ਸੀ ਘਰ ਵਗੈਰਾ ਵੀ ਨਹੀਂ ਬਣਿਆ ਹੋਇਆ ਸੀਗਾ ਇਹਨਾਂ ਦਾ ਵੀ ਨਰਿੰਦਰ ਕਹਿੰਦਾ ਨਹੀਂ ਮੈਨੂੰ ਘਰ ਵਗੈਰਾ ਬਣਾ ਲੈਣ ਦੇ ਨਾਲੇ ਪੈਰਾਂ 'ਤੇ ਖੜ ਲੈਂਦੇ ਫਿਰ ਆਪਾਂ ਮੈਰਿਜ ਕਰਵਾਵਾਂਗੇ ਪਰ ਚਲੋ ਮੇਰੀ ਮਦਰ ਦੀ ਨਾ ਜਿੱਦਾਂ ਸਿਹਤ ਨਹੀਂ ਠੀਕ ਰਹਿੰਦੀ ਹੁੰਦੀ ਸੀ ਉਹਨੂੰ ਇਹੀ ਸੀਗਾ ਵੀ ਚੱਲ ਤੇਰਾ ਕੋਈ ਹੈ ਵੀ ਨਹੀਂ ਹੈਗਾ ਅੱਗੇ ਪਿੱਛੇ ਵੀ ਤੂੰ ਕਿੱਥੇ ਜਾਊਂਗੀ ਤੂੰ ਮੇਰੀ ਹੁੰਦੀ ਹੁੰਦੀ ਮੈਰਿਜ ਕਰਵਾ ਲਾ ਅਚਾਨਕ ਮੇਰੀ ਮਾਤਾ ਦੀ ਨਾ ਬਹੁਤ ਜ਼ਿਆਦਾ ਸਿਹਤ ਖਰਾਬ ਹੋ ਜਾਂਦੀ ਆਪਾਂ ਉਹਨੂੰ ਇੱਥੇ PGI ਲੈ ਆਉਂਦੇ ਨਿੰਦਰ ਵੀ ਉਸ ਟਾਈਮ ਨਾਲ ਹੀ ਹੁੰਦਾ ਕਿਉਂਕਿ ਹੋਰ ਕੋਈ ਹੈ ਨਹੀਂ ਸੀ ਜਿਹਨੂੰ ਮੈਂ ਕਾਲ ਕਰਾਂ ਵੀ ਆ ਜਾਓ ਮੇਰੀ ਮਦਰ ਠੀਕ ਨਹੀਂ ਹੈਗੀ ਵੀ ਭੱਜ ਦੌੜ ਕਰਨ ਵਾਲਾ ਕੋਈ ਨਹੀਂ ਸੀ ਪਰ ਨਿੰਦਰ ਨੂੰ ਮੈਂ 1 ਕਾਲ ਕਰਦੀ 1 ਕਾਲ 'ਤੇ ਆ ਜਾਂਦਾ ਆ ਅਤੇ ਫਿਰ ਇੱਥੋਂ ਜਦੋਂ ਆਉਂਦਾ ਆ ਅਤੇ ਮਾਤਾ ਦੀ ਸਿਹਤ ਬਹੁਤ ਖਰਾਬ ਹੁੰਦੀ ਮਾਤਾ ਨਿੰਦਰ ਨੂੰ ਇਹੀ ਕਹਿੰਦੀ ਹੈ ਨਿੰਦਰ ਇਹਦਾ ਹੱਥ ਫੜ ਕੇ ਵੀ ਮੇਰੀ ਧੀ ਦਾ ਖਿਆਲ ਰੱਖੀ ਵੀ ਇਹਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ ਵੀ ਇੱਦਾਂ ਕਰਿਓ ਤੁਸੀਂ ਹੁਣ ਵਿਆਹ ਕਰਵਾ ਲਿਓ ਕਹਿੰਦਾ ਕੋਈ ਨਾ ਮਾਤਾ ਤੈਨੂੰ ਕੀ ਹੋਣ ਲੱਗਾ ਵੀ ਤੇਰੀ ਹੁੰਦੀ ਹੁੰਦੀ ਵਿਆਹ ਕਰਾਵਾਂ ਤਾਂ ਠੀਕ ਹੋ ਜਾਣਾ ਪਰ ਮਾਤਾ ਦੀ ਇੱਥੇ ਜਾਣ ਕੇ ਡੈਥ ਹੋ ਜਾਂਦੀ ਆ ਉਸ ਤੋਂ ਬਾਅਦ ਜਦੋਂ ਅਸੀਂ ਘਰ ਜਾਂਦੇ ਹਾਂ ਵੀ ਮਤਲਬ ਕੋਈ ਵੀ ਸਾਡੀ ਲਵ ਮੈਰਿਜ ਨੂੰ ਤਿਆਰ ਨਹੀਂ ਹੁੰਦਾ ਸਾਰੇ ਮੇਰੇ ਨਾਲ ਧੱਕੇਸ਼ਾਹੀ ਕਰਦੇ ਆ ਵੀ ਹੋਰ ਕਿਤੇ ਵਿਆਹ ਕਰਵਾਉਣਾ ਚਾਹੁੰਦੇ ਹੁੰਦੇ ਆ ਵੀ ਮਤਲਬ ਮੈਨੂੰ ਹੁੰਦਾ ਚਲੋ ਨਿੰਦਰ ਨਾਲ ਹੀ ਹੋ ਜਾਵੇ ਵੀ ਇਹ ਚੰਗਾ ਆ ਮੁੰਡਾ ਮਾਤਾ ਨੇ ਵੀ ਰਿਸ਼ਤਾ ਕਰਵਾਇਆ ਪਰ ਸਾਰੇ ਕਹਿੰਦੇ ਹੁੰਦੇ ਆ ਨਹੀਂ ਕੁੜੀ ਦਾ ਕਰੈਕਟਰ ਨਹੀਂ ਸਹੀ ਕੌਣ ਮੁੰਡਾ ਆ ਕਿੱਥੋਂ ਆਇਆ ਕਾਹਤੇ ਆਇਆ ਪਰ ਉਹਦੇ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਚਲੋ ਸਾਡੀ ਮੈਰਿਜ ਹੋ ਜਾਂਦੀ ਮੇਰੇ ਮਾਮਾ ਮਾਮੇ ਹੁਣੀ ਸਾਰੇ ਵਿੱਚ ਪੈ ਕੇ ਅਤੇ ਉਹ ਵਿਆਹ ਸਾਡਾ ਕਰ ਦਿੰਦੇ ਆ ਉਸ ਤੋਂ ਬਾਅਦ ਚਲੋ ਜੀ ਵਿਆਹ ਹੁੰਦਾ ਆ ਵਿਆਹ ਤਾਂ ਵਧੀਆ ਚੱਲ ਰਹੇ ਹੁੰਦੇ ਚਲੋ ਸੋਚਿਆ ਇਕੱਠੇ ਕੰਮ ਕਰਾਂਗੇ ਨਾ ਸਾਰਾ ਕੁਛ ਇਕੱਠੇ ਕਰਾਂਗੇ ਅਤੇ ਪਤਾ ਨਹੀਂ ਸੀ ਮੇਰੀ ਕਿਸਮਤ ਉਹ ਜਿਹੜੀ ਬਚਪਨ ਤੋਂ ਚੱਲਦੀ ਇੰਨੀ ਮਾੜੀ ਆ ਵੀ ਵਿਆਹ ਤੋਂ 6 ਮਹੀਨੇ ਬਾਅਦ ਕਾਰ ਐਕਸੀਡੈਂਟ ਹੋ ਜਾਂਦਾ ਆ ਅਤੇ ਉਸ ਕਾਰ ਐਕਸੀਡੈਂਟ ਵਿੱਚ ਮੇਰੀ ਦੋਵਾਂ ਅੱਖਾਂ ਦੀ ਰੋਸ਼ਨੀ ਚੱਲ ਜਾਂਦੀ ਅੱਜ ਤੋਂ 1.5 ਸਾਲ ਪਹਿਲਾਂ 28 ਮਈ 2022 ਜਦੋਂ ਸਿੱਧੂ ਮੂਸੇਵਾਲੇ ਨੂੰ ਜਾਣੀ ਕਿ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਉਹ ਤੋਂ 1 ਦਿਨ ਪਹਿਲਾਂ ਸ਼ਾਮਾਂ ਨੂੰ ਸਾਡਾ ਐਕਸੀਡੈਂਟ ਹੁੰਦਾ ਘਰੋਂ ਹੱਸਦੇ ਖੇਡਦੇ ਨਿਕਲਦੇ ਹਾਂ ਜਾਣੀ ਕਿ ਮੂਹਰਿਓਂ ਅਚਾਨਕ ਕਾਰ ਆਉਂਦੀ ਆ ਵੀ ਗੱਡੀ ਆਉਂਦੀ ਹਾਦਸਾ ਹੋ ਜਾਂਦਾ ਜਾਣੀ ਕਿ ਟੱਕਰ ਹੁੰਦੀ ਆ ਗੱਡੀ ਸਾਡੀ ਜਾ ਕੇ ਦਰਖਤ 'ਚ ਵੱਜਦੀ ਆ ਇਹਦੀਆਂ ਦੋਨਾਂ ਅੱਖਾਂ ਦੇ ਵਿੱਚ ਜਿਹੜਾ ਨਾ ਕੱਚ ਲੱਗ ਜਾਂਦਾ ਕੱਚ ਲੱਗਣ ਨਾਲ ਇਹਦੀਆਂ ਦੋਨਾਂ ਅੱਖਾਂ ਦੀਆਂ ਜਿਹੜੀਆਂ ਪੁਤਲੀਆਂ ਆ ਨਾ ਉਹ ਜਾਣੀ ਕਿ ਪਾਟ ਜਾਂਦੀਆਂ ਆ ਵੀ ਬਹੁਤ ਉਹਨਾਂ 'ਚੋਂ ਖੂਨ ਨਿਕਲਦਾ ਫਿਰ ਉਸ ਤੋਂ ਬਾਅਦ ਮੈਨੂੰ ਤਾਂ ਕੋਈ ਹੋਸ਼ ਨਹੀਂ ਹੁੰਦੀ ਮੈਂ ਤਾਂ ਗੱਡੀ ਦੇ ਵਿੱਚ ਬੇਹੋਸ਼ ਹੁੰਦਾ ਜਾਣੀ ਕਿ ਫਿਰ ਸਾਨੂੰ ਹੋਸਪਿਟਲ ਲੈ ਜਾਂਦੇ ਆ ਫਗਵਾੜੇ ਜਦੋਂ ਅਸੀਂ ਉੱਥੇ ਜਾਂਦੇ ਹਾਂ ਉੱਥੇ ਮੈਨੂੰ ਹੈ ਨਾ 1.5 ਘੰਟੇ ਬਾਅਦ ਹੋਸ਼ ਆਉਂਦੀ ਆ ਮੈਂ ਜਦੋਂ ਭੱਜਾ ਭੱਜਾ ਜਾਂਦਾ ਉੱਠ ਕੇ ਇੱਕਦਮ ਮੈਨੂੰ ਸ਼ੌਕ ਜਿਹਾ ਲੱਗਦਾ ਮੈਂ ਡਾਕਟਰ ਸਾਹਿਬ ਤੋਂ ਜਾਂਦਾ ਮੈਂ ਕਿਹਾ ਵੀ ਡਾਕਟਰ ਸਾਹਿਬ ਵੀ ਕਿੱਦਾਂ ਵੀ ਮੇਰੀ ਵਾਈਫ ਠੀਕ ਆ ਕਹਿੰਦੇ ਦੇਖ ਲਓ ਮੈਂ ਜਦੋਂ ਅੰਦਰ ਜਾਂਦਾ ਨਾ ਇਹਦੇ ਮੈਂ ਹਾਲਾਤ ਦੇਖਦਾ ਇਹਦੇ ਬਲੱਡ ਦੇ ਨਾਲ ਜਿੱਦਾਂ ਸਾਰੇ ਕੱਪੜੇ ਲਿਬੜੇ ਹੋਏ ਸੀਗੇ ਵੀ ਮੇਰੇ ਤੋਂ ਦੇਖ ਨਹੀਂ ਸੀ ਹੁੰਦਾ ਮੈਂ ਕਿਹਾ ਮੇਰੇ ਰੁਪਿੰਦਰ ਕੀ ਤੋਂ ਕੀ ਹੋ ਗਿਆ ਹੈ ਨਾ ਵੀ ਕਿੰਨੀ ਸੋਹਣੀ ਸੀ ਵੀ ਇਹਦਾ ਕੀ ਹਾਲ ਹੋ ਗਿਆ ਇਹਦੇ ਇੱਥੋਂ ਮਾਸ ਦੇ ਟੁਕੜੇ ਲਮਕਣ ਫਿਰ ਚਲੋ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਇਹਦਾ ਹੱਥ ਫੜਿਆ ਮੈਂ ਕਿਹਾ
ਜਦੋਂ ਇਹਨੇ ਇੰਨੀ ਗੱਲ ਕਹੀ ਨਾ ਭੈਣੇ, ਇੱਕ ਕਹਿ ਲਓ ਕਿ ਵੀ ਉਸ ਟਾਈਮ ਯਾਨੀ ਕਿ ਹੱਸਦੀ ਵੱਸਦੀ ਦੁਨੀਆ ਜਿਹੜੀ ਸੀ ਮੇਰੀ ਉਹ ਉੱਜੜ ਗਈ। ਮੈਨੂੰ ਕੁਛ ਵੀ ਸਮਝ ਨਾ ਲੱਗੇ ਕਿ ਰੱਬਾ ਆ ਕੀ ਭਾਣਾ ਵਰਤ ਗਿਆ ਹੈ ਨਾ, ਵੀ ਇਦੋਂ ਮੇਰੀ ਮੌਤ ਆ ਜਾਂਦੀ ਪਰ ਮੇਰੇ ਇਹਦੀ ਅੱਖਾਂ ਦੀ ਯਾਨੀ ਕਿ ਰੌਸ਼ਨੀ ਨਾ ਜਾਂਦੀ, ਵੀ ਇਹ ਦੁੱਖ ਬਹੁਤ ਭੈੜਾ ਆ। ਫਿਰ ਉਸ ਤੋਂ ਬਾਅਦ ਕਰਦੇ ਕਰਾਉਂਦੇ ਚਲੋ ਅਸੀਂ ਹੋਰ ਹਸਪਤਾਲਾਂ 'ਚ ਜਾਂਦੇ ਹਾਂ, ਬਸ ਅੱਜ 1.5 ਸਾਲ ਹੋ ਗਿਆ ਪੂਰਾ, ਹਜੇ ਵੀ ਕਹਿ ਲਓ ਜ਼ਿੰਦਗੀ ਦੀ ਜੰਗ ਜਿਹੜੀ ਆ ਲੜਦੇ ਪਏ ਹਾਂ। ਪਰ ਇਹਦੇ ਵਿੱਚ ਮੁਸ਼ਕਲਾਂ ਬਹੁਤ ਆਈਆਂ, ਬਹੁਤ ਸਾਰੇ ਯਾਨੀ ਕਿ ਇੱਕ ਚਿਹਰੇ ਕਈਆਂ ਦੇ ਅੱਗੇ ਆਏ ਆ ਜਿਨ੍ਹਾਂ ਨੂੰ ਅਸੀਂ ਆਪਣਾ ਸਮਝਦੇ ਸੀ, ਉਹ ਆਪਣੇ ਨਹੀਂ ਨਿਕਲੇ, ਉਹ ਜਿੱਦਾਂ ਕਹਿ ਲਓ ਕਿ ਬੁੱਕਲ 'ਚ ਪਾਲੇ ਸੱਪ, ਉਹ ਗੱਲ ਹੋ ਗਈ ਨਾ, ਬਹੁਤ ਉਹਨਾਂ ਨੇ ਧੱਕਾ ਕੀਤਾ ਇਹਦਾ। ਅਤੇ ਉਸ ਟਾਈਮ ਜਦੋਂ ਮੈਂ ਅਤੇ ਮੇਰਾ ਹੈ ਨਾ ਹਸਬੈਂਡ ਨਿੰਦਰ ਜਾ ਰਹੇ ਹੁੰਦੇ ਹਾਂ ਕਿਉਂਕਿ ਮੈਂ ਸੀਟ ਬੈਲਟ ਨਹੀਂ ਲਾਈ ਹੁੰਦੀ, ਇੰਨੀ ਜ਼ੋਰ ਦੀ ਬ੍ਰੇਕ ਵੱਜਦੀ ਆ ਨਾ ਗੱਡੀ, ਜਦੋਂ ਦਰਖਤ ਨਾ ਵੱਜਦੀ ਇੱਕ ਤਾਂ ਮੈਂ ਸੀਟ ਬੈਲਟ ਨਹੀਂ ਲਾਈ ਹੁੰਦੀ, ਮੈਂ ਅੱਗੇ ਨੂੰ ਚੱਲ ਜਾਂਦੀ, ਉੱਪਰ ਦੀ ਮੈਂ ਇਹ ਦੇਖਣ ਨੂੰ ਪਤਾ ਨਹੀਂ ਹੈ ਨਾ ਕੋਈ ਦਿਮਾਗ 'ਤੇ ਪੜਦਾ ਪੈ ਜਾਂਦਾ ਅੱਗੇ ਨੂੰ ਦੇਖਣ ਲਈ ਵੀ ਕੀ ਹੁੰਦਾ, ਜਿਹੜੇ ਉਹ ਬਰੀਕ ਬਰੀਕ ਹੈ ਨਾ ਹੁੰਦੇ ਆ ਕੱਚ ਦੇ ਟੁਕੜੇ, ਮਤਲਬ ਉਹ ਮੇਰੇ ਲੱਗਦੇ, ਪਰ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਵੀ ਉਹ ਲੱਗਦੇ। ਮੈਂ ਜਦੋਂ ਇੱਦਾਂ ਅਚਾਨਕ ਅੱਗੇ ਨੂੰ ਜਾਂਦੀ ਇੱਕ ਸਕਿੰਟ ਵੀ ਮੈਨੂੰ ਲੱਗਦਾ ਜ਼ਿਆਦਾ ਹੋਣਾ, ਬਿਲਕੁਲ ਅੱਖਾਂ ਮੂਹਰੇ ਹਨੇਰਾ ਛਾ ਗਿਆ, ਮਤਲਬ ਐਨ ਹਨੇਰਾ ਛਾ ਗਿਆ ਸੀਗਾ ਅਤੇ ਮੈਨੂੰ ਲੱਗਾ ਸ਼ਾਇਦ ਮੈਂ ਖਤਮ ਹੋ ਗਈ। ਮੈਂ ਆਪਣੇ ਟੱਚ ਕੀਤਾ ਤਾਂ ਮੈਂ ਦੇਖਿਆ, ਮੈਂ ਕਿਹਾ ਨਹੀਂ ਮੇਰਾ ਸਰੀਰ ਤਾਂ ਠੀਕ ਹੈ, ਮੈਂ ਕਿਹਾ ਮੈਂ ਠੀਕ ਹੈ। ਮੈਂ ਨਿੰਦਰ ਨੂੰ ਪੁੱਛਿਆ, ਮੈਂ ਕਿਹਾ ਨਿੰਦਰ ਤੁਸੀਂ ਕਿੱਦਾਂ ਠੀਕ ਹੈ, ਕਹਿੰਦਾ ਹਾਂ। ਮੈਂ ਕਿਹਾ ਠੀਕ ਹੈ ਤਾਂ ਮਤਲਬ ਮੇਰੀ ਜਾਨ ਨਹੀਂ ਗਈ, ਮੇਰੀ ਜਾਨ ਬਚ ਗਈ। ਪਰ ਜਦੋਂ ਮੈਂ ਇਹਦਾ ਡੇਲਿਆ ਅਤੇ ਹੱਥ ਰੱਖੇ ਦੇਖਿਆ ਮੇਰੇ ਡੇਲੇ ਵਿੱਚ ਬੜੇ ਹੋ, ਫਿਰ ਮੈਨੂੰ ਲੱਗਾ ਸ਼ਾਇਦ ਮੇਰੀ ਵੀ ਅੱਖਾਂ ਨੂੰ ਕੋਈ ਨੁਕਸਾਨ ਹੋਇਆ। ਮੈਂ ਇੰਨੀ ਘਬਰਾਈ ਹੋਈ ਸੀ, ਮੈਂ ਵੀ ਉਸ ਤਾਂ ਨਹੀਂ ਹੋਈ ਹੈਗੀ, ਮੈਂ ਨਾ ਟਾਕੀ ਖੋਲ੍ਹ ਕੇ ਬਾਹਰ ਨਿਕਲ ਗਈ। ਲੋਕ ਆਲੇ ਦੁਆਲੇ ਦੇ ਦੇਖਿਆ ਜਦੋਂ ਬਹੁਤ ਜ਼ੋਰ ਨਾਲ ਗੱਡੀ ਦੀ ਟੱਕਰ ਹੋਈ, ਆਵਾਜ਼ ਆਈ, ਆਲੇ ਦੁਆਲੇ ਦੇ ਖੂਹਾਂ ਵਾਲੇ ਲੋਕ ਸਾਰੇ ਇਕੱਠੇ ਹੋ ਕੇ ਉੱਥੇ ਆ ਗਏ ਅਤੇ ਉਹਨਾਂ ਨੂੰ ਮੈਂ ਕਹਿੰਦੀ ਹਾਂ, ਮੈਂ ਕਹਿੰਦੇ ਕੁੜੀ ਇਹ ਕਿੱਦਾਂ ਠੀਕ ਹੈ, ਮੈਂ ਕਿਹਾ ਮੈਂ ਠੀਕ ਹੈ ਪਰ ਮੈਂ ਕਿਹਾ ਮੇਰੀਆਂ ਅੱਖਾਂ ਨਹੀਂ ਖੁੱਲਦੀਆਂ, ਨਾ ਮੈਨੂੰ ਦੇਖਦਾ, ਮੈਂ ਕਿਹਾ ਮੇਰੇ ਡੇਲੇ ਵਿੱਚ ਵੜ ਗਿਆ। ਕਹਿੰਦਾ ਤੇਰੇ ਮੱਥੇ 'ਤੇ ਸੱਟ ਲੱਗੀ, ਉਹ ਖੂਨ ਵਿੱਚ ਪਿਆ ਤਾਂ ਕਰਕੇ ਹੋ ਗਿਆ। ਉਦੋਂ ਮੈਨੂੰ ਇੱਕ ਅੱਖ ਤੋਂ ਨਾ 10-15% ਦਿਖਦਾ ਹੁੰਦਾ ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਟਾਈਮ ਪੈਂਦਾ ਜਾਂਦਾ ਆ ਉਹ ਮਤਲਬ ਜਿਹੜਾ ਦਿਖਦਾ ਹੁੰਦਾ ਉਹ ਵੀ ਬਿਲਕੁਲ ਹਨੇਰੇ ਵਿੱਚ ਬਦਲ ਜਾਂਦਾ। 1.5-2 ਘੰਟੇ ਬਾਅਦ ਐਂਬੂਲੈਂਸ ਆਉਂਦੀ ਆ ਅਤੇ ਉਹ ਹੋਸਪਿਟਲ ਲੈ ਕੇ ਜਾਂਦੀ ਹੈ। ਚਲੋ ਮੈਨੂੰ ਇੱਦਾਂ ਹੁੰਦਾ ਵੀ ਖੂਨ ਕੱਢ ਦੇਣਾ, ਹੁਣ ਮੈਨੂੰ ਦਿਖ ਜਾਣਾ। ਫਿਰ ਡਾਕਟਰ ਕਹਿੰਦੇ ਬੇਟਾ ਪਹਿਲਾਂ ਤਾਂ ਤੇਰਾ ਫੇਸ ਆ ਜਿਹੜਾ ਪੂਰੀ ਤਰ੍ਹਾਂ ਪਾੜ ਚੁੱਕਾ ਆ। ਮੈਨੂੰ ਇਹ ਵੀ ਨਹੀਂ ਪਤਾ ਸੀ ਮੇਰਾ ਫੇਸ ਪਾੜ ਚੁੱਕਾ, ਵੀ ਇੰਨਾ ਸੁੰਨ ਹੋ ਗਿਆ ਸੀ, ਫੇਸ ਵੀ ਸੁੰਨ, ਅੱਖਾਂ ਵੀ ਸੁੰਨ। ਫਿਰ ਚਲੋ ਡਾਕਟਰ ਕਹਿੰਦਾ ਬੇਟਾ ਤੁਹਾਡੇ ਨਾ ਟਾਂਕੇ ਲੱਗੇ ਆ, ਤੁਹਾਨੂੰ ਪਤਾ ਤੁਹਾਡੇ ਟਾਂਕੇ, ਕਹਿੰਦਾ 45 ਟਾਂਕੇ ਲੱਗੇ ਆ, ਤੁਸੀਂ ਇਹ ਸ਼ੁਕਰ ਕਰੋ ਇਸ ਐਕਸੀਡੈਂਟ 'ਚ ਤੁਹਾਡੀ ਜਾਨ ਬਚ ਗਈ, ਕਿਉਂਕਿ ਇੱਕ ਨਾੜ ਹੁੰਦੀ ਹੈ ਦਿਮਾਗਾਂ ਨੂੰ ਜਾਣ ਵਾਲੀ, ਕੰਨ ਦੇ ਪਿੱਛੇ ਵੀ ਉਹ ਬਚ ਗਈ, ਇੰਨਾ ਕੁ ਇੰਚ ਦਾ ਫਰਕ ਰਹਿ ਗਿਆ। ਪਰ ਕਹਿੰਦੇ ਬੇਟਾ ਵੀ ਅਸੀਂ ਅੱਖਾਂ ਦਾ ਕੁਛ ਨਹੀਂ ਕਰ ਸਕਦੇ, ਤੁਸੀਂ ਆਈ ਹੋਸਪਿਟਲ ਲੈ ਜਾਓ। ਅਤੇ ਚਲੋ ਫਿਰ ਹੈ ਨਾ ਮੇਰਾ ਹਸਬੈਂਡ ਮੈਨੂੰ ਆਈ ਹੋਸਪਿਟਲ ਲੈ ਕੇ ਜਾਂਦੇ ਆ ਅਤੇ ਉੱਥੇ ਮੈਨੂੰ ਆਈ ਡਾਕਟਰ ਇਹੀ ਦੱਸਦੇ ਆ ਕਿ ਬੇਟਾ ਤੁਹਾਡੀ ਅੱਖਾਂ ਬਹੁਤ ਜ਼ਿਆਦਾ ਡੈੱਡ ਹੋ ਚੁੱਕੀਆਂ, ਵੀ ਤੁਸੀਂ ਇਸ ਐਕਸੀਡੈਂਟ ਵਿੱਚ ਆਪਣੀ ਅੱਖਾਂ ਦੀ ਰੋਸ਼ਨੀ ਗਵਾ ਚੁੱਕੇ ਆ। ਵੀ ਮਤਲਬ ਉਹ ਚੀਜ਼ ਸੁਣ ਕੇ ਮੇਰਾ ਦਿਲ ਅਤੇ ਦਿਮਾਗ ਨੂੰ ਇੰਨਾ ਵੱਡਾ ਯਾਨੀ ਕਿ ਇੱਕ ਸ਼ੌਕ ਲੱਗਾ। ਮੈਨੂੰ ਨਹੀਂ ਪਤਾ ਸੀਗਾ ਕਿ ਅਸੀਂ ਹੱਸਦੇ ਖੇਡਦੇ ਜਾਂਦੇ ਹਾਂ, ਵੀ ਜਿਹੜਾ ਅਸੀਂ ਇਹ ਗੱਡੀ ਵਿੱਚ ਜਾ ਰਹੇ ਹਾਂ ਇਹ ਸਾਡਾ ਆਖਰੀ ਸਫ਼ਰ ਹੋਣਾ, ਮਤਲਬ ਇਸ ਗੱਡੀ ਦੇ ਵਿੱਚ। ਵੀ ਮਤਲਬ ਜਦੋਂ ਉੱਥੋਂ ਮੈਂ ਵਾਪਸ ਆਉਣਾ, ਮੈਂ ਆਪਣੀ ਹੁਣ ਤਾਂ ਅੱਖਾਂ ਨਾਲ ਦੇਖ ਰਹੀ ਹਾਂ, ਜਦੋਂ ਵਾਪਸ ਆਉਣਾ ਵੀ ਮੈਂ ਹਨੇਰਾ ਲੈ ਕੇ ਆਉਣਾ, ਵੀ ਮੈਨੂੰ ਦਿਖਣਾ ਨਹੀਂ। ਮੈਨੂੰ ਨਹੀਂ ਪਤਾ ਸੀਗਾ ਸਫ਼ਰ ਇੰਨਾ ਲੰਬਾ ਹੋ ਜਾਊ, ਜੇ 1.5 ਸਾਲ ਹੋ ਗਿਆ ਮੈਂ ਉਹ ਹਨੇਰਾ ਲੈ ਕੇ ਹਜੇ ਤੱਕ ਘੁੰਮ ਰਹੀ ਹਾਂ। ਤੁਹਾਨੂੰ ਦਿਖਦਾ ਥੋੜ੍ਹਾ ਬਹੁਤਾ? ਹਾਂਜੀ, ਮੈਨੂੰ ਇੰਨਾ ਦਿਖਦਾ ਕਿ ਜਿੱਦਾਂ ਹੁਣ ਧੁੱਪ ਹੈ ਜਾਂ ਛਾਂ ਦਾ ਪਤਾ ਲੱਗਦਾ ਆ, ਉਹ ਚੀਜ਼ ਦਾ ਜੇ ਤੁਸੀਂ ਟੋਰਚ ਵਗੈਰਾ ਜਗਾਉਂਗੇ ਮੈਨੂੰ ਉਹ ਪਤਾ ਲੱਗ ਜੂਗਾ, ਜਾਂ ਜਦੋਂ ਸੂਰਜ ਆ ਉਹ ਮੈਨੂੰ ਇੱਦਾਂ ਦਿਖਦਾ ਆ, ਜਿੱਦਾਂ ਲਾਲ ਰੰਗ ਦੀ ਚੀਜ਼ ਸਾਰੀ ਦਿਖਦੀ, ਪਰ ਇੱਕ ਨਹੀਂ ਦਿਖਦੀ, ਉਹਦੇ ਬਹੁਤ ਸਾਰੇ ਪਾਰਟ ਹੋਏ ਹੁੰਦੇ ਆ। ਹਾਂਜੀ, ਇੱਦਾਂ ਮੈਨੂੰ ਦਿਖਦਾ ਆ। ਹੁਣ ਮੈਂ ਬੈਠੀ ਹਾਂ ਇੱਥੇ, ਤੁਹਾਨੂੰ ਮੈਨੂੰ ਮੈਂ ਬਿਲਕੁਲ ਨਹੀਂ ਦਿਖ ਰਹੀ ਤੁਹਾਨੂੰ? ਨਹੀਂ, ਮੈਨੂੰ ਇੱਦਾਂ ਨਹੀਂ ਪਤਾ ਲੱਗਦਾ ਹੈਗਾ। ਹਾਂਜੀ, ਸਿਰਫ ਰੋਸ਼ਨੀ ਦਾ ਪਤਾ ਲੱਗਦਾ, ਹਾਂ ਰੋਸ਼ਨੀ ਹਨੇਰੇ ਦਾ ਪਤਾ ਲੱਗਦਾ, ਹੋਰ ਕੁਛ ਨਹੀਂ ਪਤਾ ਲੱਗਦਾ। ਹਾਂਜੀ, ਰੋਸ਼ਨੀ ਹਨੇਰੇ ਦਾ ਪਤਾ ਜਾਂਦਾ, ਇੱਕ ਇਨਸਾਨ ਹੈ ਸਮਝੋ ਨਾ, ਮਤਲਬ ਉਹ ਇੱਦਾਂ ਲੱਗਦਾ ਵੀ ਇੱਦਾਂ ਮਤਲਬ ਕੋਈ ਚੀਜ਼ ਇੱਦਾਂ ਬਣੀ ਹੋਈ ਆ, ਇੱਦਾਂ ਨਹੀਂ ਪਤਾ ਲੱਗਦਾ ਕੋਈ ਔਰਤ ਹੈ ਜਾਂ ਮਰਦ ਹੈ, ਉਹ ਕੌਣ ਆ ਕਿੱਦਾਂ ਆ। ਹਾਂਜੀ, ਕਾਲੇ ਰੰਗ ਦੀ ਆ ਇੱਦਾਂ। ਹਾਂਜੀ ਹਾਂਜੀ। ਅੱਛਾ, ਜਦੋਂ ਇਹ ਚੀਜ਼ਾਂ ਤੁਹਾਨੂੰ ਪਤਾ ਲੱਗਦੀਆਂ ਹੈ ਨਾ, ਵੀ ਕਦੀ ਬੰਦੇ ਨੇ ਸੋਚਿਆ ਹੀ ਨਹੀਂ ਹੁੰਦਾ ਵੀ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਇਹ ਹਾਦਸਾ ਹੋ ਜਾਣਾ ਹੈ ਨਾ, 6 ਮਹੀਨੇ ਮੈਂ ਹਜੇ ਹੋਏ ਹੁੰਦੇ ਆ ਵਿਆਹ ਨੂੰ, ਬੜੀਆਂ ਸੁਪਨੇ ਹੁੰਦੇ, ਰੀਝਾਂ ਹੁੰਦੇ ਹੈ ਨਾ, ਅਤੇ ਉਹ ਉਦੋਂ ਇਹ ਲੱਗਾ ਸੀਗਾ ਵੀ ਕੁਛ ਇੱਦਾਂ ਹੋ ਜੂਗਾ ਜ਼ਿੰਦਗੀ ਦੇ ਵਿੱਚ? ਨਹੀਂ, ਇਹ ਕਦੀ ਵੀ ਨਹੀਂ ਸੋਚਿਆ ਸੀਗਾ, ਮੈਂ ਇੱਦਾਂ ਨਹੀਂ ਸੋਚਿਆ ਸੀ ਕਿ ਰੱਬ ਮੇਰੀ ਕਿਸਮਤ ਇੰਨੀ ਜ਼ਿਆਦਾ ਮਾੜੀ ਲਿਖ ਦੂਗਾ। ਚਲੋ ਐਕਸੀਡੈਂਟ ਲੋਕਾਂ ਦੇ ਹੁੰਦੇ ਆ, ਹੱਥ ਪੈਰ ਲੱਤਾਂ ਬਾਹਾਂ 'ਤੇ ਸੱਟ ਲੱਗ ਜਾਂਦੀ, ਇੱਕ ਅੱਖ 'ਤੇ ਲੱਗ ਜਾਂਦੀ ਆ, ਪਰ ਲੋਕਾਂ ਦੇ ਲੱਗਦੀ ਵੀ ਆ ਸੱਟ, ਅੱਖਾਂ ਦੀ ਰੋਸ਼ਨੀ ਆ ਵੀ ਜਾਂਦੀ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਮੇਰੀਆਂ ਦੋਵਾਂ ਅੱਖਾਂ 'ਤੇ ਸੱਟ ਲੱਗ ਜੂਗੀ। ਵੀ ਮਤਲਬ ਜੋ ਇੱਕ ਨਾਮ ਵਿਆਹੀ ਦੇ ਸੁਪਨੇ ਹੁੰਦੇ ਆ, ਇੱਕ ਰੀਝਾਂ ਹੁੰਦੀਆਂ, ਇੱਕ ਚਾਅ ਹੁੰਦੇ ਆ, ਉਹ ਸਾਰੇ ਉਸ ਜਿੱਦਾਂ ਕਾਰ ਐਕਸੀਡੈਂਟ 'ਚ ਜਿੱਦਾਂ ਕੱਚ ਦੇ ਟੁਕੜੇ ਹੋਏ ਆ ਨਾ, ਮੇਰੇ ਸੁਪਨਿਆਂ ਦੇ ਵੀ ਉਦੇ ਟੁਕੜੇ ਹੋ ਗਏ ਉਸ ਐਕਸੀਡੈਂਟ 'ਤੇ।
ਵਿਆਹ ਨੂੰ ਨਵਾਂ ਨਵਾਂ ਹੀ ਵਿਆਹ ਹੋਇਆ ਸੀਗਾ ਹਨਾ ਲੋਕ ਗੱਲਾਂ ਵੀ ਕਰਦੇ ਹੋਣੇ ਕਿ ਵਿਆਹ ਕੇ ਆਈ ਆ ਹਨਾ ਵੀ ਪਤਾ ਨਹੀਂ ਕਿੱਦਾਂ ਦੇ ਪੈਰ ਲੈ ਕੇ ਆਈਏ ਇਹਦਾ ਆਪਣਾ ਤਾਂ ਕੋਈ ਹੈ ਨਹੀਂ ਹਨਾ ਮਦਰ ਦੀ ਡੈਥ ਹੋ ਜਾਂਦੀ ਆ ਤੁਹਾਡੇ ਹਨਾ ਤਾਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ ਹਾਂਜੀ ਇਹ ਲੋਕ ਕਹਿ ਦਿੰਦੇ ਆ ਕਿ ਹਨਾ ਇਹ ਹੈਗੀ ਵੀ ਪੁੱਠਿਆਂ ਪੈਰਾਂ ਵਾਲੀ ਆ ਵੀ ਦੇਖ ਲਓ ਪਹਿਲਾਂ ਇਹਦੀ ਮਦਰ ਦੀ ਡੈਥ ਹੋ ਗਈ ਮਦਰ ਨੇ ਵੀ ਹੱਥੀਂ ਨਹੀਂ ਇਹਨੂੰ ਤੋਰਿਆ ਬਚਪਨ 'ਚ ਸੀਗੀ ਮਾਂ ਅਤੇ ਇਹਦੇ ਪੇ ਦਾ ਤਲਾਕ ਹੋ ਜਾਂਦਾ ਆ ਹੁਣ ਇਹ ਵੱਡੀ ਹੋਈ ਆ ਅਤੇ ਮਤਲਬ ਪਤਾ ਨਹੀਂ ਕਿੱਦਾਂ ਦੀ ਇਹਦੀ ਕਿਸਮਤ ਆ ਵੀ ਇਹਨੇ ਹਨਾ ਅੱਖਾਂ ਦੀ ਇਹਦੀ ਰੋਸ਼ਨੀ ਚੱਲ ਗਈ ਵੀ ਇਹਦੇ ਮਾੜੇ ਕਰਮ ਹੀ ਆ ਵੀ ਮਾੜਿਆਂ ਕਰਮਾਂ ਵਾਲੀ ਜੰਮੀ ਇੱਦਾਂ ਦੀ ਸੀਗੀ ਤੇਰੇ ਮਾੜੇ ਕਰਮ ਤੇਰਾ ਪਿੱਛਾ ਛੱਡੇ ਮੈਂ ਕਿਹਾ ਚਲੋ ਇਹਦੇ ਵਿੱਚ ਮੇਰਾ ਅੱਗੇ ਦੋਸ਼ ਰੱਬ ਨੇ ਲਿਖੀ ਮੇਰੀ ਕਿਸਮਤ ਇੱਦਾਂ ਦੀ ਆ ਕੋਈ ਵੀ ਨਹੀਂ ਇਨਸਾਨ ਚਾਹੁੰਦਾ ਹੁੰਦਾ ਮੇਰੀ ਅੱਖਾਂ ਦੀ ਰੋਸ਼ਨੀ ਚੱਲ ਜਾਵੇ ਮਤਲਬ ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਲੋਕਾਂ ਤੋਂ ਸੁਣਨ ਨੂੰ ਮਿਲਦੀਆਂ ਮਤਲਬ ਇੱਕ ਵਾਰੀ ਕਾਲ ਆਉਂਦੀ ਆ ਕਿਸੇ ਦੀ ਮੇਰੇ ਹਾਲੇ ਸੱਟ ਲੱਗੀ ਨੂੰ ਥੋੜ੍ਹਾ ਟਾਈਮ ਹੀ ਹੋਇਆ ਹੁੰਦਾ ਆ ਅਤੇ ਚਲੋ ਪਹਿਲਾਂ ਨਿੰਦਰ ਨਾਲ ਗੱਲ ਹੁੰਦੀ ਫਿਰ ਉਹ ਮੇਰੇ ਨਾਲ ਗੱਲ ਕਰਵਾਉਂਦੇ ਆ ਨਿੰਦਰ ਅਤੇ ਉਹ ਮੇਰੇ ਨਾਲ ਗੱਲ ਜਦੋਂ ਹੁੰਦੀ ਆ ਤਾਂ ਮੈਨੂੰ ਇਹ ਕਹਿੰਦੇ ਆ ਕਹਿੰਦੇ ਦੇਖੀ ਹੁਣ ਤੈਨੂੰ ਇਹਨੇ ਛੱਡ ਦੇਣਾ ਆ ਵੀ ਕਿੰਨਾ ਕੁ ਚਿਰ ਤੈਨੂੰ ਅੰਨੀ ਨੂੰ ਘੜੀਸੀ ਫਿਰੂਗਾ ਵੀ ਮਤਲਬ ਇਹ ਚੀਜ਼ ਸੁਣ ਕੇ ਮੈਨੂੰ ਨਾ 4-5 ਦਿਨ ਮੈਨੂੰ ਨੀਂਦ ਨਹੀਂ ਆਈ ਸੀ ਮੈਨੂੰ ਵੀ ਇਹੀ ਲੱਗਦਾ ਸੀਗਾ ਮੈਂ ਕਿਹਾ ਜਦੋਂ ਲੋਕੀ ਕਹਿੰਦੇ ਸ਼ਾਇਦ ਕੀ ਪਤਾ ਮੈਨੂੰ ਨਿੰਦਰ ਨੇ ਛੱਡੇ ਤਾਂ ਨਹੀਂ ਦੇਣਾ ਪਰ ਵਿਸ਼ਵਾਸ ਤਾਂ ਪੂਰਾ ਸੀ ਪਰ ਫਿਰ ਵੀ ਕਿਤੇ ਨਾ ਕਿਤੇ ਸ਼ੱਕ ਤਾਂ ਪੈਦਾ ਹੋ ਹੀ ਜਾਂਦੀ ਆ ਮਤਲਬ ਜੇ ਕੋਈ ਘਰ ਵਿੱਚ ਵੀ ਮਿਲਣ ਆਉਂਦਾ ਸੀਗਾ ਉਹਨੇ ਵੀ ਇੱਦਾਂ ਮਤਲਬ ਕਹਿਣਾ ਆ ਹਨਾ ਕਿੰਨਾ ਔਖਾ ਆ ਹੈ ਦੱਸ ਵਿਚਾਰਾ ਮੁੰਡਾ ਇਕੱਲਾ ਕੀ ਕਰੇ ਕਿੱਦਾਂ ਇਹਨੂੰ ਘੜੀਸੀ ਫਿਰੂਗਾ ਉਹਦੀ ਵੀ ਆਪਣੀ ਜ਼ਿੰਦਗੀ ਆ ਉਹਦੀ ਵੀ ਇਹਨੇ ਜ਼ਿੰਦਗੀ ਖਰਾਬ ਕਰ ਦਿੱਤੀ ਇਹਨੇ ਤਾਂ ਕਿੱਦਾਂ ਬੈਫਤਾ ਪਾਈ ਉਹ ਆ ਮਤਲਬ ਇਹ ਚੀਜ਼ਾਂ ਕਹਿ ਦਿੰਦੇ ਆ ਫੈਮਿਲੀ ਮੈਂਬਰ ਵੀ ਕਹਿ ਦਿੰਦੇ ਆ ਹਨਾ ਵੀ ਕਿੱਦਾਂ ਬੈਫਤਾ ਪਾਈ ਆ ਚਲੋ ਕਿਸੇ ਦੇ ਬੱਸ ਦੀ ਗੱਲ ਨਹੀਂ ਹੁੰਦੀ ਹੈ ਨਾ ਕਾਫੀ ਲੋਕ ਇਹ ਚੀਜ਼ ਕਹਿ ਦਿੰਦੇ ਮੈਨੂੰ ਬਹੁਤ ਇਹ ਚੀਜ਼ ਦਾ ਦੁੱਖ ਲੱਗਦਾ ਆ ਫਿਰ ਮੈਨੂੰ ਕਹਿ ਦਿੰਦੇ ਹਾਂ ਹੁਣ ਤੈਨੂੰ ਇਹ ਪਤਾ ਲੱਗੂਗਾ ਕਿ ਲਵ ਮੈਰਿਜ ਕਰਵਾਈ ਸੀਗੀ ਆਪਣੀ ਪਸੰਦ ਦਾ ਮੁੰਡਾ ਲੱਭਿਆ ਸੀ ਇਸ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਮੁੰਡਾ ਨਹੀਂ ਚੰਗਾ ਹੈਗਾ ਇਹਨੇ ਤੇਰਾ ਨਹੀਂ ਸਾਥ ਦੇਣਾ ਤੇਰਾ ਸਾਥ ਛੱਡ ਜਾਣਾ ਹੁਣ ਤੈਨੂੰ ਇਹਦੀ ਅਸਲੀਅਤ ਸਾਹਮਣੇ ਆਊਗੀ ਪਰ ਮੈਨੂੰ ਤਾਂ ਹਜੇ ਤੱਕ ਨਹੀਂ ਆਈ 1.5 ਸਾਲ ਹੋ ਗਿਆ ਇਹਨੂੰ ਭੈਣੇ ਇੰਨਾ ਵਿਸ਼ਵਾਸ ਹੋ ਗਿਆ ਲੋਕਾਂ ਨੇ ਕਰਵਾ ਤਾ ਜਿੱਦਾਂ ਕਹਿ ਲਓ ਅਸਲ ਤਾਂ ਬੰਦੇ 'ਤੇ ਥੋੜ੍ਹਾ ਬਹੁਤ ਹੁੰਦਾ ਹੀ ਆ ਚਾਹੇ ਮੈਂ ਵੀ ਹੋਵਾਂ ਇਹਨੇ ਮੈਨੂੰ ਹੈ ਨਾ ਪੁੱਛਣਾ ਇੱਥੇ ਜਦੋਂ ਇਲਾਜ ਕਰਾਉਂਦੇ ਸੀ ਇਹਨੇ ਨਾ ਮੇਰਾ ਹੱਥ ਫੜਨਾ ਨਲਿੰਦਰ ਪਲੀਜ਼ ਤੂੰ ਮੈਨੂੰ ਛੱਡ ਤਾਂ ਨਾ ਜਾਊਂਗਾ ਹੈ ਮੈਨੂੰ ਪਲੀਜ਼ ਤੂੰ ਮੈਨੂੰ ਛੱਡੀ ਨਾ ਦੇਖ ਲੈ ਨਲਿੰਦਰ ਮੇਰਾ ਹੈ ਨਾ ਤੂੰ ਇਲਾਜ ਕਰਾ ਦੇ ਜਦੋਂ ਮੈਨੂੰ ਅੱਖਾਂ ਤੋਂ ਦਿਖਣ ਲੱਗ ਗਿਆ ਤੂੰ ਫੇਰ ਮੈਨੂੰ ਭਾਵੇਂ ਛੱਡ ਦੇ ਮੈਨੂੰ ਹੈ ਨਾ ਇੱਕ ਅੱਖ ਤੋਂ ਦਿਖਣ ਲੱਗ ਪਵੇ ਤੂੰ ਮੈਨੂੰ ਫਿਰ ਛੱਡ ਦੇ ਤੂੰ ਮੈਨੂੰ ਇਸ ਹਾਲਾਤ 'ਚ ਨਾ ਛੱਡ ਕੇ ਜਾਈ ਉਹ ਮੈਂ ਕਿਹਾ ਕਰਮਾ ਵਾਲੀ ਹੈ ਤੂੰ ਇਹ ਗੱਲ ਮੈਨੂੰ ਕਾਹਤੇ ਕਹਿੰਦੀ ਆ ਜਾਂ ਤੂੰ ਮੇਰੇ ਬਾਰੇ ਕਿਉਂ ਸੋਚਦੀ ਆ ਹੈ ਨਾ ਵੀ ਲੋਕ ਕਹਿੰਦੇ ਆ ਯਾਰ ਮੇਰੇ 'ਤੇ ਮਨ 'ਚ ਇੱਤ ਵੀ ਨਹੀਂ ਗੱਲ ਹੈਗੀ ਮੈਂ ਤਾਂ ਇਹ ਸੋਚਿਆ ਕਿ ਵੀ ਮੇਰੀ ਵਾਈਫ ਠੀਕ ਹੋਊਗੀ ਹੈ ਨਾ ਰੁਪਿੰਦਰ ਪਹਿਲਾਂ ਗੂ ਹੱਸੂਗੀ ਖੇਡੂਗੀ ਠੀਕ ਆ ਵੀ ਮੇਰੇ ਮਨ 'ਚ ਬਿਲਕੁਲ ਹੈ ਨਹੀਂ ਪਰ ਇਹਨੇ ਮੈਨੂੰ ਹੈ ਨਾ ਇਹ ਯਕੀਨ ਕਰਿਓ ਤੂੰ ਭਾਵੇਂ ਪੁੱਛ ਵੀ ਲਓ ਇਹ 7-8 ਮਹੀਨੇ ਲਗਾਤਾਰ ਮੈਨੂੰ ਇਹੀ ਪੁੱਛਦੀ ਰਹੀ ਤੂੰ ਮੈਨੂੰ ਛੱਡ ਕੇ ਤਾਂ ਨਾ ਜਾਊਂਗੀ ਹੁਣ ਕਿਤੇ ਜਾ ਕੇ ਇਹਨੂੰ ਯਕੀਨ ਹੋਇਆ ਮੈਂ ਕਿਹਾ ਨਹੀਂ ਜਿੰਨਾ ਟਾਈਮ ਮੇਰੇ ਸਾਹ ਚੱਲਦੇ ਆ ਮੈਂ ਤੇਰੇ ਨਾਲ ਆ ਮੈਂ ਨਹੀਂ ਤੈਨੂੰ ਛੱਡ ਕੇ ਜਾਂਦਾ ਇੱਦਾਂ ਜਾਣ ਕੇ ਸ਼ੱਕ ਇਹਦੇ ਵੀ ਪੈਦਾ ਕਰ ਦਿੱਤੀ ਇਹਦੇ ਵੀ ਲੋਕਾਂ ਨੇ ਜਿੱਦਾਂ ਲੋਕ ਆ ਕੇ ਕਹਿੰਦੇ ਸੀਗੇ ਇਹਨਾਂ ਵੱਲੋਂ ਤੁਹਾਨੂੰ ਉਦੋਂ ਤੱਕ ਹੈ ਨਾ ਜਦੋਂ ਮਤਲਬ ਤੁਹਾਨੂੰ ਤੁਹਾਡੇ ਮਨ 'ਚ ਸ਼ੱਕ ਪੈਦਾ ਕਰਦੇ ਸੀ ਵੀ ਇੱਦਾਂ ਆ ਉੱਦਾਂ ਆ ਇੱਦਾਂ ਕਰੂਗਾ ਹੈ ਨਾ ਤੁਹਾਨੂੰ ਕਦੀ ਉੱਦਾਂ ਫੀਲ ਹੋਇਆ ਕਦੀ ਇੱਦਾਂ ਦੀ ਤੁਹਾਡੇ ਨਾਲ ਗੱਲ ਹੋਈ ਆ ਕਿ ਤੁਹਾਨੂੰ ਇਹ ਲੱਗੇ ਕਿ ਜੋ ਲੋਕ ਕਹਿ ਰਹੇ ਹੋ ਸ਼ਾਇਦ ਸੱਚ ਹੋ ਜਾਵੇ ਹਾਂਜੀ ਪਹਿਲਾਂ ਮੈਨੂੰ 6-7 ਮਹੀਨੇ ਲੱਗਦਾ ਸੀਗਾ ਜਿੱਦਾਂ ਮਤਲਬ ਮੈਨੂੰ ਪਹਿਲਾਂ ਲੱਗਦਾ ਸੀ ਚਲੋ ਮੇਰੀ 2-3 ਮਹੀਨੇ ਵਿੱਚ ਰੋਸ਼ਨੀ ਆ ਜਾਣੀ ਅੱਖ ਠੀਕ ਹੋ ਜਾਣੀ ਪਰ ਓਪਰੇਸ਼ਨ 'ਤੇ ਓਪਰੇਸ਼ਨ ਹੁੰਦਾ ਗਿਆ ਅੱਖਾਂ ਦੀ ਰੋਸ਼ਨੀ ਨਹੀਂ ਆਈ ਫਿਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਮੈਂ ਕਿਹਾ ਇੰਨਾ ਲੰਬਾ ਇਲਾਜ ਨਹੀਂ ਕੋਈ ਕਰਵਾ ਸਕਦਾ ਕਿਸੇ ਦਾ ਮੈਂ ਨਿੰਦਰ ਨੂੰ ਡੈਲੀ ਕਹਿਣਾ ਮੈਂ ਕਹਿੰਦਾ ਨਿੰਦਰ ਤੂੰ ਮੈਨੂੰ ਛੱਡ ਤਾਂ ਨਹੀਂ ਜਾਊਂਗਾ ਤੂੰ ਮੇਰਾ ਇਲਾਜ ਕਰਵਾਊਂਗਾ ਈਵਨ ਕਿ ਹੁਣ ਵੀ ਮੈਂ ਕਹਿ ਦਿੱਤਾ ਸੀ ਥੋੜ੍ਹੇ ਕੁ ਦਿਨ ਹੋਏ ਜਦੋਂ ਡਾਕਟਰ ਨੇ ਕਿਹਾ ਕਿ ਬੇਟਾ ਇਲਾਜ ਬਹੁਤ ਲੰਬਾ ਜਾ ਸਕਦਾ ਹਜੇ ਪਤਾ ਨਹੀਂ 2-3 ਸਾਲ 5 ਸਾਲ ਵੀ ਲੱਗ ਸਕਦੇ ਮੈਂ ਨਿੰਦਰ ਨੂੰ ਕਹਿੰਦਾ ਮੈਂ ਕਿਹਾ ਨਿੰਦਰ ਵੀ ਗਾਂ ਪੁਤਲੀ ਵੀ ਚੇਂਜ ਹੋਣੀ ਆ 1-2-3 ਵਾਰੀ ਪੁਤਲੀ ਚੇਂਜ ਹੋਣ ਦਾ ਚਾਂਸ ਹੁੰਦੇ ਆ ਮੈਂ ਕਿਹਾ ਨਿੰਦਰ ਤੂੰ ਇੰਨਾ ਲੰਬਾ ਇਲਾਜ ਕਰਵਾ ਪਾਊਂਗਾ ਮੈਂ ਕਿਹਾ ਤੂੰ ਇੰਨੇ ਲੰਬੇ ਸਮੇਂ ਤੱਕ ਮੇਰਾ ਹੱਥ ਫੜ ਪਾਊਂਗਾ ਮੈਨੂੰ ਹਜੇ ਵੀ ਕਈ ਵਾਰ ਸ਼ੱਕ ਪਿਆ ਕਹਿੰਦਾ ਜਦ ਕਮਲੀ ਮੈਂ ਤਾਂ 1.5 ਸਾਲ 'ਚ ਨਹੀਂ ਛੱਡਿਆ ਹੁਣ ਤਾਂ ਤੈਨੂੰ ਕਿੰਨਾ ਫਰਕ ਪੈਣ ਲੱਗ ਪਿਆ ਕਿੰਨੀ ਪਹਿਲਾਂ ਇੰਪਰੂਵਮੈਂਟ ਹੋਣ ਲੱਗ ਪਈ ਵੀ ਇੰਨੀ ਮਿਹਨਤ ਕੀਤੀ ਆ ਵੀ ਹੁਣ ਮੈਂ ਕਾਹਤੇ ਛੱਡ ਕੇ ਜਾਣਾ ਉਦੋਂ ਮੈਂ ਹਮੇਸ਼ਾ ਨਿੰਦਰ ਨੂੰ ਇੱਦੀ ਕਹਿੰਦੀ ਰਹਿੰਦੀ ਸੀ ਮੈਂ ਕਿਹਾ ਤੂੰ ਮੇਰਾ ਸਾਥ ਨਾ ਛੱਡੀ ਮੈਂ ਕਿਹਾ ਦੇਖ ਲਾ ਮੇਰਾ ਨਾਮ ਆਇਆ ਨਾ ਪਿਆ ਮੈਂ ਕਿਹਾ ਮੈਂ ਕਿੱਥੇ ਜਾਊਂਗੀ ਮੈਂ ਕਿਹਾ ਮੇਰਾ ਇਲਾਜ ਕੌਣ ਕਰਵਾਊਗਾ ਇਹ ਸ਼ੱਕ ਮੈਨੂੰ ਪੈਦਾ ਹੋ ਜਾਂਦੀ ਸੀ ਮੈਂ ਹਮੇਸ਼ਾ ਇੱਦਾਂ ਨਿੰਦਰ ਨੂੰ ਪੁੱਛਦੀ ਰਹਿੰਦੀ ਸੀ ਪਰ ਇਹ ਕਹਿੰਦਾ ਜੇ ਮੇਰੇ ਸੱਟ ਲੱਗ ਜਾਂਦੀ ਤੂੰ ਮੇਰਾ ਸਾਥ ਛੱਡ ਦਿੰਦੀ ਮੈਂ ਕਿਹਾ ਨਹੀਂ ਮੈਂ ਕਿਹਾ ਜਿਹਨੇ ਔਖੇ ਵੇਲੇ ਮੁੰਡੇ ਨੇ ਮੇਰਾ ਇੰਨਾ ਸਾਥ ਦਿੱਤਾ ਮੈਂ ਕਿਹਾ ਫਿਰ ਮੈਂ ਤੇਰਾ ਨਹੀਂ ਸਾਥ ਛੱਡਦੀ ਕਹਿੰਦਾ ਫਿਰ ਮੈਂ ਵੀ ਨਹੀਂ ਤੇਰਾ ਹੁਣ ਸਾਥ ਛੱਡੂੰਗਾ ਇਹ ਤੇਰੇ ਗਲਤ ਫਹਿਮੀ ਤੂੰ ਇੱਥੇ ਉਹ ਲੋਕੀ ਵੀ ਇੱਥੇ ਹੀ ਆਪਾਂ ਵੀ ਇੱਥੇ ਹੀ ਸਾਰਿਆਂ ਨੇ ਦੇਖ ਹੀ ਲੈਣਾ ਵੀ ਕੌਣ ਸਾਥ ਦਿੰਦਾ ਤੇ ਕੌਣ ਛੱਡਦਾ ਹਾਂਜੀ ਮਤਲਬ ਜਦੋਂ ਸਾਡਾ ਵਿਆਹ ਹੋਣਾ ਹੁੰਦਾ ਕੁਛ ਲੋਕਾਂ ਨੂੰ ਇਹ ਬੜੀ ਗਲਤ ਫਹਿਮੀ ਹੁੰਦੀ ਹੈ ਕਿ ਜਦੋਂ ਜਿਵੇਂ ਸਟੈਪ ਫਾਦਰ ਉੱਧਰ ਉਹਨਾਂ ਦੀ ਕੋਈ ਔਲਾਦ ਨਹੀਂ ਹੁੰਦੀ ਚਲੋ ਜੋ ਵੀ
पर उन्होंने गलतफहमी उदन दूर होंगी है जिस दिन मेरा सट लगती है ना। सट लगन तो बाद मेरा इलाज करवाने निंदर ने अपना घर भी गहने रख दिता है ना 10% ब्याज से। उस बंदे ने अपनी मतलब जमीन भी गहने रख दी, अपन चीज़ा बेच के उस इंसान ने अपनी ना घर की परवाह की ना अपनी जमीन की परवाह की, फिर भी उस इंसान ने मेरा इलाज करवाया। जे उस इंसान को यह लालच हों कि उन्हें मेरे ना जमीन ना ब्याह करवाया तो अपनी इन्नी वीड्डी कुरबानी ना दिता, मतलब इन्नी वीड्डी कुरबानी दे के अपना घर बार दे के अपनी जमीन जायदाद दे के भी वो इंसान मेरा इलाज ना करवाता। ईवन कि उन्होंने लोगों ने यह भी किया कि जो मेरा स्टैप फादर है इस सट के बच्चे उन्होंने एड्डी वीड्डी साजिश रची कि चलो यदि सैकेंड मैरिज कर दें, हसबेंड के दिमाग च आह गल आऊगी लै हुण तां इहदी सैकेंड मैरिज होगी, हुण तां कुड़ी का कोई हक ही नहीं रह गया 1%, मैं हुण इहतों की लैणा, हुण असलीयत सामने आऊगी। तो साढ़े ब्याह नूं हुण 2 साल हो गया, तो एक्सीडेंट होए नूं जाने के 1.5 साल हो गए, उन्हूं इस चीज़ का कोई फर्क नहीं पैंदा। वो अज भी मेरा इलाज करवा रहा, वो अज भी काम कर रहा स्विगी ते, तो वह मेरे कितों भी पैसे लैके आता पर उन्हें मेरा इलाज नहीं रुकन दिता। मतलब यह मैनूं लगता है कि उन्हां दी बहुत वड्डी गलत फहमी दूर होगी कि उन्हें किसी लालच नूं नहीं मेरे नाल ब्याह करवाया सी, साडा रिश्ता सीगा रूहां दा रिश्ता सीगा, उन्हें मैनूं दिलों प्यार कीता सी। ਵਿੱਚ ਕਈ ਲੋਕਾਂ ਦੀ ਇਹਦੇ ਵੱਲ ਇੱਕ ਸਾਈਡ 'ਤੇ ਨਹੀਂ, ਮੇਰੇ ਵੱਲ ਵੀ ਕਈਆਂ ਦੀ ਬਹੁਤ ਗਲਤ ਫੈਮਲੀ ਸੀ, ਉਹਨਾਂ ਦੀ ਹੈ ਨਾ ਬਹੁਤ ਗੰਦੀ ਸੋਚਣੀ ਸੀਗੀ। ਇੱਥੋਂ ਤੱਕ ਕੀ ਆ, ਖੁਦ ਦਾ ਮੇਰਾ ਭਰਾ ਵੀ ਹੈ ਨਾ ਇਹ ਗੱਲ ਤੱਕ ਕਹਿੰਦਾ ਸੀਗਾ, ਉਹਨੇ ਵੀ ਇਹੀ ਗੱਲ ਕਹਿ ਦੇਣੀ। ਇੱਕ ਵਾਰ ਮੈਂ ਮਾੜਾ ਜਿਹਾ ਹੈ ਨਾ ਕੋਈ ਬਾਹਰ ਅੰਦਰ ਦਾ ਕਹਿਤਾ ਵੀ ਚਲੋ ਜਾਵਾਂਗੇ ਹੈ ਨਾ, ਵੈਸੇ ਹੱਸਦੇ ਖੇਡਦੇ ਨੇ ਕਹਿਤਾ, ਉਸ ਇਨਸਾਨ ਨੇ ਮੈਨੂੰ ਇੰਨੀਆਂ ਦੁਰਸਿੱਸਾਂ ਦਿੱਤੀਆਂ, ਬਹੁਤ ਜ਼ਿਆਦਾ ਇੱਕ ਕਹਿ ਲਓ ਜੈਲਸੀ ਕਹਿ ਲਓ ਜਾਂ ਕਿੱਦਾਂ ਕਹਿ ਲਓ, ਪਰ ਮੈਨੂੰ ਬਹੁਤ ਦੁੱਖ ਲੱਗਾ ਵੀ ਬਸ ਇੱਦਾਂ ਮਾੜਾ ਚੰਗਾ ਅਗਲੇ ਨੂੰ ਬੋਲਣਾ ਹੈ ਨਾ, ਬੁਰੇ ਬੋਲ ਬੋਲਣੇ ਜਿੱਦਾਂ ਕਿਸੇ ਨੂੰ ਆਪਾਂ ਬਹੁਤ ਬੁਰੇ ਬੋਲ ਬੋਲੀਏ ਕੋਈ ਵੀ ਲਾ ਲਓ ਹੈ ਨਾ, ਜਿੱਦਾਂ ਜਿਸ ਬੰਦੇ ਦੇ ਜੈਲਸੀ ਹੁੰਦੀ ਹੈ ਲੋਕਾਂ ਤੋਂ ਜਾ ਬੋਲਣਾ ਸਿੱਧੇ ਵੀ ਬੋਲ ਦੇਣੇ, ਉਹ ਵੀ ਇਹੀ ਗੱਲ ਸੋਚਦਾ ਸੀ, ਕਹਿਣ ਲੱਗਾ ਲੈ ਤੈਨੂੰ ਤਾਂ ਜ਼ਮੀਨ ਆਉਂਦੀ ਆ, ਘਰ ਆਉਂਦਾ ਆ, ਫਲਾਨਾ ਆਉਂਦਾ ਪਿੱਛਿਓਂ। ਮੈਂ ਕਿਹਾ ਯਾਰਾ ਇਹ ਤੁਹਾਡੀ ਗੰਦੀ ਸੋਚ ਆ ਹੈ ਨਾ, ਵੀ ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚ ਗੰਦੀ ਸੋਚ ਭਰੀ ਆ, ਕੁੜੀ ਇਕੱਲੀ ਇਕੱਲੀ ਆ, ਉਹਦੇ ਵਿੱਚ ਨਾ ਮੇਰਾ ਦੋਸ਼ ਨਾ ਉਹਦਾ ਦੋਸ਼ ਹੈ ਨਾ, ਇਹ ਤਾਂ ਮਾਂ ਵਾਹਿਗੁਰੂ ਦੇ ਰੰਗ ਆ। ਮੈਂ ਕਿਹਾ ਦੇਖੋ ਰਹੀ ਗੱਲ ਜ਼ਮੀਨ ਘਰ ਦੀ, ਮੈਂ ਕਿਹਾ ਉਹ ਤਾਂ ਮੈਂ ਆਪਣੀ ਨੂੰ ਵੀ ਇੱਦਾਂ ਠੋਕਰ ਮਾਰਦਾ ਜੇ ਗੱਲ ਸਾਡੇ ਪਿਆਰ ਦੀ ਆਉਂਦੀ ਆ, ਵੀ ਜ਼ਮੀਨਾਂ ਜਾਇਦਾਦਾਂ ਨੂੰ ਦੇਖ ਕੇ ਰਿਸ਼ਤੇ ਨਹੀਂ ਹੁੰਦੇ, ਇਹ ਮੈਂ ਕਿਹਾ ਰੂਹਾਂ ਦੇ ਹੁੰਦੇ ਆ। ਮੈਂ ਤੁਹਾਡੀ ਗਲਤ ਸੋਚਣੀ ਆ। ਫਿਰ ਉਹਦੇ ਨਾਲ ਨਾਲ 2-4 ਜਣੇ ਹੋਰ ਵੀ ਸੀ, ਇੱਕ ਲੇਡੀ ਸੀ ਉਹਨੇ ਇਹ ਗੱਲ ਕਹੀ ਸੀ, ਕਹਿੰਦੀ ਉਹ ਕਹਿਣ ਲੱਗੀ ਕਹਿੰਦੀ ਲੈ ਦੇਖੀ 6 ਮਹੀਨੇ ਹੀ ਆ, ਕਹਿੰਦੀ ਦੇਖੀ ਛੱਡ ਕੇ ਜਾਂਦੀ ਇਹਨੂੰ ਚਾਹੇ ਇੱਦਾਂ ਦੀਆਂ ਗੱਲਾਂ, ਫਿਰ ਚਾਹੇ ਜ਼ਮੀਨ ਕਿਤੇ ਕਿੰਨੇ ਦੀ ਆਉਂਦੀ ਹੋਊਗੀ ਕਿੰਨੇ ਕੁ ਦੀ ਹੋਊਗੀ, ਉਹ ਲਾਲਚ ਨੂੰ ਲੱਗਾ ਆ। ਬਸ ਦੇਖੀ ਬਸ ਇਹਨਾਂ ਨੇ ਬਹੁਤ ਕੁਛ ਗੱਲਾਂ ਕੀਤੀਆਂ ਇੱਦਾਂ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਇਹ ਜ਼ਮੀਨ ਜਾਇਦਾਦ ਜਿਹੜੀ ਹੁੰਦੀ ਆ ਨਾ, ਇਹ ਤਾਂ ਬੰਦੇ ਦੀ ਹਮੇਸ਼ਾ ਕਦੀ ਆਪ ਤੁਸੀਂ ਰਾਜੇ ਤੱਕ ਲਾ ਲਓ ਹੈ ਨਾ, ਰਾਜੇ ਮਹਾਰਾਜਿਆਂ ਤੱਕ, ਇਹ ਤਾਂ ਉਹਨਾਂ ਦੀ ਨਾ ਹੋਈ ਇਹ ਸਾਡੀ ਕੀ ਹੋਣੀ ਆ, ਪਰ ਜਿਹੜਾ ਪਿਆਰ ਹੁੰਦਾ ਉਹ ਰੂਹਾਂ ਦਾ ਹੁੰਦਾ ਆ। ਇਹ ਉਹਨਾਂ ਲੋਕਾਂ ਦੀ ਬਹੁਤ ਗਲਤ ਫੈਮਲੀ ਸੀਗੀ, ਉਹਨਾਂ ਲੋਕਾਂ ਦੀ ਗਲਤ ਸੋਚਣੀ ਸੀਗੀ, ਆਹਦੇ ਅੱਜ ਵੀ ਅਸੀਂ ਇੱਥੇ ਬੈਠੇ ਹਾਂ ਇਕੱਠੇ ਹਾਂ, ਸਾਨੂੰ ਕੋਈ ਇਹ ਚੀਜ਼ਾਂ ਦਾ ਲੈਣਾ ਦੇਣਾ ਨਹੀਂ ਹੈਗਾ ਸਾਡੇ ਵਿੱਚ, ਜਾਣੀ ਕਿ ਮਹਿੰਗੀ ਤੋਂ ਮਹਿੰਗੀ ਸ਼ੈ ਵੀ ਜਿਹੜੀ ਸਾਡੇ ਮੂਹਰੇ ਉਹ ਵੀ ਫਿੱਕੀ ਆ, ਜਿੱਥੇ ਸਾਡੀ ਪਿਆਰ ਦੀ ਗੱਲ ਆਉਂਦੀ ਆ ਉਹ ਲੋਕਾਂ ਦੀ ਗਲਤ ਸੋਚਣੀ ਹੈ ਗੰਦੀ ਜੀ। ਅੱਛਾ ਤੁਸੀਂ ਇਹ ਦੱਸਦੇ ਸੀ ਕਿ ਜਿੱਦਣ ਭੈਣ ਹੁਣਾਂ ਦਾ ਐਕਸੀਡੈਂਟ ਹੁੰਦਾ ਕੋਈ ਤੁਹਾਨੂੰ ਫੋਨ ਕਰਦਾ ਅਤੇ ਉਹ ਕਹਿੰਦਾ ਵੀ ਮੈਨੂੰ ਬੜੀ ਖੁਸ਼ੀ ਹੈ ਵੀ ਇਹਦਾ ਭੈਣ ਹੁਣਾਂ ਦਾ ਐਕਸੀਡੈਂਟ ਹੋ ਗਿਆ। ਹਾਂਜੀ ਬਜਾਨੇ ਕਹਿ ਲਓ ਕਿ ਵੀ ਖੁਦ ਤੱਕ ਇੱਦਾਂ, ਹਾਂਜੀ ਮੈਨੂੰ ਇਹ ਵਟਸਐਪ 'ਤੇ ਮੈਸੇਜ ਭੇਜੇ ਜਾਣੇ ਕਿ ਵੀ ਕਹਿੰਦਾ ਮੈਨੂੰ ਚਾਅ ਚੜ ਗਿਆ ਹੈ ਨਾ, ਵੀ ਮੇਰਾ ਬਹੁਤ ਦਿਲ ਖੁਸ਼ ਹੋਇਆ, ਤੂੰ ਇੱਦਾਂ ਧੱਕੇ ਖਾ ਠੀਕ ਆ, ਵੀ ਮੇਰੀ ਰੂਹ ਖੁਸ਼ ਹੋ ਗਈ, ਮੇਰੇ ਕਾਲਜੇ ਠੰਡ ਪੈ ਗਈ। ਜਦੋਂ ਭੈਣੇ ਇੱਦਾਂ ਦੀਆਂ ਗੱਲਾਂ ਕੋਈ ਕਵੇ ਤਾਂ ਫਿਰ ਦਿਲ ਦੁੱਖਦਾ ਨਹੀਂ ਦੱਸੋ ਹੈ ਨਾ, ਪਰ ਚਲੋ ਉਹਨਾਂ ਚੀਜ਼ਾਂ ਨਾਲ ਜੇ ਮੈਂ ਕਹਾਂ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਇੱਦਾਂ ਨਹੀਂ, ਪਰ ਇਹ ਫਰਕ ਜ਼ਰੂਰ ਪੈਂਦਾ ਕਿ ਜਿਹੜੇ ਲੋਕਾਂ ਨੂੰ ਅਸੀਂ ਕਹਿੰਦੇ ਸਾਡੇ ਆਪਣੇ ਆ ਨਾ, ਵੀ ਉਹ ਆਪਣਾ ਭੇਤ ਲੈ ਕੇ ਇਕੱਲਾ ਇਕੱਲਾ ਉਹਨਾਂ ਨੂੰ ਜਦੋਂ ਭੇਤ ਹੋ ਜਾਂਦਾ ਆ, ਜਦੋਂ ਆਪਣੇ 'ਤੇ ਮਾੜਾ ਵਕਤ ਆਉਂਦਾ ਬੁਰਾ ਵਕਤ ਇਹ ਤਾਂ ਪੁੱਛ ਕੇ ਨਹੀਂ ਆਉਂਦਾ ਕਿਸੇ ਨੂੰ ਹੈ ਨਾ, ਵੀ ਉਦੋਂ ਉਹ ਲੋਕ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਰਦੇ ਆ, ਜਿਹੜੇ ਲੋਕ ਤੁਹਾਡੇ ਜ਼ਿਆਦਾ ਕਲੋਜ਼ ਹੁੰਦੇ ਆ ਜਾਂ ਜਿਹਨਾਂ 'ਤੇ ਆਪਾਂ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੁੰਦਾ ਆ, ਅਤੇ ਜੜ੍ਹਾਂ ਵੀ ਤੁਹਾਡੀਆਂ ਜਾਣੀ ਕਿ ਐਂ ਦਾਤੀ ਰੱਖ ਕੇ ਚੰਗੀ ਤਰ੍ਹਾਂ ਐਂ ਵੱਢਦੇ ਆ, ਜਾਣੀ ਕਿ ਵੀ ਬਹੁਤ ਜੜ੍ਹਾਂ ਵੱਢੀਆਂ, ਬਹੁਤ ਤੰਗ ਕੀਤਾ, ਜਾਣੀ ਕਿ ਇੱਥੋਂ ਤੱਕ ਕਿ ਮੈਂ ਜਿੱਥੋਂ ਪੈਸੇ ਤੱਕ ਵੀ ਲੈਂਦਾ ਸੀਗਾ ਇਹਦਾ ਇਲਾਜ ਕਰਾਉਣ ਨੂੰ, ਉੱਥੇ ਜਾ ਕੇ ਵੀ ਉਹਨਾਂ ਲੋਕਾਂ ਨੇ ਪੈਸੇ ਬੰਦ ਕਰਾ ਤੇ, ਭਾਨੀਆਂ ਚੁਗਲੀਆਂ ਕਰ ਕਰਕੇ, ਅੱਜ ਵੀ ਬੈਠੇ ਵੀਡੀਓ ਦੇਖਦੇ ਹੋਣੇ ਆ ਉਹਨਾਂ ਦੇ ਘਰ ਜਾ ਕੇ ਆਪਣੇ ਬਾਪੂਆਂ ਨੂੰ ਘਰ ਭੇਜ ਕੇ, ਠੀਕ ਆ ਚਲੋ ਲੈਣ ਦੇਣ ਹੁੰਦਾ ਹੈ ਨਾ, ਵੀ ਇਹਦਾ ਲੈਣ ਦੇਣ ਇੱਦਾਂ ਪੈਸੇ ਕਿੱਥੋਂ ਦਊਗਾ ਇਹਦੇ ਤਾਂ ਖੇਤਾਂ 'ਚ ਮਿੱਟੀ ਵੀ ਚੱਕੀ ਹੋਈ ਆ, ਹੈ ਖੇਤ ਖੰਡ ਇਹਦਾ ਹੈਗਾ 1.5 ਕਿੱਲਾ ਨਹੀਂ ਇਹਦੇ ਢੂਏ 'ਚ, ਇਹ ਤੋਂ ਕਿੱਥੇ ਮੂਡ ਹੋਣੇ ਆ, ਹੈ ਵੀ ਬਹੁਤ ਕੁਛ ਜਾਣੀ ਕਿ ਕਿਹਾ ਵੀ ਮਾੜਾ ਚੰਗਾ। ਉਹ ਬੰਦੇ ਨੇ ਚਲੋ ਮੈਨੂੰ ਪੈਸੇ ਦੇਣੇ ਤਾਂ ਨਹੀਂ ਮਨਾ ਕੀਤੇ, ਪਰ ਉਸ ਬੰਦੇ ਨੇ ਮੈਨੂੰ ਉਹਨਾਂ ਲੋਕਾਂ ਦੀ ਔਕਾਤ ਦੱਸ ਦਿੱਤੀ, ਕਹਿੰਦਾ ਦੇਖ ਲੈ ਜਿਹਨਾਂ ਨਾਲ ਤੂੰ ਦਿਨ ਰਾਤ ਰਹਿੰਦਾ ਸੀ ਨਰਿੰਦਰ,
तू उन्होंने अपने यार दोस्त कहना भरा कहना बिच ही भरा भी आता उन्होंने लाइना च मैं नहीं कहना वह नहीं आता भी बिच ही आता उस लाइन चाहता वो भी नाल ही रलिया होया पर कहता ये लोग तेरा ही खा के तेरिया ही कहता जड़ा बढ़ते आ मेरा पुत कहता इन्होंने तो बच के रह है ना भी उ कह लो कि भी बड़ा दुख होंगे बुक्कल च सप्प पाले जिन्होंने घर आके किसी की रोटी खा के किसी ये हत्थों दोटियां खा के है ना भी थाली छेक नहीं करीदा जिद खाइए सत्कार करीदा थां थां जाके भंडीदा नहीं चलो जो दुख साढ़े ते आ गया ये असं नहीं कहने किसी ते आवे पर एक कह लो कि उहदी लाठी च बाज नहीं हुंदी पर निरमता विच रहना चाहीदा आ भी फिर इदां दीआं गल्लां होर मान लो जी मदर दी डैथ होई सीगी जे इहनूं मैं किते घुमाउण लै जाणा दो चार बंदिआं नूं दो चार विच कुड़ियां बुढ़ियां वी सी उहनां नूं वी आही तकलीफ हुंदी रही इकट्ठे हर एक जगह ते नाल लै जांदा आ हैं इहनूं घरे बन्न के जाया कर रसोई च कहिंदा इहनूं फाहे टंग के जाया कर हाँ कम्म कराया कर घर दा तू हर एक जगह तेनू नाल चक्की फिरदा मैं कहा मेरी वाइफ आ तू कौन हुंदा इन्नी गल कहण वाला नहीं नहीं मैं नहीं कहिंदा लोग कहिंदे आ जदों एक्सीडेंट भी होया ना वो बंदा कहण लगा ए मैं तेनू तां नहीं सी कहिंदा तैं कहना इहदे मन च साड़ा होऊगा शायद दुख होऊगा मैं कहा यार तेरे च ही तो दुख सीगा जदों असीं किते जांदे सी सब तो ज़्यादा तकलीफ तैनू हुंदी सी जां तेरे घरदिआं नू हुंदी सी वी मेरे तो सिद्धियां गल्लां आ है ना भी बहुत ज़्यादा उन्होंने लोगों ने तंग किया तो जड़ां वड्डियां भी इदां इन्ना तंग नहीं करना चाहिए कदे भी रब तो डरना चाहिए मैं यही कहना जी उन्हां लोकां दी जाने के भी ये सोच सीगी मैनू फिर यही कहन लगे जदों एक्सीडेंट होया तू हाँ हाँ इहनू नाल लैके जांदा सी तेरा तां एक्सीडेंट होया भी दसो नाल ले जाण नाल भरा भला कितें एक्सीडेंट हुंदा इदों पहलां इहनू करंट लग गया है ना भी उदों तो यह घरे ही सीगी भी इन्नी ज़्यादा उन्हां लोगों ने खार रखी इहदे लई इन्नी दंद कथिया कीती इस कुड़ी लई है ना भी जे कितें मैं लै जाणा मैनू फोन करी जाने आले दुआले मेरे घरदिआं नू इक बच्चे मेरा भरा भी ने उह भी नाल ही विच रल होया से उन्हों करी जाने भी एक निंदा चुगलियां करी जानियां इस कुड़ी दे हाथ धो के जिदा मगर पै गया ये पता नहीं कईयां नूं की बीमारी आ जात बाकी लोग चंगे सी सारे साथ देंदे मेरा बस कुछ दो चार बंदे उही तुहाडे नाल बुरा करदे उही माड़े निकलदे आ जिन्हां नूं आपां अपने खास मनदे आ क्योंकि मैं कहना जिहड़े खास हुंदे आ समां उन्हां तों थोड़ा बच के रहा करो जिहड़े नाल तुहाडे रहिंदे आ जदों भी जड़ बढ़ूगा तुहाडा उही बंदा बढ़ूगा जिहनूं भेत होगा क्योंकि उहनूं तुहाडी कल्ली कल्ली गल दा भेत हुंदा कित्थे बहिंदा कित्थे उठदा कित्थे जांदा क्योंकि क्लोज़ हुंदा उहनूं हर इक गल दसदे आपां फिर बाद चों जदों बुरा वक्त आउंदा सब तो ज़्यादा तंग जड़ उही बढ़ूगा इन्हां लोकां तों बच के रहो तुसीं भी मेरा तो बहुत बुरा किया इन्हां लोगों ने हाँ जी दुख के टाइम विच होर दुखी किया हाँ जी इतों तक कि इतने हस्पताल भी बैठे से इतने कमरा तक लिया से वह भी उन्होंने चुभदा से कच लगा हुआ तड़फती होंगी सी भी गल्ला करनी हाले कमरा लिया फलाना लिया ढमकड़ा लिया मैं कहा यार वो एडमिट आ तां कमरा लिया नहीं तो असं तो उत्थे बाहर भी पेंदे रहे भैने बाहर भी सुते रहे दसो मैं कहा ये किसी दुश्मन नूं ना लैना पवे यार कमरा इत्थे तुसीं मैं कहा जाके ये गल्लां की करन लगे आ मेरे अपने तो भी है ना तुसीं की दसन लगे आ भी कमरे च रहिंदे आ मैं कहा ये दुश्मन नूं ना रहना पवे ये एडमिट सी पी जी आई उत्थे अंदर कमरे च एडमिट सी उत्थे देखण आ गया वह भी जाने के उत्थे तकलीफ होई भी कमरे च कहते आ भी कहिंदा बाहर रहो होर किते रहो दसो भी बाहर पा इहनूं जाके इन्नी इहदे नाल खार रखदे सी कुड़ियां प्रति इन्नी जहर जाने के उहनां दे पैदा सीगी बहुत ज़्यादा जाने के हाँ जी मैं सोचा नहीं सी भी इदा करनगे ये टाइम रब लैके ना आवे चलो जो उन्होंने लगता कमरे च पे हाँ ये वक्त आवे ना पर जो आ फिर पता लगता हाँ जी भैने तुसी दस रहे हैं कि दो दिन पहले तो ये चीज़ हूँ तो डेढ़ साल हो गया तो ट्रीटमेंट चल रहा डॉक्टर ने यह तक कहा भी ये नहीं पता भी हूँ कि लंबा चलता लंबा ही चलूगा इलाज थोड़ा है ना भी इस ये सिचुएशन किसी ने मदद तो की करनी लोग हाले तक गल्लां करना नहीं हटते तो की गल हुई सी तुहाडे करैक्टर ते हुण उंगलां चक्कियां जा रहीं फिर हाँ जी मतलब ये गल मैनूं हुणे पता लगी तीन चार दिन पहला जो मैनूं पता लगी मैं बहुत रोई निंदर मेरे को मैनूं कहिंदा ना रो तैनूं डाक्टरां ने मना किया मतलब मैनूं यह सीगा मैं कहिंदा मेरे मां ना पे ना चलो जे तुसीं साथ नहीं देना तुसीं साथ नहीं दे सकदे तुसीं साजिशां रचतियां साडा रिश्ता तोड़ने स्टैप फादर दी तुसीं मैरिज करवाती उल्टा तुसीं इह रौला पाउंदे आ पिंड विच कि इह कुड़ी दा करैक्टर नहीं सही सीगा कुड़ी नहीं सही सी इहदे मगर मुंडे मोटरसाइकिल ते गेड़ियां मारदे सी तां करके सानू कहिंदे 13 दिन बाद खड़े पैर ब्याह करना पिया उन्हां नूं मैं दस दवां कि इहो जी कोई गल नहीं सीगी साडा पहला ही रिश्ता होया सी साडी लव मैरिज सी मेरी माता ने रिश्ता करवाया सी उन्हां दे भी धीआं जम्मियां पोतियां भी जम्मियां किसे कुड़ी ते अख उंगली उठाउण तों पहलां अपने बारे जरूर बंदे नूं सोच लैणा आ जे मतलब तुसीं इस टाइम ते मेरा साथ नहीं दे सकदे नाल नहीं खड़ सकदे तुसीं मेरे अरदास
ਵਿਸ਼ਵਾਸ ਨਹੀਂ ਕਰ ਸਕਦੇ। ਘੱਟੋ ਘੱਟ ਇੱਦਾਂ ਮੈਨੂੰ ਬਦਨਾਮ ਤਾਂ ਨਾ ਕਰੋ, ਹੁਣ ਮੈਂ ਆਪਣਾ ਸਭ ਕੁਛ ਗਵਾ ਚੁੱਕੀ ਹਾਂ, ਆਪਣੀ ਨਜ਼ਰ ਤੱਕ ਗਵਾ ਚੁੱਕੀ ਹਾਂ, ਵੀ ਹੁਣ ਤੁਹਾਨੂੰ ਹੋਰ ਕੀ ਚਾਹੀਦਾ ਆ, ਵੀ ਹਜੇ ਵੀ ਮੈਨੂੰ ਬਦਨਾਮ ਕਰਨ ਨੂੰ ਨਹੀਂ ਹਟਦੇ। ਇੰਨੀ ਅੱਜ ਕੱਲ੍ਹ ਲੋਕਾਂ ਦੀ ਮਾਨਸਿਕਤਾ ਯਾਨੀ ਕਿ ਖਰਾਬ ਹੋ ਚੁੱਕੀ ਆ, ਮੈਂਟੈਲਿਟੀ ਖਰਾਬ ਹੋ ਚੁੱਕੀ ਆ, ਲੋਕ ਕਿਸੇ ਦਾ ਦੁੱਖ ਨਹੀਂ ਸਮਝਦੇ, ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹ ਕੁੜੀ ਦੀ ਨਜ਼ਰ ਚੱਲ ਗਈ ਆ, ਫਿਰ ਵੀ ਲੋਕ ਇਹੋ ਜਿਹੀਆਂ ਗੱਲਾਂ ਕਰਦੇ। ਬਹੁਤ ਦੁੱਖ ਭੈਣ ਪਹੁੰਚਦਾ ਇਹ ਚੀਜ਼ਾਂ ਨੂੰ, ਬਹੁਤ ਦਿਲ ਪਰਸੋਂ ਮੇਰਾ ਦੁਖਿਆ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਵੀ ਇਹ ਲੋਕ ਮੇਰੇ ਨਾਲ ਇੱਦਾਂ ਕਿਉਂ ਕਰਦੇ ਆ, ਹੁਣ ਤੁਹਾਨੂੰ ਕੀ ਚਾਹੀਦਾ, ਹੁਣ ਤੁਸੀਂ ਮੈਨੂੰ ਮਾਰਨਾ ਹੀ ਚਾਹੁੰਦੇ ਆ, ਇਹੋ ਜਿਹੀਆਂ ਗੱਲਾਂ ਕਰਦੇ ਆ। ਇਹ ਗੱਲਾਂ ਇਹਨੂੰ ਹਨਾ ਕਹੀਆਂ ਵੀ ਉਹ ਲੋਕਾਂ ਨੇ ਜਿਹਨਾਂ ਤੇ ਇੱਕ ਸੋਚ ਨਹੀਂ ਸਕਦੇ ਹਨਾ, ਵੀ ਇਹ ਲੋਕ ਇਹ ਸੋਚ ਰੱਖਦੇ ਆ ਸਾਡੇ ਪ੍ਰਤੀ। ਮੈਂ ਤੁਹਾਨੂੰ ਉਹੀ ਦੱਸਿਆ ਵੀ ਜਿਹਨਾਂ 'ਤੇ ਵਿਸ਼ਵਾਸ ਹੁੰਦਾ ਆ, ਵੀ ਆਪਾਂ ਇਹ ਨਹੀਂ ਦੇਖ ਸਕਦੇ ਵੀ ਉਹ ਕਿੱਥੋਂ ਤੱਕ ਤੁਹਾਡੇ ਬਾਰੇ ਕੀ ਸੋਚ ਰਿਹਾ, ਆਪਾਂ ਕਿਸੇ ਦੇ ਦਿਲ ਵਿੱਚ ਕੀ ਚੱਲਦਾ ਕਦੇ ਨਹੀਂ ਸੋਚ ਸਕਦੇ। ਇਹ ਬੁਰੇ ਵਕਤ 'ਤੇ ਟਾਈਮ 'ਤੇ ਆ ਕੇ ਪਤਾ ਲੱਗਦਾ, ਫਿਰ ਬਹੁਤ ਔਖ ਹੁੰਦਾ ਯਾਨੀ ਕਿ ਬੰਦੇ ਨੂੰ ਜਦੋਂ ਇੱਦਾਂ ਲੋਕ ਬੁਰੇ ਵਕਤ 'ਤੇ ਹੋਰ ਜ਼ਿਆਦਾ ਤੰਗ ਕਰਦੇ ਆ। ਬਹੁਤ ਜ਼ਿਆਦਾ ਯਾਨੀ ਕਿ ਇੱਥੇ ਬੈਠਿਆਂ ਨੂੰ ਪਰੇਸ਼ਾਨ ਕੀਤਾ ਸਾਨੂੰ ਬਹੁਤ ਜ਼ਿਆਦਾ, ਇੱਕ ਤਾਂ ਦੁੱਖ ਸੀ ਇੱਕ ਉੱਦਾਂ ਦੁਖੀ ਬਹੁਤ ਜ਼ਿਆਦਾ ਕੀਤਾ, ਕਿਹੜੇ ਕਿਹੜੇ ਸੀਗੇ ਬਦਲੇ ਰਹਿ ਗਏ ਜਿਹੜੇ ਉਹਨਾਂ ਨੇ ਨਹੀਂ ਲਏ, ਕਿਹੜੀ ਹੱਦ ਤੱਕ ਸੀ ਯਾਨੀ ਕਿ ਲੋਕ ਨਹੀਂ ਗਰੇ, ਵੀ ਕੋਈ ਉਹਨਾਂ ਨੇ ਯਾਨੀ ਕਿ ਪੂਰਾ ਜ਼ੋਰ ਲਾ ਲਿਆ, ਇੱਥੋਂ ਤੱਕ ਕੀ ਆ ਮਾਰਨ ਤੱਕ ਵੀ ਜ਼ੋਰ ਲਾ ਲਿਆ, ਵੀ ਬਸ ਤੁਹਾਡਾ ਸਾਡਾ ਰਸਤਾ ਟੁੱਟ ਜਾਵੇ ਇੱਥੋਂ ਤੱਕ ਜ਼ੋਰ ਲਾ ਲਿਆ ਹਨਾ, ਵੀ ਕਿਸੇ ਤਰ੍ਹਾਂ ਇਹ ਅਲੱਗ ਹੋ ਜਾਣ ਇੱਥੋਂ ਤੱਕ ਜ਼ੋਰ ਲਾ ਲਿਆ ਇਹਨਾਂ ਨੇ, ਵੀ ਪਹਿਲ ਕਦੀ ਵਿੱਚ ਜ਼ਮੀਨ ਵਾੜ ਲਈ ਕਦੇ ਘਰ ਵਾੜ ਲਿਆ ਹਨਾ, ਵੀ ਇਹਨੂੰ ਘਰ ਦਾ ਲਾਲਚ ਆ ਜ਼ਮੀਨ ਦਾ ਲਾਲਚ ਆ, ਕਿਸੇ ਨੇ ਕੁਛ ਕਹਿ ਦੇਣਾ, ਹੁਣ ਦੁੱਖ ਵੀ ਆਇਆ ਵਿੱਚ, ਇੱਕ ਨੇ ਤਾਂ ਇਹ ਵੀ ਕਹਿਤਾ ਸੀ ਕਹਿੰਦਾ ਆਪਣਾ ਕਿੱਤਾ ਪਾਉਂਦੇ ਆ, ਚਲੋ ਮੈਂ ਕਿਹਾ ਕੋਈ ਨਹੀਂ ਭਰਾਵਾ ਕਿੱਤਾ ਕੋਈ ਨਹੀਂ ਪਾਉਂਦੇ, ਇਹ ਮਾੜੇ ਟਾਈਮ ਦਾ ਕੋਈ ਨਹੀਂ ਪਤਾ ਲੱਗਦਾ ਹੈਗਾ ਹਨਾ, ਵੀ ਲੋਕ ਬਹੁਤ ਭੈੜੀਆਂ ਗੱਲਾਂ ਕਰਦੇ ਆ ਭੈਣੇ, ਪਰ ਗੱਲ ਇੱਥੇ ਇਹੀ ਮੁੱਕਦੀ ਆ ਵੀ ਇਹ ਤੁਸੀਂ ਸੋਚਣੀ ਨਾ ਸੋਚੋ ਨਾ, ਸਾਡਾ ਜਿਹੜਾ ਇਹ ਪਿਆਰ ਹੁੰਦਾ ਨਾ ਇੱਕ ਕਹਿ ਲਓ ਇਹ ਰੂਹਾਂ ਦਾ ਪਿਆਰ ਹੁੰਦਾ, ਇਹਦੇ ਵਿੱਚ ਨਾ ਸ਼ਕਲ ਮੈਨੇ ਰੱਖਦੀ ਆ ਹਨਾ, ਨਾ ਇਹਦੇ ਵਿੱਚ ਪੈਸਾ ਮੈਨੇ ਰੱਖਦਾ, ਨਾ ਇਹਦੇ ਵਿੱਚ ਘਰ ਬਾਹਰ ਨਾ ਜ਼ਮੀਨਾਂ ਜਾਇਦਾਦਾਂ ਮੈਨੇ ਰੱਖਦੀ ਹਾਂ, ਕਿਉਂਕਿ ਇਹਦੇ ਵਿੱਚ ਤੇ ਆ ਦੋ ਵਕਤ ਹੀ ਪਰਮਾਤਮਾ ਰੋਟੀ ਦੇਵੇ ਹਨਾ, ਆਪਾਂ ਪਿਆਰ ਦੇ ਨਾਲ ਬੈਠ ਕੇ ਖਾਂਦੇ ਹਾਂ ਹਨਾ, ਕੱਚੀ ਛੱਤ ਵੀ ਆ ਮੈਂ ਕਹਿ ਲਓ ਨੋਰਮਲ ਕੱਪੜੇ ਵੀ ਆ ਅਤੇ ਪਿਆਰ ਨਾਲ ਬੈਠ ਕੇ ਖਾਂਦੇ ਹਾਂ, ਉਹਦੇ ਵਿੱਚ ਵੀ ਰੱਬ ਵੱਸਦਾ, ਪਿਆਰ ਰੂਹਾਂ ਦਾ ਹੁੰਦਾ ਆ ਇਹ ਜਿਸਮਾਂ ਦਾ ਨਹੀਂ ਹੁੰਦਾ। ਹਾਂਜੀ ਇਹ ਉਹਨਾਂ ਲੋਕਾਂ ਦੀ ਕਈਆਂ ਦੀ ਸੋਚ ਹੋਊਗੀ ਜਿਹੜੇ ਲਾਲਚ ਨੂੰ ਜਾਂ ਰਸਤੇ ਜਿਹਨਾਂ ਦੇ ਹੁੰਦੇ ਆ ਜਾਂ ਕਰਦੇ ਆ ਹਨਾ, ਚਾਹੇ ਇਹ ਚੀਜ਼ਾਂ ਨੂੰ ਦੇਖ ਕੇ ਚਾਹੇ ਪੈਸੇ ਲਈ ਚਾਹੇ ਦਾਜ ਲਈ ਕਰਦੇ ਆ, ਮੈਂ ਇਹ ਚੀਜ਼ਾਂ ਤੋਂ ਬਿਲਕੁਲ ਵਿਰੋਧ ਹਾਂ, ਨਾ ਤਾਂ ਅਸੀਂ ਮੈਂ ਦਾਜ ਨੂੰ ਦੇਖ ਕੇ ਰਸਤਾ ਕੀਤਾ ਇਹਦੇ ਨਾਲ, ਨਾ ਮੈਂ ਜ਼ਮੀਨ ਨੂੰ ਦੇਖ ਕੇ ਕੀਤਾ, ਸਾਡਾ ਰੂਹਾਂ ਦਾ ਪਿਆਰ ਸੀਗਾ। ਇਹ ਉਹ ਲੋਕਾਂ ਦੀ ਸੋਚ ਹੋਊਗੀ ਜਿਹੜੇ ਇੱਕ ਲਾਲਚ ਨੂੰ ਆਪਣੀਆਂ ਚੈੱਕ ਕਰੋ ਅਤੇ ਕਿਸੇ ਧੀ ਨੂੰ ਇਹ ਸੋਚ ਕੇ ਲੈ ਕੇ ਆਉਂਦੇ ਆ, ਪਰ ਮੈਂ ਇਹਨੂੰ ਇਹ ਸੋਚ ਕੇ ਲੈ ਕੇ ਆਉਂਦਾ ਸੀ, ਮੈਂ ਕਿਹਾ ਮੈਂ ਦੁਨੀਆ ਦੀ ਇਹਨੂੰ ਹਰ ਇੱਕ ਖੁਸ਼ੀ ਦੇਣੀ ਆ, ਵੀ ਇਹਨੂੰ ਮੈਂ ਬਹੁਤ ਖੁਸ਼ ਰੱਖਣਾ ਹਨਾ, ਚਲੋ ਬੁਰਾ ਵਕਤ ਆ ਗਿਆ ਪਰ ਵਾਹਿਗੁਰੂ ਠੀਕ ਕਰੇ, ਸੱਚੀ ਮੈਂ ਭੈਣੇ ਬਹੁਤ ਮਿਹਨਤ ਕਰੂੰਗਾ, ਮੈਂ ਇਹਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਦਊਂਗਾ। ਜਿੰਨੇ ਇਹਨੇ ਦੁੱਖ ਦੇਖੇ ਆ ਨਾ ਬਚਪਨ ਤੋਂ ਦੁੱਖ ਦੇਖੇ ਆ, ਮੈਂ ਇਕੱਲਾ ਬੈਠਾ ਸੋਚਦਾ ਹੁੰਦਾ ਵੀ ਮੈਂ ਵੀ ਇਹਦੇ ਸੋਹਣੇ ਕੱਪੜੇ ਪਾਵਾਂ ਹਨਾ, ਇਹਦਾ ਹਰ ਇੱਕ ਸ਼ੌਂਕ ਪੂਰਾ ਕਰਾਂ, ਮੈਨੂੰ ਪਹਾੜਾਂ 'ਤੇ ਘੁੰਮਾਉਣ ਨੂੰ ਲੈ ਕੇ ਜਾਵਾਂ ਇਹਨੂੰ ਹਨਾ, ਜਿੱਦਾਂ ਸਾਰੇ ਲੋਕ ਜਾਂਦੇ ਆ ਅਸੀਂ ਵੀ ਜਾਈਏ, ਵੀ ਬਹੁਤ ਸਾਰੇ ਸੁਪਨੇ ਹੁੰਦੇ ਆ, ਅਸੀਂ ਸੋਹਣਾ ਜਿਹਾ ਆਪਣਾ ਘਰ ਬਣਾਈਏ, ਹਜੇ ਪੁਰਾਣਾ ਘਰ ਆ ਆਪਣਾ, ਵਧੀਆ ਜ਼ਿੰਦਗੀ ਜੀਏ ਜਾਣ ਕੇ, ਪਰ ਵਾਹਿਗੁਰੂ ਠੀਕ ਕਰੇ। ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਰੁਪਿੰਦਰ ਮੇਰੇ ਬਹੁਤ ਦਿਲ ਵਿੱਚ ਆ, ਮੈਂ ਕਿਹਾ ਤੈਨੂੰ ਮੈਂ ਦੱਸਣੀਆਂ ਨਹੀਂ ਉਹ ਖੁਸ਼ੀਆਂ ਤੈਨੂੰ, ਮੈਂ ਕਿਹਾ ਮੈਂ ਕਰਕੇ ਦਿਖਾਉਣਾ, ਮੈਂ ਕਿਹਾ ਤੇਰੇ ਹਜੇ ਬਹੁਤ ਸੁਪਨੇ ਆ ਜਿਹੜੇ ਮੈਂ ਪੂਰੇ ਕਰਨੇ ਆ। ਹੁਣ ਮੈਂ ਮਤਲਬ ਹਰ ਚੀਜ਼ ਲਈ ਆਪਣੇ ਹਸਬੈਂਡ 'ਤੇ ਡਿਪੈਂਡ ਆ, ਰੋਟੀ ਪਾਣੀ ਵੀ ਮੈਨੂੰ ਨਿੰਦਰ ਹੀ ਖਿਲਾਉਂਦੇ ਆ ਨਾ, ਵੀ ਜਾਣ ਕੇ ਜਿੱਦਾਂ ਬੁਰਕੀ ਵਗੈਰਾ ਵੀ ਤੋੜ ਕੇ ਉਹਨਾਂ ਨੇ ਪਾਣੀ ਆ, ਵੀ ਮੈਂ ਆਪ ਨਹੀਂ ਖਾ ਸਕਦੀ ਹੈਗੀ, ਸੈਰ ਵਗੈਰਾ ਮੇਰਾ ਨਲਾਉਣਾ, ਸੈਰ ਬਾਣਾ, ਕੱਪੜੇ ਵਗੈਰਾ ਮੇਰੇ ਪਾਣੇ, ਮਤਲਬ ਹਰ ਚੀਜ਼ ਲਈ ਮੈਂ ਨਿੰਦਰ 'ਤੇ ਡਿਪੈਂਡ ਆ। ਈਵਨ ਕਿ ਕਈ ਵਾਰ ਮੇਰਾ ਨਾ ਧਿਆਨ ਉੱਧਰ ਲਾਉਣ ਲਈ ਮੇਰੇ ਨੇਲ ਪੇਂਟ ਵਗੈਰਾ ਲਾ ਦਿੰਦੇ ਆ ਕਿ ਹਾਂ, ਸਾਰੇ ਨਿੰਦਰ ਮੈਨੂੰ ਦੱਸਦਾ, ਕਈ ਕਹਿੰਦੇ ਆ ਵੀ ਹਾਂ ਭੈਣ ਦੇ ਮੇਕਅਪ ਕਰਿਆ ਕਰ, ਮੈਂ ਇੱਕ ਦਿਨ ਮੇਰੇ ਮੇਕਅਪ ਕਰਨ ਲੱਗੇ ਅਸੀਂ ਲਿਪਸਟਿਕ ਲਾ ਦਿੱਤੀ, ਫਿਰ ਇੱਥੇ ਬਿੰਦੀ ਲਾ ਦਿੱਤੀ, ਫਿਰ ਨਾ ਸੰਧੂਰ ਲਾਉਣ ਲੱਗ ਪਿਆ, ਫਿਰ ਮੈਨੂੰ ਕਹਿੰਦੇ ਚੱਲ ਤੇਰੇ ਨੇਲ ਪੇਂਟ ਲਾਉਣਾ, ਫਿਰ ਮੇਰੇ ਨੇਲ ਪੇਂਟ ਲਾਉਣ ਲੱਗ ਪਿਆ, ਮਤਲਬ ਸਿਰ 'ਤੇ ਮੇਰੇ ਹੈ ਨਾ ਕਿਸ ਤਰ੍ਹਾਂ ਕਦੀ ਕਿਸ ਤਰ੍ਹਾਂ ਕਰਦੇ ਰਹਿੰਦੇ, ਕਦੀ ਪਰਨਾ ਬਣ ਦੇਣਗੇ ਸਿਰ 'ਤੇ ਹੈ ਨਾ, ਵੀ ਹਰੇ ਹੇਅਰ ਸਟਾਈਲ ਚੇਂਜ ਕਰਦੇ ਰਹਿਣਗੇ, ਵੀ ਤੇਰਾ ਧਿਆਨ ਥੋੜ੍ਹਾ ਉੱਧਰ ਪਵੇ ਦੁੱਖ ਵੱਲੋਂ, ਅਤੇ ਮਤਲਬ ਇਸ ਟਾਈਮ ਮੈਨੂੰ ਇੱਦਾਂ ਲੱਗਦਾ ਰਹਿੰਦਾ ਆ ਕਿ ਹਾਂ ਵੀ ਚਲੋ ਮੈਨੂੰ ਦੁਨੀਆ ਨੂੰ ਲੱਗਦਾ ਹੋਊਗਾ ਕਿ ਮੈਨੂੰ ਨਹੀਂ ਦੇਖਦਾ ਜਾਂ ਮੇਰੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ, ਪਰ ਮੇਰੀ ਅੱਖਾਂ ਦੀ ਰੋਸ਼ਨੀ ਮੈਂ ਨਿੰਦਰ ਦੀਆਂ ਅੱਖਾਂ ਨਾਲ ਦੁਨੀਆ ਦੇਖਦੀ ਆ। ਮਤਲਬ ਇੱਕ ਦਿਨ ਅਸੀਂ ਗਏ ਵੀ ਸੀਗੇ, ਉਸ ਦਿਨ ਨਾ ਮੈਂ ਨਿੰਦਰ ਨੂੰ ਪੁੱਛਾਂ, ਮੈਂ ਕਿਹਾ ਨਿੰਦਰ ਕਿਹੜੀ ਚੀਜ਼ ਆ, ਮੈਂ ਨਿੰਦਰ ਕਹਿੰਦਾ ਹੁਣ ਗੱਡੀ ਆ ਗਈ, ਹੁਣ ਦਰਖਤ ਆ ਗਿਆ, ਹੁਣ ਪਾਰਕ ਆ ਗਿਆ, ਮੈਂ ਕਿਹਾ ਨਿੰਦਰ ਕਿੱਦਾਂ ਦੇ ਆ, ਇਹ ਨਿੰਦਰ ਕਹਿੰਦਾ ਇਹਦਾ ਡਿਜ਼ਾਇਨ ਇੱਦਾਂ ਦਾ, ਮਤਲਬ ਆਹ ਦੇਖੋ ਉਹਦੇ ਇੱਕ ਫਰੋਕ ਹੈ ਉਹਦਾ ਡਿਜ਼ਾਇਨ ਇੱਦਾਂ ਦਾ, ਮਤਲਬ ਮੈਨੂੰ ਇੱਦਾਂ ਲੱਗਾ ਹੀ ਨਹੀਂ ਕਦੀ, ਫੀਲ ਨਹੀਂ ਉਦੋਂ ਹੋਇਆ ਕਿ ਮੈਨੂੰ ਨੀਂਦ ਦੇਖਦਾ, ਮੈਨੂੰ ਇੱਦਾਂ ਲੱਗਦਾ ਮੈਂ ਨਿੰਦਰ ਦੀਆਂ ਅੱਖਾਂ ਨਾਲ ਦੁਨੀਆ ਦੇਖਦੀ। ਉਦਣ ਮੈਨੂੰ ਬਹੁਤ ਵਧੀਆ ਲੱਗਾ, ਮੈਂ ਕਿਹਾ ਨਿੰਦਰ ਅੱਜ ਮੈਂ ਤੇਰੀਆਂ ਅੱਖਾਂ ਨਾਲ ਦੁਨੀਆ ਦੇਖੀ, ਮੈਂ ਕਿਹਾ ਨਿੰਦਰ ਦੇਖਿਆ ਦੁਨੀਆ ਕੀ
ਹਾਂਜੀ ਇੱਦਾਂ ਮਤਲਬ ਹੋ ਚੁੱਕਾ, ਪਰ ਹਰ ਚੀਜ਼ ਜਿਹਦੀ ਮੈਨੂੰ ਦੇਖਣ ਨੂੰ ਦਿਲ ਕਰਦਾ ਜਾਂ ਕੋਈ ਵੀ ਚੀਜ਼ ਹੁੰਦੀ ਹੈ ਸੋਸ਼ਲ ਮੀਡੀਆ 'ਤੇ ਕੁਛ ਵੀ ਹੁੰਦਾ ਨਿੰਦਰ, ਮੈਨੂੰ ਨਾ ਬੋਲ ਕੇ ਦੱਸਦੇ, ਫਿਰ ਮੈਨੂੰ ਇੱਦਾਂ ਫੀਲ ਹੁੰਦਾ ਮੈਂ ਸੱਚੀ ਉਹ ਚੀਜ਼ ਦੇਖ ਰਹੀ ਹਾਂ, ਮਤਲਬ ਮੈਨੂੰ ਕੋਈ ਵੀ ਚੀਜ਼ ਹੁੰਦੀ ਹੈ ਮੈਂ ਉਹ ਫੀਲ ਕਰਦੀ ਹਾਂ ਫਿਰ ਜਦੋਂ ਮੈਨੂੰ ਨਿੰਦਰ ਦੱਸਦੇ ਆ ਚੀਜ਼ਾਂ। ਬੋਲ ਕੇ ਜਿੱਦਾਂ ਜਿੱਦਾਂ ਤੁਸੀਂ ਘੁੰਮਣ ਜਾਂਦੇ ਹੋ ਹੈ ਨਾ, ਫਿਰ ਬੋਲ ਕੇ ਦੱਸਦੇ ਵੀ ਕਿੱਦਾਂ ਵਿਊ ਆ, ਕੀ ਚੀਜ਼ਾਂ ਨੇ, ਕਿੱਥੇ ਕੀ ਪਿਆ ਆ, ਕਿੱਦਾਂ ਦੇ ਲੋਕ ਨੇ। ਹਾਂਜੀ ਮੈਨੂੰ ਸਾਰਾ ਕੁਛ ਦੱਸਦੇ ਹੁੰਦੇ, ਇੱਥੇ ਆ ਬੈਠੇ ਆ ਜਾਂ ਇੱਥੇ ਦਰਖਤ ਆ, ਅੱਜ ਮੌਸਮ ਇੱਦਾਂ ਦਾ ਆ, ਜਿਵੇਂ ਅਸੀਂ ਮਤਲਬ ਪਿੱਛੇ ਜਿਹਾ ਮੇਰੇ ਨਾਨਕੀ ਹੁਣ ਜਾ ਕੇ ਆਏ ਸੀਗੇ, ਰਾਹ ਵਿੱਚ ਵੀ ਇਹਨਾਂ ਮੈਂ ਦੱਸਣਾ, ਹਾਂ ਮੈਂ ਉੱਥੇ ਪੜ੍ਹਦੀ ਸੀ, ਅੱਜ ਤੇਰਾ ਰੁਪਿੰਦਰ ਸਕੂਲ ਆ ਗਿਆ, ਗਰਾਊਂਡ ਆ ਗਿਆ, ਅਤੇ ਨਾਨਕੇ ਘਰ ਆ ਗਿਆ, ਗੁਰਦੁਆਰਾ ਸਾਹਿਬ ਆ ਗਿਆ, ਮਤਲਬ ਹਰ ਚੀਜ਼ ਇਹਨਾਂ ਨੇ ਬੋਲ ਕੇ ਦੱਸਣੀ, ਮੈਂ ਉਹ ਚੀਜ਼ ਫੀਲ ਕੀਤੀ, ਮੈਨੂੰ ਲੱਗਾ ਹਾਂ ਮੈਂ ਆਪ ਵੀ ਦੇਖਦੀ ਹਾਂ, ਵੀ ਹੁਣ ਮੈਂ ਇਹ ਚੀਜ਼ ਬਣਾ ਲਈ ਕਿ ਮੇਰੀ ਦੁਨੀਆ ਨਿੰਦਰ ਹੈ, ਮੈਂ ਨਿੰਦਰ ਦੀਆਂ ਅੱਖਾਂ ਨਾਲ ਦੇਖਦੀ ਹਾਂ। ਫਿਰ ਉੱਥੇ ਭੈਣੇ ਮੋਟਰ ਚੱਲਦੀ ਸੀ ਇੱਦਾਂ ਰਸਤੇ 'ਤੇ ਰੁਕੇ ਹੈ ਨਾ ਖੇਤਾਂ ਦੇ ਵਿੱਚ, ਉੱਥੇ ਮੋਟਰ ਚੱਲੇ ਅਤੇ ਮੈਂ ਕਿਹਾ ਇੱਥੇ ਪਾਣੀ ਦੀ ਆਵਾਜ਼ ਹੋਣੀ ਆ, ਵੀ ਇਹਨੂੰ ਸੁਣੂਗੀ ਇਹਨੂੰ ਵਧੀਆ ਲੱਗੂਗਾ ਹੈ ਨਾ, ਮੈਂ ਉਹ ਹਰ ਇੱਕ ਚੀਜ਼ ਲੱਭਦਾ ਰਹਿੰਦਾ, ਸੋਚਦਾ ਰਹਿੰਦਾ ਵੀ ਕਿੱਥੇ ਚਿੜੀਆਂ ਬੋਲਦੀਆਂ, ਮੈਂ ਇਹਨੂੰ ਉੱਥੇ ਕੁ ਲੈ ਕੇ ਜਾਵਾਂ, ਜਾਂ ਉੱਪਰ ਹਵਾ ਚੱਲਦੀ ਆ ਇਹਨੂੰ ਉੱਥੇ ਘੁੰਮਾਉਣ ਨੂੰ ਲੈ ਕੇ ਜਾਵਾਂ, ਕਿਉਂਕਿ ਇਹਦੇ ਦਿਮਾਗ 'ਚ ਜਿੰਨੀਆਂ ਇਹ ਚੀਜ਼ਾਂ ਆਵਾਜ਼ਾਂ ਨੈਚੁਰਲ ਪੈਣਗੀਆਂ, ਵੀ ਧਿਆਨ ਹੋਰ ਪਾਸੇ ਲੱਗੇ ਹੈ। ਫਿਰ ਉੱਥੇ ਮੋਟਰ 'ਤੇ ਇਹਨੂੰ ਪਾਣੀ ਪਿਲਾਇਆ, ਇਹ ਕਹੇ ਹਾਂ ਮੈਨੂੰ ਪਾਣੀ ਬਹੁਤ ਠੰਡਾ ਲੱਗਾ, ਨਾਲੇ ਆਵਾਜ਼ ਕਿੰਨੀ ਸੋਹਣੀ ਲੱਗਦੀ ਆ ਹੈ ਨਾ। ਫਿਰ ਉਹਨੂੰ ਦੱਸਾਂ ਇੱਥੇ ਚੜ੍ਹਾ ਆ, ਆ ਸਾਹਮਣੇ ਖੇਤ ਆ, ਬਹੁਤ ਹਰਿਆਲੀ ਆ, ਇਹ ਸਾਈਡਾਂ 'ਤੇ ਸੜਕ ਆ, ਨਾਲ ਹੀ ਰੁਪਿੰਦਰ ਮੂਹਰੇ ਤੇਰੇ ਨਾਨਕਿਆਂ ਦਾ ਪਿੰਡ ਆ, ਜਾਣੀ ਕਿ ਇਹ। ਫਿਰ ਇਹਨੂੰ ਪੁੱਛਦਾ ਵੀ ਹੁਣ ਤੈਨੂੰ ਕਿੱਦਾਂ ਦੇਖਦੀ ਆ, ਕਹਿੰਦੀ ਮੈਂ ਅੱਖਾਂ ਬੰਦ ਕਰਕੇ ਇੱਦਾਂ ਆਪਣੇ ਅੱਖਾਂ 'ਚ ਇੱਕ ਤਸਵੀਰ ਬਣਾ ਲੈਂਦੀ ਹਾਂ, ਵੀ ਦਿਖਦਾ ਤਾਂ ਨਹੀਂ ਮੈਂ ਇੱਦਾਂ ਤਸਵੀਰ ਬਣਾਈ ਆ, ਜਿੱਦਾਂ ਜਿੱਦਾਂ ਤੂੰ ਮੈਨੂੰ ਦੱਸਦਾ ਮੈਂ ਆਪਣੇ ਹਿਸਾਬ ਨਾਲ ਫੋਟੋ ਬਣਾ ਲੈਂਦੀ ਹਾਂ, ਜਿੱਦਾਂ ਜੇ ਤੁਰਦੀ ਵੀ ਆ, ਕਹਿੰਦੀ ਮੈਂ ਉਹ ਤਸਵੀਰ ਬਣਾ ਲੈਂਦੀ, ਇੱਕ ਆਪਣਾ ਨਕਸ਼ਾ, ਇੱਕ ਆਪਣੀ ਦੁਨੀਆ ਇੱਦਾਂ ਬਣਾਈ ਹੋਈ ਆ। ਮੈਂ ਬਹੁਤ ਕੋਸ਼ਿਸ਼ ਕਰਦਾ ਹੁੰਦਾ, ਜੇ ਫਿਰ ਬਾਕੀ ਮੰਨ ਲਓ ਜੇ ਬੈਠੇ ਆ, ਜੇ ਰੋਟੀ ਖਾਣੀ ਆ ਨਾ, ਜੇ ਇਹਦੇ ਬੁਰਕੀ ਵੀ ਮੂੰਹ 'ਚ ਪਾ ਦਵਾਂ, ਇਹਨੇ ਕਹਿਣਾ ਨਹੀਂ ਮੈਂ ਵੀ ਤੇਰੇ ਮੂੰਹ 'ਚ ਪਾਉਣੀ ਆ, ਇੱਦਾਂ ਲੱਭ ਲੁੱਭ ਕੇ ਇੱਦਾਂ ਪਾਊਗੀ, ਫਿਰ ਇਕੱਠੇ ਖਾਣਾ। ਹਾਂ ਜੇ ਉਹ ਵਧੀਆ ਵੀ ਲੱਗਦਾ ਫਿਰ ਉਹਨੂੰ ਦੱਸਦਾ ਹੁੰਦਾ, ਰੁਪਿੰਦਰ ਮੈਂ ਇੱਦਾਂ ਕੈਮਰਾ ਲਾ ਕੇ ਨਾ ਮੈਨੂੰ ਪਹਿਲਾਂ ਹੀ ਦੱਸਦਾ ਹੁੰਦਾ, ਰੁਪਿੰਦਰ ਵੀਡੀਓ ਬਣਦੀ ਆ ਹੈ ਨਾ, ਵੀਡੀਓ ਬਣਾਉਂਦਾ ਇਹਦੀ, ਫਿਰ ਧਿਆਨ ਪਵੇ ਉੱਧਰ, ਫਿਰ ਮੈਂ ਵੀਡੀਓ ਪਾ ਦਿੰਦਾ। ਫਿਰ ਮੈਂ ਜਿੱਦਾਂ ਕਮੈਂਟ ਵੀ ਪੜ੍ਹ ਕੇ ਦੱਸਦਾ ਹੁੰਦਾ, ਆਹ ਭੈਣ ਆਹ ਕਹਿੰਦੀ, ਆਹ ਭਰਾ ਆਹ ਕਹਿੰਦਾ, ਜਿੱਦਾਂ ਫਿਰ ਬਹੁਤ ਖੁਸ਼ ਹੋਊਗੀ, ਅੱਛਾ ਨਿੰਦਰ ਆਹ ਕੌਣ ਆ ਕੇ ਕਹਿੰਦਾ ਜੀ ਭੈਣ, ਅੱਛਾ ਇੱਥੇ ਕੀ ਆਇਆ ਹੁਣ ਦੱਸੀ ਮੈਨੂੰ। ਮੈਂ ਉਹਨੂੰ ਹਰ ਇੱਕ ਇਹਦਾ ਜਾਣੀ ਕਿ ਧਿਆਨ ਕਿਸੇ ਨਾ ਕਿਸੇ ਪਾਸੇ ਨੂੰ ਮੈਂ ਬੀਜੀ ਕਰਾਂ ਭੈਣ, ਪੂਰੀ ਕੋਸ਼ਿਸ਼ ਕਰਦਾ। ਹਾਂਜੀ ਬਾਕੀ ਸਾਰੇ ਜਾਣੇ ਇੰਨੀਆਂ ਅਰਦਾਸਾਂ ਕਰਦੇ ਆ ਵੀ ਭੈਣ ਭਰਾ ਹੈ ਨਾ ਮਾਮਾ ਸਾਡੀਆਂ ਬਜ਼ੁਰਗ, ਵੀ ਵਾਹਿਗੁਰੂ ਇੱਕ ਨਾ ਇੱਕ ਦਿਨ ਇਹਨੂੰ ਅੱਖਾਂ ਦੀ ਜੋਤ ਜ਼ਰੂਰ ਦਊਗਾ। ਅੱਛਾ ਭੈਣੇ ਤੁਸੀਂ ਇਹ ਕਹਿੰਦੇ ਸੀਗੇ ਕਿ ਸੋਸ਼ਲ ਮੀਡੀਆ 'ਤੇ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਵੀਰ ਹੁਣੇ ਇਹ ਸਿਰਫ ਸੋਸ਼ਲ ਮੀਡੀਆ ਦੇ ਚੱਕਰ 'ਚ ਕਰ ਰਹੇ ਆ, ਕੀ ਕਮੈਂਟ ਕੀਤਾ ਸੀ ਤੁਹਾਨੂੰ ਇਹਨਾਂ ਨੇ ਪੜ੍ਹ ਕੇ ਸੁਣਾਇਆ ਸੀ? ਮੈਨੂੰ ਨਿੰਦਰ ਮਤਲਬ ਸਾਰੇ ਕਮੈਂਟ ਪੜ੍ਹ ਕੇ ਸੁਣਾਉਂਦੇ ਹੁੰਦੇ ਆ, ਜਾਣੀ ਕਿ ਜ਼ਿਆਦਾ ਤਾਂ ਪੋਜ਼ਿਟਿਵ ਆਉਂਦੇ ਆ, ਇੱਕ ਦੋ ਆ ਜਾਂਦੇ ਪਰ ਮੈਨੂੰ ਸੁਣਾਉਂਦੇ ਹੁੰਦੇ। ਮੈਨੂੰ ਨਿੰਦਰ ਕਹਿੰਦੇ ਅਗਰ ਕਮੈਂਟ ਸੁਣਾਵਾਂ, ਮੈਂ ਕਿਹਾ ਹਾਂ, ਮੈਂ ਕਿਹਾ ਕਹਿੰਦਾ ਦੇਖ ਲਾ, ਕਹਿੰਦਾ ਕਿਸੇ ਨੇ ਵੀਰ ਨੇ ਇੱਦਾਂ ਕਮੈਂਟ ਕੀਤਾ, ਵੀਰੇ ਤੁਸੀਂ ਸੱਚੀ ਇੰਨਾ ਪਿਆਰ ਕਰਦੇ ਆ ਕਿ ਸੋਸ਼ਲ ਮੀਡੀਆ ਲਗਾ, ਪਹਿਲਾਂ ਤਾਂ ਅਸੀਂ ਹੱਸੇ ਬਹੁਤ, ਮੈਂ ਕਿਹਾ ਦੇਖ ਲਾ, ਮੈਂ ਕਿਹਾ ਨਿੰਦਰ ਆ ਦੇ ਲਾ ਕਮੈਂਟ, ਮੈਂ ਕਿਹਾ ਲੱਗਦਾ ਇਹਨਾਂ ਨੂੰ ਸਾਡੀ ਪੂਰੀ ਸਟੋਰੀ ਨਹੀਂ ਪਤਾ ਹੋਣੀ, ਮਤਲਬ ਮੈਨੂੰ ਪਹਿਲਾਂ ਤਾਂ ਹਾਸਾ ਬਹੁਤ ਆਇਆ, ਅਤੇ ਦੂਜੀ ਗੱਲ ਇਹ ਮਤਲਬ ਸੋਸ਼ਲ ਮੀਡੀਆ 'ਤੇ ਤਾਂ ਅਸੀਂ ਹੁਣੇ ਆਏ ਹਾਂ, ਮਤਲਬ ਸਾਰੇ ਕਹਿਣ ਲੱਗ ਪਏ ਸੀ ਵੀਡੀਓ ਬਣਾਓ ਨਿੰਦਰ ਨੂੰ, ਨਿੰਦਰ ਕਹਿੰਦੇ ਇੱਦਾਂ ਰੁਪਿੰਦਰ ਆਪਾਂ ਵੀਡੀਓ ਬਣਾਇਆ ਕਰਨੀ, ਮੈਂ ਕਿਹਾ ਚਲੋ ਕੋਈ ਨਾ ਵੀ ਸਿਹਤ ਤਾਂ ਮੇਰੀ ਹਜੇ ਇੰਨੀ ਠੀਕ ਨਹੀਂ ਰਹਿੰਦੀ ਵੀ ਚਲੋ ਤੁਸੀਂ ਕਹਿੰਦੇ ਆ ਤਾਂ ਮੈਂ ਬਣਵਾ ਲਿਆ ਕਰੂੰਗੀ ਤੁਹਾਡੇ ਨਾਲ, ਵੀ ਤੁਸੀਂ ਮੈਨੂੰ ਦੱਸੀ ਜਾਇਓ ਜੋ ਜੋ ਕਰਨਾ ਮੈਂ ਕਰੀ ਜਾਊਂਗੀ, ਪਰ ਦੂਜੀ ਗੱਲ ਮੈਂ ਕਿਹਾ ਨਹੀਂ, ਮੈਂ ਕਿਹਾ ਨਿੰਦਰ ਰੀਅਲ ਲਾਈਫ ਵਿੱਚ ਹੀ ਇੱਦਾਂ ਦਾ ਆ, ਮਤਲਬ ਗੱਲ ਇਹ ਆ ਸੋਸ਼ਲ ਮੀਡੀਆ ਲਈ ਆਪਾਂ ਤਾਂ ਕਹੀਏ ਜੇ ਆਪਾਂ ਤੰਦਰੁਸਤ ਹੋਈਏ ਕਿ ਆਪਾਂ ਕੈਮਰੇ ਸਾਹਮਣੇ ਇੱਦਾਂ ਦੇ ਆ, ਵੀ ਮੇਰੇ 1.5 ਸਾਲ ਹੋ ਗਿਆ, ਮੇਰੇ ਸੱਟ ਲੱਗੀ ਹੋਈ ਆ, ਮੈਂ ਇੱਕ ਪੇਸ਼ੈਂਟ ਹੈ, ਵੀ ਮੇਰਾ ਇਲਾਜ ਚੱਲਦਾ, ਮੇਰਾ ਹਸਬੈਂਡ ਉਸ ਟਾਈਮ ਮੇਰਾ ਸਾਥ ਦੇ ਰਿਹਾ, ਵੀ ਮਤਲਬ ਜੋ ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨਿੰਦਰ ਕੋਸ਼ਿਸ਼ ਕਰਦਾ ਦਿਖਾਉਣ ਦੀ, ਉਹ ਮੈਨੂੰ ਲੱਗਦਾ ਤਾਂ ਹੋ ਸਕਦਾ ਜੇ ਆਪਾਂ ਠੀਕ ਠਾਕ ਹੋਈਏ, ਵੀ ਹਾਂ 2-4 ਮਿੰਟ ਆਪਾਂ ਕੈਮਰੇ ਸਾਹਮਣੇ ਇੱਦਾਂ ਦੇ ਹੋ ਗਏ, ਕੈਮਰੇ ਤੋਂ ਪਿੱਛੇ ਵੀ ਉਹ ਮੈਨੂੰ ਇਸ ਦੁੱਖ ਦੇ ਟਾਈਮ 'ਤੇ ਸਾਂਭ ਰਿਹਾ ਆ, ਵੀ ਉਹ ਰੀਅਲ ਲਾਈਫ ਵਿੱਚ ਵੀ ਇੱਦਾਂ ਦਾ ਹੀ ਆ। ਅੱਛਾ ਤੁਹਾਨੂੰ ਤੁਸੀਂ ਕਹਿੰਦੇ ਵੀ ਇਹ ਵੀ ਲੋਕ ਕਹਿੰਦੇ ਆ ਜਿਹੜੇ ਸੋਸ਼ਲ ਮੀਡੀਆ 'ਤੇ, ਉਹ ਇਹ ਵੀ ਕਹਿੰਦੇ ਨੇ ਕਿ ਤੁਸੀਂ ਕਰਮਾਂ ਵਾਲੇ ਹੋ ਕਿ ਤੁਹਾਡੇ ਕੋਲੋਂ ਇੱਦਾਂ ਦਾ ਹਸਬੈਂਡ ਹੈ। ਹਾਂਜੀ ਹਾਂਜੀ ਮੈਂ ਮੰਨਦੀ ਤਾਂ ਹਾਂ ਕਿ ਮੈਂ ਕਰਮਾਂ ਵਾਲੀ ਹਾਂ, ਮੈਨੂੰ ਮਤਲਬ ਬਚਪਨ ਤੋਂ ਲੈ ਕੇ ਜਵਾਨੀ ਤੱਕ ਮੈਂ ਬਹੁਤ ਦੁੱਖ ਦੇਖੇ, ਈਵਨ ਹੁਣ ਵੀ ਮੈਂ ਦੁੱਖ ਦੇ ਵਿੱਚ ਹਾਂ। ਇਸ ਦੁੱਖ ਦੇ ਵਿੱਚ ਇੱਕ ਜਿਹੜੀ ਚੰਗੀ ਚੀਜ਼ ਆ, ਉਹ ਚੰਗੀ ਚੀਜ਼ ਇਹ ਆ ਮਤਲਬ ਮੇਰੀ ਪੂਰੀ ਲਾਈਫ ਦੇ ਵਿੱਚ ਉਹ ਮੇਰਾ ਹਸਬੈਂਡ ਆ, ਵੀ ਮੈਨੂੰ ਚੰਗਾ ਹਮ ਸਫ਼ਰ ਮਿਲਿਆ, ਮੈਂ ਇਸ ਚੀਜ਼ ਲਈ ਰੱਬ ਦਾ ਸ਼ੁਕਰ ਗੁਜ਼ਾਰ ਕਰਦੀ ਹਾਂ। ਜਦੋਂ ਮੇਰਾ ਹਸਬੈਂਡ ਮੇਰਾ ਹੱਥ ਫੜ ਲੈਂਦਾ, ਮੈਨੂੰ ਲੱਗਦਾ ਰਹਿੰਦਾ ਕਿ ਮੈਂ ਠੀਕ ਹੋ ਜਾਣਾ, ਮੈਂ ਠੀਕ ਜ਼ਰੂਰ ਹੋਊਂਗੀ, ਮੈਨੂੰ ਜ਼ਰੂਰ ਠੀਕ ਕਰੂੰਗਾ, ਮਤਲਬ ਮੇਰੇ ਹਸਬੈਂਡ ਦੇ ਪਿਆਰ ਦੇ ਅੱਗੇ ਮੈਨੂੰ ਫਿਰ ਆਪਣੇ ਜਿਹੜੇ ਜ਼ਿੰਦਗੀ ਦੇ ਹੁਣ ਤੱਕ ਜਿੰਨੇ ਵੀ ਦੁੱਖ ਦੇਖੇ ਆ ਉਹ ਫਿਰ ਛੋਟੇ ਲੱਗਣ ਲੱਗ ਪੈਂਦੇ ਆ, ਕਿ ਇੰਨਾ ਸਾਥ ਦੇਣ ਵਾਲਾ,
ਉਹਨਾਂ ਨੂੰ ਲੱਗਾ ਪਹਿਲਾਂ ਤਾਂ ਵੀ ਇਲਾਜ ਥੋੜ੍ਹਾ ਲੰਬਾ ਹੋਊਗਾ, ਚਲੋ ਮੈਨੂੰ ਵੀ ਲੱਗਦਾ ਸੀ 2 ਮਹੀਨੇ ਜਾਂ 3 ਮਹੀਨੇ ਚੱਲੂ, 6 ਮਹੀਨੇ ਚੱਲੂ, ਜ਼ਿਆਦਾ ਇਲਾਜ ਲੰਬਾ ਹੋਣ ਕਰਕੇ ਇੱਕ ਇੱਕ ਕਰਕੇ ਬੰਦੇ ਸਾਰੇ ਰੰਗ ਦਿਖਾਉਂਦੇ ਗਏ ਹੈ ਨਾ, ਅਤੇ ਕੁਛ ਲੋਕਾਂ ਨੇ ਤਾਂ ਉਦੋਂ ਹੀ ਰੰਗ ਦਿਖਾਉਣੇ ਸ਼ੁਰੂ ਕਰਤੇ ਹੈ ਨਾ, ਉਦੋਂ ਹੀ ਯਾਨੀ ਕਿ ਮਾੜਾ ਚੰਗਾ ਜੋ ਉਹਨਾਂ ਦੇ ਦਿਲ ਦੇ ਵਿੱਚ ਇੱਕ ਜ਼ਹਿਰ ਭਰੀ ਹੋਈ ਸੀ ਉਹਨਾਂ ਨੇ ਉਦੋਂ ਹੀ ਕੱਢ ਦਿੱਤੀ, ਵੀ ਉਦੋਂ ਹੀ ਦੱਸਣਾ ਸ਼ੁਰੂ ਕਰ ਦਿੱਤਾ ਹੈ ਨਾ, ਇਕੱਠੇ ਜਾਂਦੇ ਸੀ ਇੱਦਾਂ ਕਰਦੇ ਸੀਗੇ ਵੀ ਬਾਕੀ ਹੋਰ। ਪਰ ਇਸ ਤੋਂ ਇਲਾਵਾ ਹੋਰ ਕਹਿ ਲਓ, ਚਾਹੇ ਮੈਂ ਰਿਸ਼ਤੇਦਾਰ ਕਹਿ ਲਵਾਂ, ਕਿਸੇ ਨੇ ਸਾਥ ਨਹੀਂ ਦਿੱਤਾ ਹੈ ਨਾ, ਵੀ ਚਾਹੇ ਕੋਈ ਵੀ ਲਾ ਲਓ ਵੀ ਆਪਣੇ ਹੀ ਯਾਨੀ ਕਿ ਵੀ ਜਿੰਨਾ ਸੀਗਾ ਮੇਰੇ ਕੋਲ ਜਿੰਨੀ ਵੀ ਪੂੰਜੀ ਸੀ ਆਪਣੀ ਵੀ ਮੈਂ ਉਹ ਸਾਰੀ ਲਾਈ ਜਿੱਥੋਂ ਤੱਕ ਹੋ ਸਕਿਆ। ਇਹ ਵੀ ਸੋਚਿਆ ਸੀ ਵੀ ਚਲੋ ਸੋਸ਼ਲ ਮੀਡੀਆ 'ਤੇ ਵੀ ਮੈਂ ਇੱਦਾਂ ਸੀਗਾ, ਮੈਨੂੰ ਬਹੁਤ ਜਾਗਦਾ ਸੀਗਾ ਪਹਿਲਾਂ ਜਦੋਂ ਮੇਰੇ ਤੋਂ ਨਾ ਇੱਕ ਟਾਈਮ ਇੱਦਾਂ ਦਾ ਆ ਗਿਆ ਸੀਗਾ, ਮੇਰੇ ਤੋਂ ਹੈ ਨਾ 1 ਰੁਪਈਆ ਨਹੀਂ ਸੀ ਜੇਬੀ 'ਚ, ਵੀ ਇੱਕ ਇਹਦੇ ਹੈ ਨਾ ਇੱਕ ਡਰੋਪ ਲੈਣ ਨੂੰ ਪੈਸਾ ਨਹੀਂ ਸੀ, ਕੁਛ ਖਾਣ ਨੂੰ ਪੈਸਾ ਨਹੀਂ ਸੀ। ਮੈਂ ਇਹਨੂੰ ਇੱਦਾਂ ਕਹਾਂ, ਮੈਂ ਸੋਚਾਂ ਵੀ ਭੈਣੇ ਵੀ ਮੈਂ ਕਿਹਾ ਮੈਂ ਕਿੱਥੇ ਕੰਮ ਕਰਾਂ ਹੈ ਨਾ, ਚਲੋ ਮੈਂ ਦੱਸਦਾ ਨਹੀਂ ਵੈਸੇ ਬਹੁਤ ਵੱਡੀ ਗੱਲ ਹੋ ਜਾਂਦੀ, ਚਲੋ ਮੈਂ ਹੈ ਨਾ ਇਹ ਕੰਮ ਮੈਂ ਥੋੜ੍ਹੇ ਦਿਨ ਪਹਿਲਾਂ 15 ਕੁ ਦਿਨ ਹੈ ਨਾ ਮੈਂ ਹੋਟਲ 'ਤੇ ਵੀ ਜਿੱਦਾਂ ਕੰਮ ਕੀਤਾ ਹੈ ਨਾ, ਉੱਥੇ ਜਿਹੜਾ ਵੀ ਮੈਨੂੰ ਕੰਮ ਮਿਲਣਾ ਚਾਹੇ ਤੁਸੀਂ ਕਹਿ ਲਓ ਉੱਥੇ ਭਾਂਡੇ ਚੱਕਣੇ ਚਾਹੇ ਹੈ ਨਾ ਉੱਥੋਂ ਥਾਲੀਆਂ ਚੱਕਣੀਆਂ, ਮੈਂ ਉਹ ਵੀ ਟਾਈਮ ਲਾਇਆ ਹੈ ਨਾ, ਵੀ ਟਾਈਮ ਬਹੁਤ ਬੁਰਾ ਸੀ ਪਰ ਉਹ ਇੱਦਾਂ ਲਾਉਂਦਾ ਸੀਗਾ, ਉਹਦੇ ਵਿੱਚ ਇੰਨਾ ਜ਼ਿਆਦਾ ਬਣਦਾ ਨਹੀਂ ਸੀ, ਉਹ ਬਹੁਤ ਘੱਟ ਪੈਸੇ ਸੀਗੇ, ਵੀ ਮਜਬੂਰੀ ਬਹੁਤ ਕੁਛ ਕਰਵਾ ਦਿੰਦੀ। ਪਰ ਮੈਂ ਤਾਂ ਮੈਂ ਕਿਹਾ ਕੋਈ ਨਹੀਂ ਮਨਾ, ਅੱਜ ਜੇ ਤੈਨੂੰ ਭਾਂਡੇ ਚੱਕਣੇ ਪੈਂਦੇ ਆ ਨਾ ਮੂਹਰਿਓਂ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕਿਉਂਕਿ ਮੈਂ ਇਹ ਚੀਜ਼ ਸੋਚੀ ਨਹੀਂ ਸੀ। ਮੈਂ ਉਹਦੇ ਵਿੱਚ ਇਹ ਸੋਚਦਾ ਸੀ ਮੈਂ ਆਪਣੀ ਵਾਈਫ ਦੀ ਅੱਖਾਂ ਦੀ ਰੋਸ਼ਨੀ ਲੈ ਕੇ ਆਉਣੀ, ਮੈਂ ਰੁਪਿੰਦਰ ਆਪਣੀ ਨੂੰ ਠੀਕ ਕਰਨਾ ਹੈ ਨਾ, ਮੈਨੂੰ ਭਾਵੇਂ ਆਪਣਾ ਆਪ ਵੀ ਵੇਚਣਾ ਪਵੇ ਮੈਂ ਉਹਨੂੰ ਠੀਕ ਕਰਨਾ ਆ। ਫਿਰ ਚਲੋ ਉਹਨਾਂ ਕੁਛ ਵੀ ਨਾ ਬਣੇ, ਇੰਨੇ ਕੁ ਪੈਸਿਆਂ ਨਾਲ ਕੀ ਬਣਦਾ ਹੈ ਨਾ, 1400-1500 ਰੁਪਏ ਨਾਲ ਜਿੰਨਾ ਕੁ ਮੇਰਾ ਟਾਈਮ ਲੱਗਦਾ ਸੀ। ਇੱਕ ਟਾਈਮ ਇੱਦਾਂ ਦਾ ਆ ਗਿਆ ਫਿਰ ਮੈਂ ਆਹ ਕਹਿ ਲਓ ਜਮੈਟੋ ਸਵਿਗੀ 'ਤੇ ਹੈ ਨਾ ਆਪਣਾ ਕੰਮ, ਸੋਰੀ ਜਮੈਟੋ ਨਹੀਂ ਸਵਿਗੀ 'ਤੇ ਰੈਪੀਟੋ 'ਤੇ ਮੈਂ ਆਪਣਾ ਕੰਮ ਜਿੱਦਾਂ ਕਹਿ ਲਓ ਕਰਨ ਲੱਗ ਪਿਆ, ਵੀ ਰਾਤ ਨੂੰ ਜਾਂਦਾ ਆ ਵੀ ਦਿਨੇ ਇਹਦੀ ਦੇਖ ਰੇਖ ਕਰਦਾ, ਟੋਇਲਟ ਬਾਥਰੂਮ ਇਹਨੂੰ ਮੈਨੂੰ ਫੜ ਕੇ ਯਾਨੀ ਕਿ ਲੈ ਜਾਣਾ ਪੈਂਦਾ, ਫਿਰ ਰੋਟੀ ਖਿਲਾਉਣੀ, ਇਹਨੂੰ ਦਵਾਈਆਂ ਦੇਣੀਆਂ, ਇਹਦੇ ਡਰੋਪ ਪਾਉਣੇ ਅੱਖਾਂ 'ਚ ਹੈ ਨਾ, ਅਤੇ ਜਾਏ ਵੀ ਫਿਰ ਜਦੋਂ ਮੈਂ ਰਾਤ ਨੂੰ ਜਾਂਦਾ ਜਦੋਂ ਇਹ ਸੌਂ ਜਾਂਦੀ ਮੈਂ ਉਦੋਂ ਜਾਂਦਾ 10-10:30 ਵਜੇ। ਪਰ ਮੈਨੂੰ ਹੈ ਨਾ ਟੈਨਸ਼ਨ ਹੁੰਦੀ ਆ ਕੰਮ 'ਤੇ, ਮੈਂ ਕਹਿੰਦਾ ਉਹਦਾ ਠੋਕਰ ਨਾ ਲੱਗ ਜਾਵੇ ਵੀ ਉਹ ਡਿੱਗ ਨਾ ਪਵੇ ਹੈ ਨਾ, ਵੀ ਉਹਦੇ ਕਿਤੇ ਮੇਰੇ ਆਪਣੇ ਆਪ ਮਨ 'ਚ ਖਿਆਲ ਆਉਂਦੇ ਰਹਿੰਦੇ ਆ ਵੀ ਉਹ ਡਿੱਗ ਨਾ ਪਵੇ, ਉਹਦੇ ਸੱਟ ਨਾ ਲੱਗ ਜਾਵੇ ਦੁਬਾਰਾ। ਫਿਰ ਮੇਰੇ ਇਹ ਵੀ ਆਉਂਦੇ ਕਿਉਂਕਿ ਇਕੱਲੀ ਅੱਖਾਂ ਦੀ ਰੋਸ਼ਨੀ ਨਹੀਂ ਗਈ, ਇਹਦੇ 45 ਟਾਂਕੇ ਇੱਧਰ ਲੱਗੇ ਆ ਸਾਈਡ 'ਤੇ ਆਹ ਜਗ੍ਹਾ 'ਤੇ, ਸਿਰ ਤੋਂ ਲੈ ਕੇ ਥੱਲੇ ਤੱਕ 45 ਟਾਂਕੇ ਲੱਗੇ ਆ, ਇਹਦੇ ਨਾਲ ਇਹਦਾ ਸਿਰ ਜਿਹੜਾ ਸਾਰਾ ਯਾਨੀ ਕਿ ਸੁੰਨ ਹੋ ਜਾਂਦਾ ਆ, ਵੀ ਨਿੱਕੀਆਂ ਨਿੱਕੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਆ, ਵੀ ਮੈਨੂੰ ਇਹ ਵੀ ਟੈਨਸ਼ਨ ਹੁੰਦੀ ਆ ਵੀ ਰੁਪਿੰਦਰ ਠੀਕ ਹੋਵੇ। ਚਲੋ ਫਿਰ ਉਸ ਤੋਂ ਬਾਅਦ ਮੈਂ ਕੰਮ ਕਰਦਾ ਰਿਹਾ ਹੈ ਨਾ, ਫਿਰ ਇੱਕ ਦੌਰ ਇਹ ਵੀ ਆ ਗਿਆ ਵੀ ਉਹ ਕੰਮ ਨਾ ਵੀ ਕੁਛ ਨਾ ਬਣੇ, ਮੈਂ 7-8 ਘੰਟੇ ਰਾਤ ਨੂੰ ਲਾਉਣੇ, ਕਈ ਵਾਰੀ 12 ਘੰਟੇ ਵੀ ਲਾਉਣੇ, ਮੈਂ 10 ਵਜੇ ਜਾਣਾ ਅਤੇ ਮੈਂ 8, 8:30, 9 ਵਜੇ ਤੱਕ ਆਉਣਾ, ਦਿਨੇ ਆ ਕੇ ਇਹਨੂੰ ਦੇਖਣਾ, ਸੌਂਦਾ ਵੀ ਨਹੀਂ ਸੀਗਾ, ਝੋਕਾਂ ਲੱਗਦੀਆਂ ਹੁੰਦੀਆਂ ਸੀ ਕੰਮ 'ਤੇ। ਤੁਸੀਂ ਯਕੀਨ ਕਰਿਓ ਮੈਂ ਵੀ ਇੱਕ ਦਿਨ ਭੈਣ ਮੈਨੂੰ ਰੋਟੀ ਦੇ ਕੇ ਗਈ, ਮੈਂ ਬਹੁਤ ਟਾਈਮ ਬਾਅਦ ਰੱਜ ਕੇ ਰੋਟੀ ਖਾਧੀ ਹੈ ਨਾ, ਇੱਕ ਦਿਨ ਇੱਕ ਮਾਂ ਆਈ ਉਹ ਰੋਟੀ ਦੇ ਕੇ ਗਈ, ਇੱਥੋਂ ਲੱਗ ਗਏ ਹੋਏ ਸੀ ਆਪਣੇ, ਵੀ ਫਿਰ ਸੁੱਤਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ, ਵੀ ਚੈਨ ਦੀ ਨੀਂਦ ਵੀ ਲੈ ਕੇ ਨਹੀਂ ਦੇਖੀ, ਵੀ ਉਹ ਸੌਣਾ ਬਹੁਤ ਵਧੀਆ ਲੱਗਦਾ ਸੀ ਜਿਹੜਾ ਪਹਿਲਾਂ। ਉਸ ਤੋਂ ਬਾਅਦ ਫਿਰ ਇੱਕ ਦੌਰ ਇੱਦਾਂ ਦਾ ਆਉਂਦਾ, ਮੈਂ ਭਾਅ ਜੀ ਹੋਣਾਂ ਦੀ ਮੈਨੂੰ ਦੱਸਦੇ ਸਾਰੇ ਵੀ ਇੱਦਾਂ ਇੱਦਾਂ ਤੂੰ ਹੈ ਨਾ ਵੀ ਦੇ ਕਿਤੇ ਇੰਟਰਵਿਊ ਤੇਰਾ ਇੰਨਾ ਹਾਲਾਤ ਮਾੜੇ ਆ ਹੈ ਨਾ, ਬਹੁਤ ਔਖਾ ਸੀ। ਫਿਰ ਚਲੋ ਮੇਰਾ ਹੈ ਨਾ ਆਪਣੇ ਭਾਅ ਜੀ ਹੋਣਾਂ ਨਾਲ ਘੈਂਟ ਪੰਜਾਬੀ ਭਾਅ ਜੀ ਆ, ਵੀ ਉਹਨਾਂ ਨਾਲ ਮੇਰਾ ਕੰਟੈਕਟ ਹੁੰਦਾ, ਮੈਂ ਉਹਨਾਂ ਨੂੰ ਮੈਸੇਜ ਕਰਦਾ, ਉਹ ਮੈਨੂੰ ਰਿਪਲਾਈ ਦਿੰਦੇ ਉਸੇ ਵੇਲੇ, ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ। ਮੈਂ ਕਿਹਾ ਚਲੋ ਭਾਅ ਜੀ ਨੇ ਮੈਨੂੰ ਰਿਪਲਾਈ ਦਿੱਤਾ, ਮੈਂ ਕਹਾਂ ਮੈਂ ਹੋਰ ਬਹੁਤ ਜਾਣਿਆਂ ਨੂੰ ਮੈਸੇਜ ਕੀਤੇ, ਬਹੁਤ ਜਾਣਿਆਂ ਨੂੰ ਭੈਣੇ ਮੇਰਾ ਕਿਸੇ ਨੇ ਰਿਪਲਾਈ ਨਹੀਂ ਦਿੱਤਾ, ਮੈਂ ਫੋਟੋਆਂ ਵੀ ਸੈਂਡ ਕੀਤੀਆਂ ਹੈ ਨਾ, 1-2 ਜਣੇ ਸੀ ਇੰਸਟਾ 'ਤੇ ਵੀਰ, ਉਹਨਾਂ ਨੇ ਯਾਨੀ ਕਿ ਪੋਸਟ ਪਾਈ ਤਾਂ ਉਹਨਾਂ ਨੇ ਰਿਪਲਾਈ ਦਿੱਤਾ ਵਾਹਿਗੁਰੂ ਭਲਾ ਕਰੇ। ਪਰ ਮੈਨੂੰ ਇਹ ਸੀ ਮੈਂ ਕਿਹਾ ਕਿਤੇ ਸੋਸ਼ਲ ਮੀਡੀਆ ਤੱਕ ਚਾਹੇ ਪਹੁੰਚ ਜਾਵੇ ਮੇਰੀ ਹੈਲਪ ਹੋ ਜਾਵੇ, ਮੈਨੂੰ ਡਰ ਸੀ ਵੀ ਮੇਰੀ ਵਾਈਫ ਦਾ ਇਲਾਜ ਨਾ ਰੁਕ ਜਾਵੇ ਹੈ ਨਾ, ਕਿਉਂਕਿ ਹਜੇ ਪਤਾ ਨਹੀਂ ਕਿੰਨਾ ਟਾਈਮ ਚੱਲਣਾ ਕਿੰਨਾ ਟਾਈਮ ਨਹੀਂ। ਵਾਹਿਗੁਰੂ ਖੁਸ਼ ਰੱਖੇ ਹੈ ਨਾ ਮੇਰੇ ਮਨੀ ਪ੍ਰਵੇਸ਼ ਭਾਅ ਜੀ ਨੂੰ, ਅਤੇ ਉਹ ਘੈਂਟ ਪੰਜਾਬੀ ਵਾਲੇ ਉਹਨਾਂ ਨੇ ਰਿਪਲਾਈ ਵੀ ਦਿੱਤਾ, ਉਹਨਾਂ ਨੇ ਪੁੱਛੀ ਪ੍ਰੋਬਲਮ ਅਤੇ ਭਾਅ ਜੀ ਮੇਰੇ ਤੋਂ ਭੱਜੇ ਆਏ। ਹਾਂ ਉਹ ਕਹਿੰਦੇ ਸਾਡੀ ਆਪਣੀ ਭੈਣ ਆ। ਮੈਨੂੰ ਇਹ ਸੀਗਾ ਵੀ ਮੇਰੀ ਵਾਈਫ ਦਾ ਇਲਾਜ ਚੱਲੇ ਹੈ ਨਾ, ਵੀ ਮੈਂ ਉਹਦੇ ਵਿੱਚ ਕਹਿ ਲਓ ਚਾਹੇ ਇਹ ਮੇਰੇ ਨਾਲ ਰੁਪਿੰਦਰ ਵੀ ਹੋ ਗਈ ਹੈ ਨਾ ਇਹਦੇ ਵੀ, ਅਤੇ ਵਿੱਚ ਆਪਣੇ ਵੀ ਉਹ ਸ਼ੌਂਕ ਮਾਰ ਲਿਆ ਭੈਣੇ। ਤੁਸੀਂ ਯਕੀਨ ਕਰੋ ਇੱਕ ਆਹ ਪੈਂਟ ਆ ਇਹ ਵੀ ਯਾਨੀ ਕਿ ਇੱਕ ਲਈ ਸੀ, ਅਤੇ ਇੱਕ ਆਹ ਮੇਰੀ ਸ਼ਰਟ ਆ ਇਹ ਵੀ ਯਾਨੀ ਕਿ ਕੋਈ ਮੈਨੂੰ ਆਪਣੇ ਸੀਗੇ ਮਾਮਾ ਜੀ ਹੁਣੀ ਉਹ ਦੇ ਗਏ ਸੀਗੇ ਹੈ ਨਾ, ਇੱਕ ਇਹਦੇ ਨਾਲ ਹੋ ਰਿਹਾ ਬਸ ਇਹੀ ਸ਼ਰਟਾਂ ਮੈਂ ਯਾਨੀ ਕਿ ਪਾਉਂਦਾ। ਤੁਸੀਂ ਯਕੀਨ ਕਰਿਓ ਮੈਂ ਆਪਣੇ ਸ਼ੌਂਕ ਮਾਰ ਲਏ ਉਹ, ਮੈਂ ਆਪਣੀ ਕੋਈ ਵੀ ਚੀਜ਼ ਆ ਇੱਥੋਂ ਤੱਕ ਕੀ ਆ ਵੀ
ਤੁਸੀਂ ਕਹਿਣਾ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ, ਮੈਂ ਠੰਡੇ ਦੀ ਬੋਤਲ ਤੱਕ ਨਹੀਂ ਪੀਂਦਾ, ਵੀ ਮੈਂ ਕਹਿਣਾ ਉਹ ਇਹਦੇ ਪੈਸੇ ਕੰਮ ਆਉਣਗੇ, ਕਿਉਂਕਿ ਇੰਨਾ ਟਾਈਮ ਬੁਰਾ ਵਕਤ ਦੇਖ ਲਿਆ ਵੀ ਮੇਰੇ ਲਈ ਇੱਕ ਰੁਪਈਆ ਵੀ ਇੱਕ ਲੱਖ ਨਾਲ ਦਾ ਆ, ਵੀ ਮੈਂ ਉਹ ਟਾਈਮ ਦੌਰ ਦੇਖਿਆ ਆ ਵੀ ਮੇਰੇ ਜੇਬੀ 'ਚ ਕਿਸੇ ਟਾਈਮ ਇੱਕ ਰੁਪਈਆ ਨਹੀਂ ਸੀ ਹੈਗਾ, ਬਹੁਤ ਮਾੜੇ ਦੌਰ ਦੇਖੇ ਵੀ ਇੱਕ ਦਵਾਈ ਲੈਣ ਨੂੰ ਨਹੀਂ ਸੀਗਾ ਵੀ ਮੇਰੇ, ਬਾਕੀ ਇਹ ਵੀ ਗੱਲ ਆ ਸਾਡੇ ਲਈ ਕੋਈ ਮੈਨੂੰ ਮੈਨੇ ਕੋਈ ਮਹਿੰਗੀ ਚੀਜ਼ ਨਹੀਂ ਰੱਖਦੀ ਹੈਗੀ ਹੈ ਨਾ, ਵੀ ਕੋਈ ਵੀ ਚਾਹੇ ਦੁਨੀਆਂ ਦੀ ਕੋਈ ਵੀ ਚੀਜ਼ ਹੋਵੇ, ਚਾਹੇ ਮਹਿਲ ਲਾ ਲਓ ਚਾਹੇ ਕੁਛ ਵੀ ਲਾ ਲਓ, ਮੈਨੂੰ ਇਹੀ ਆ ਵੀ ਬਸ ਕਿਸੇ ਵੀ ਤਰ੍ਹਾਂ ਆ ਵੀ ਮੇਰੇ ਵਾਈਫ ਦਾ ਜਿਹੜਾ ਹੈ ਨਾ ਵੀ ਇਲਾਜ ਹੋਵੇ, ਮੈਂ ਉਹ ਸਾਰਾ ਕੁਛ ਉਹ ਕੁਰਬਾਨ ਕਰਤਾ ਵੀ ਇਹ ਅੱਖਾਂ ਦੀ ਰੌਸ਼ਨੀ ਆ ਜਾਵੇ, ਹਰ ਇੱਕ ਕੰਮ ਕੀਤਾ, ਮਿਹਨਤ ਵੀ ਕੀਤੀ, ਸਵਿਗੀ ਦੇ ਕੰਮ ਕੀਤਾ, ਰੈਸਟੋਰੈਂਟ ਤੱਕ ਕੰਮ ਕੀਤਾ, ਅੱਗੇ ਵੀ ਹੁਣ ਮਿਹਨਤ ਕਰਦੇ ਪਏ ਹਾਂ। ਹੁਣ ਇੱਦਾਂ ਦਾ ਟਾਈਮ ਆ ਚੁੱਕਾ ਆ ਜਿੱਦਾਂ ਸਵੇਰ ਨੂੰ ਤਾਂ ਨਿੰਦਰ ਮੇਰੇ ਕੋਲ ਹੁੰਦੇ ਆ, ਮੇਰੀ ਕੇਅਰ ਕਰਨੀ ਹੁੰਦੀ ਆ, ਰਾਤ ਨੂੰ ਇਹ ਕੰਮ 'ਤੇ ਚਲ ਜਾਂਦੇ ਆ, ਮਤਲਬ ਹੁਣ ਮੈਨੂੰ ਇੱਦਾਂ ਲੱਗਦਾ ਹੈ ਕਿ ਕੋਠੀਆਂ ਗੱਡੀਆਂ ਕਾਰਾਂ ਜਾਂ ਦੌਲਤ ਸ਼ੌਹਰਤ ਮਤਲਬ ਕਿਸੇ ਚੀਜ਼ ਦਾ ਵੀ ਮੋਹ ਨਹੀਂ ਰਿਹਾ। ਪਹਿਲਾਂ ਹੁੰਦਾ ਸੀ ਆਹ ਵੀ ਹੋ ਜਾਵੇ ਆ ਉਹ ਵੀ ਚੀਜ਼ ਹੋ ਜਾਵੇ, ਪਰ ਹੁਣ ਇੱਦਾਂ ਹੁੰਦਾ ਆ ਕਿ ਜਿਹੜਾ ਅਸੀਂ ਇੱਕ ਦੂਜੇ ਦੇ ਨਾਲ ਹੈ ਨਾ ਸਮਾਂ ਬਿਤਾ ਲੈਂਦੇ ਹਾਂ, ਪਿਆਰ ਦੇ ਦੋ ਪਲ ਬਿਤਾ ਲੈਂਦੇ ਹਾਂ, ਮਤਲਬ ਉਹੀ ਮੇਰੇ ਲਈ ਬਹੁਤ ਕੀਮਤੀ ਰਹਿੰਦੇ ਆ, ਕੀਮਤੀ ਮਾਇਨੇ ਰੱਖਦੇ ਆ, ਕਿਉਂਕਿ ਉਹ ਮੈਨੂੰ ਹਮੇਸ਼ਾ ਚੇਤੇ ਰਹਿਣਗੇ। ਪਾਵਾਂ ਉਹਦੇ ਵਿੱਚ ਅਸੀਂ ਇੱਕ ਦੂਜੇ ਨਾਲ ਗੱਲ ਕਰੀਏ ਚਾਹੇ ਗੱਲ ਨਾ ਕਰੀਏ, ਪਾਵਾਂ ਚੁੱਪੀ ਬੈਠੇ ਰਹੀਏ, ਪਰ ਜਿਹੜਾ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰਦੇ ਹਾਂ ਮਤਲਬ ਉਹ ਮੇਰੇ ਬਹੁਤ ਮਾਇਨੇ ਰੱਖਦਾ। ਹੁਣ ਮੈਨੂੰ ਇਹ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰੀਏ, ਇੱਕ ਦੂਜੇ ਨਾਲ ਦੁੱਖ ਸੁੱਖ ਖੋਲੀਏ, ਇੱਕ ਦੂਜੇ ਦੇ ਕੋਲ ਬੈਠੀਏ, ਮਤਲਬ ਉਹ ਚੀਜ਼ ਮੇਰੇ ਲਈ ਹੁਣ ਬਹੁਤ ਜ਼ਿਆਦਾ ਇੰਪੋਰਟੈਂਟ ਰੱਖਦੀ ਹੈ ਮੇਰੀ ਜ਼ਿੰਦਗੀ ਦੇ ਵਿੱਚ। ਅਤੇ ਜਦੋਂ ਮੇਰੇ ਕੋਲ ਨਿੰਦਰ ਹੁੰਦਾ ਵੀ ਆ ਮੇਰੇ ਨਾਲ ਗੱਲ ਕਰਦਾ ਆ, ਮਤਲਬ ਉਹ ਚੀਜ਼ ਮੈਨੂੰ ਬਹੁਤ ਹੌਸਲਾ ਦਿੰਦੀ ਹੈ। ਜਦੋਂ ਕੰਮ 'ਤੇ ਨਿੰਦਰ ਚਲ ਜਾਂਦਾ ਮਤਲਬ ਮੈਂ ਹਮੇਸ਼ਾ ਨਿੰਦਰ ਨੂੰ ਉਡੀਕਦੀ ਰਹਿੰਦੀ ਹਾਂ, ਮੈਂ ਦਰਵਾਜ਼ੇ 'ਚ ਉਰੇ ਆ ਕੇ ਬੈਠ ਜਾਂਦੀ ਹਾਂ, ਨਹੀਂ ਮਤਲਬ ਮੈਨੂੰ ਇੱਕ ਦਿਖਦਾ ਨਹੀਂ ਕਰਕੇ ਨਾ ਮੈਂ ਡਰ ਜਾਂਦੀ, ਘਬਰਾਹਟ ਹੋਣ ਲੱਗ ਪਈ, ਉੱਦਾਂ ਤਾਂ ਮੈਨੂੰ ਨੀਂਦ ਆ ਜਾਂਦੀ ਆ, ਸੁੱਤੀ ਰਹਿੰਦੀ, ਪਰ ਜਦੋਂ ਮੇਰੀ ਅਚਾਨਕ ਅੱਖ ਖੁੱਲ ਜਾਵੇ ਫਿਰ ਮੈਂ ਉਡੀਕਦੀ ਰਹਿਣਾ, ਮੋਟਰਸਾਈਕਲ ਦੀ ਆਵਾਜ਼ ਉਡੀਕਦੀ ਰਹਿੰਦੀ, ਮਤਲਬ ਮੈਂ ਨਾ ਇੱਦਾਂ ਜਾਲੀ ਵਾਲਾ ਦਰਵਾਜ਼ਾ ਲੱਗਾ ਉੱਥੇ ਮੈਂ ਨਾ ਇਹਦੇ ਕੋਲ ਬੈਠੀ ਰਹਿਣਾ, ਬਾਹਰੋਂ ਬਾਜਾਂ ਆਉਂਦੀਆਂ ਹਵਾ, ਮੈਂ ਤਾਂ ਮੈਨੂੰ ਨਾ ਮੋਟਰਸਾਈਕਲ ਦੀ ਆਵਾਜ਼ ਇੱਦਾਂ ਯਾਦ ਹੋ ਗਈ ਵੀ ਨਿੰਦਰ ਦੀ ਆਇਆ, ਵੀ ਜਦੋਂ ਮੈਨੂੰ ਪਤਾ ਲੱਗ ਜਾਂਦਾ ਹੁਣ ਨਿੰਦਰ ਆ ਗਿਆ, ਫਿਰ ਮੈਂ ਉਦੋਂ ਤੱਕ ਉਡੀਕਦੀ ਰਹਿਣਾ, ਕਈ ਵਾਰ ਬਹੁਤ ਜ਼ਿਆਦਾ ਲੇਟ ਹੋ ਜਾਂਦਾ, ਮੈਂ ਟੈਨਸ਼ਨ ਲੈਂਦੀ ਰਹਿੰਦੀ, ਮੈਂ ਸੋਚਦੀ ਮੈਂ ਕੋਈ ਤਾਂ ਫੋਨ ਵੀ ਨਹੀਂ, ਮਤਲਬ ਮੈਂ ਫੋਨ ਹੈਗਾ ਵੀ ਮੈਂ ਕਰ ਨਹੀਂ ਸਕਦੀ ਨਿੰਦਰ ਨੂੰ ਡਾਇਲ ਕਰਕੇ ਪੁੱਛ ਨਹੀਂ ਸਕਦੀ ਵੀ ਨਿੰਦਰ ਤੂੰ ਕਿੱਥੇ ਆ, ਮਤਲਬ ਮੇਰੇ ਲਈ ਹੁਣ ਇਹ ਹੁੰਦਾ ਕਿ ਨਿੰਦਰ ਛੇਤੀ ਛੇਤੀ ਘਰ ਆ ਜਾਵੇ ਅਤੇ ਮਤਲਬ ਮੇਰੇ ਨਾਲ ਟਾਈਮ ਸਪੈਂਡ ਕਰੇ। ਬਹੁਤ ਜਿੱਦਾਂ ਵਧੀਆ ਲੱਗਦਾ ਹੈ ਨਾ ਜਦੋਂ ਇਹ ਬੈਠੀ ਹੁੰਦੀ ਆ ਦਰਾਂ ਦੇ ਵਿੱਚ, ਦਰਵਾਜ਼ੇ 'ਚ ਬੈਠੀ ਇੱਦਾਂ ਕੰਨ ਲਾ ਕੇ ਇੱਦਾਂ ਕਰਕੇ ਬੈਠੀ ਹੁੰਦੀ ਆ, ਮੈਨੂੰ ਜਾਣ ਕੇ ਉਹ ਦੇਖ ਕੇ ਕਈ ਵਾਰੀ ਹੈ ਨਾ ਅੱਖਾਂ 'ਚੋਂ ਪਾਣੀ ਵੀ ਭਰ ਆਉਂਦਾ ਆ, ਵੀ ਮੈਂ ਕਿਹਾ ਵੀ ਦੇਖ ਲਾ ਉਹ ਕਿੰਨੇ ਦੁੱਖ 'ਚ ਆ ਹੈ ਨਾ, ਵੀ ਉਹ ਤੈਨੂੰ ਫੀ ਵੀ ਉਡੀਕਦੀ ਆ, ਜਾਣੀ ਕਿ ਦਰਾਂ 'ਚ ਬੈਠੀ ਮੈਨੂੰ ਉਡੀਕੂਗੀ, ਮੈਨੂੰ ਕਹੂਗੀ, ਮੈਂ ਕਿਹਾ ਤੈਨੂੰ ਪਤਾ ਲੱਗ ਜਾਂਦਾ ਇਹ, ਹਾਂ ਮੈਂ ਮੋਟਰਸਾਈਕਲ ਦੀ ਆਵਾਜ਼ ਕਹਿੰਦੀ ਪਹਿਚਾਣ ਲੈਂਦੀ ਹਾਂ, ਇੱਥੇ ਭੈਣੇ ਇੱਕ ਚੀਜ਼ ਆ ਹੈ ਨਾ, ਇਹ ਇੱਕ ਮਹਿਸੂਸ ਕੀਤੀ ਜਾ ਸਕਦੀ, ਆਪਾਂ ਕਹਿੰਦੇ ਨਾ ਇਹਦੇ ਵਿੱਚ ਦੁਨੀਆਂ ਦੀ ਕੋਈ ਆਪਣੀ ਉਹ ਚੀਜ਼ ਖੁਸ਼ੀ ਨਹੀਂ ਦੇ ਸਕਦੀ, ਉਹ ਅੰਦਰੋਂ ਇੰਨੀ ਖੁਸ਼ੀ ਹੁੰਦੀ ਆ ਨਾ ਵੀ ਮੈਨੂੰ ਇੰਨਾ ਰੂਹ ਖੁਸ਼ ਹੁੰਦੀ, ਮੈਂ ਕਿਹਾ ਦੇਖ ਲਾ ਵੀ ਉਹ ਮੇਰੀ ਅੱਜ ਇੰਨੇ ਦੁੱਖ ਦੇ ਵਿੱਚ ਵੀ ਹਾਂ ਅਸੀਂ, ਭਾਵੇਂ ਸਾਡੇ ਕੋਲ ਕੁਛ ਨਹੀਂ ਰਹਿ ਗਿਆ, ਇੰਨਾ ਮਾੜਾ ਬੁਰਾ ਵਕਤ ਦੌਰ ਚੱਲਦਾ, ਪਰ ਉਹ ਪਲ ਫਿਰ ਵੀ ਵਧੀਆ ਲੱਗਦੇ ਆ। ਮੈਂ ਕਹਿੰਦਾ ਹੁਣ ਹਰਪਿੰਦਰ ਤੂੰ ਸੌਂ ਜਾਂਦੀ ਕਮਲੀਏ, ਤੂੰ ਮੈਨੂੰ ਕਹਦੇ ਬੈਠੀ ਉਡੀਕਦੀ ਆ, ਨਹੀਂ ਨਿੰਦਰ ਕੋਈ ਨਹੀਂ ਮੈਂ ਤੈਨੂੰ ਹੈ ਨਾ ਉਡੀਕਦੀ ਸੀ, ਮੈਂ ਕਿਹਾ ਆ ਜਾਵੇ, ਵੀ ਬਹੁਤ ਰੂਹ ਖੁਸ਼ ਹੁੰਦੀ ਸੱਚੀ, ਮੈਂ ਕਿਹਾ ਇੰਨੇ ਹਾਲਾਤ 'ਚ ਔਖੇ 'ਚ ਆ ਤਾਂ ਵੀ ਮੈਨੂੰ ਉਡੀਕਣ ਲੱਗੀ ਆ। ਹਾਂ ਫਿਰ ਵੀ ਕਹਿ ਦਿੰਦੀ ਆ ਮੈਂ ਚਾਹੁੰਦੀ ਹਾਂ ਤੂੰ ਪਹਿਲਾਂ ਵਾਂਗੂ ਹੈ ਨਾ ਕੰਮ 'ਤੇ ਜਾਵੇਂ ਆਪਣਾ ਗੱਡੀ ਲੈ ਕੇ, ਵੀ ਮੈਂ ਤੈਨੂੰ ਆਉਂਦੇ ਨੂੰ ਰੋਟੀ ਪਾਣੀ ਦੇਵਾਂ, ਵੀ ਹੈ ਨਾ ਨਲਿੰਦਰ ਕਿੱਥੇ ਤੂੰ ਮੈਨੂੰ ਰੋਟੀ ਪਾਣੀ ਦਿੰਦਾ ਬਣਾ ਕੇ, ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਕਿਹਾ ਕਮਲੀਏ ਫਿਰ ਕੀ ਹੋਇਆ, ਮੈਨੂੰ ਵੀ ਇਹ ਕੋਈ ਔਖਾ ਨਹੀਂ ਕੰਮ ਕਰਨਾ ਲੱਗਦਾ ਭੈਣੇ, ਵੀ ਚਾਹੇ ਰੋਟੀ ਬਣਾਉਣੀ, ਇਹਦੇ ਕੱਪੜੇ ਧੋਣੇ, ਇਹਨੂੰ ਸਾਂਭਣਾ, ਮੈਨੂੰ ਬਿਲਕੁਲ ਮੁਸ਼ਕਿਲ ਨਹੀਂ ਹੈਗਾ। ਮੈਂ ਕਿਹਾ ਮੈਂ ਤਾਂ ਬਸ ਇਹੀ ਕਹਿੰਦਾ ਵੀ ਮੈਂ ਬਸ ਵਾਹਿਗੁਰੂ ਨੂੰ ਤੂੰ ਠੀਕ ਕਰ, ਮੈਨੂੰ ਕੰਮ ਕਰਨੇ ਮੁਸ਼ਕਿਲ ਨਹੀਂ ਹੈਗੇ, ਜਾਣੀ ਕਿ ਹਾਂਜੀ ਵੀ ਇਹ ਪਿਆਰ ਦੇ ਮੂਹਰੇ ਸਾਰੀਆਂ ਚੀਜ਼ਾਂ ਫਿੱਕੀਆਂ, ਇਹ ਕੁਛ ਵੀ ਨਹੀਂ ਹੈਗਾ। ਹਾਂਜੀ ਭੈਣੇ ਸੋਚਦੇ ਵੀ ਜਦੋਂ ਨਿਗਾਹ ਆਊਗੀ ਹੈ ਨਾ ਅੱਖਾਂ ਦੀ ਰੋਸ਼ਨੀ ਵਾਪਸ ਆਊਗੀ ਤਾਂ ਫਿਰ ਉੱਦਾਂ ਦੀ ਜ਼ਿੰਦਗੀ ਦੁਬਾਰਾ ਜੀਵਾਂਗੇ, ਇਹ ਚੀਜ਼ਾਂ ਸੋਚਦੇ ਹੋ ਦਿਲ 'ਚ ਆਉਂਦੀਆਂ ਨੇ? ਹਾਂਜੀ ਦਿਲ ਵਿੱਚ ਬਹੁਤ ਆਉਂਦੀਆਂ ਆ ਕਿ ਉਹ ਪਹਿਲਾਂ ਵਾਂਗੂ ਜ਼ਿੰਦਗੀ ਮਤਲਬ ਇੱਕ ਤੰਦਰੁਸਤੀ ਨਾਲ ਦੀ ਕੋਈ ਰੀਸ ਨਹੀਂ ਹੁੰਦੀ, ਮੈਨੂੰ ਇਹ ਆ ਕਿ ਬਸ ਮੈਂ ਠੀਕ ਹੋ ਜਾਵਾਂ, ਕਿਉਂਕਿ ਹੈ ਨਾ ਮੈਨੂੰ ਹੁੰਦਾ ਆ ਜਿੱਦਾਂ ਨਿੰਦਰ ਦੱਸਦਾ ਆ ਵੀ ਉਹਦੇ ਗਲਾ ਹਸਬੈਂਡ ਵਾਈਫ ਗਏ ਬਾਈਕ 'ਤੇ ਗੱਡੀ ਵਿੱਚ ਗਏ, ਉਹ ਆਹ ਕੰਮ ਕਰ ਰਹੇ ਆ, ਮੈਨੂੰ ਵੀ ਹੁੰਦਾ ਵੀ ਅਸੀਂ ਵੀ ਠੀਕ ਹੋ ਜਾਈਏ, ਨੋਰਮਲ ਜ਼ਿੰਦਗੀ ਹੋ ਜਾਵੇ, ਮਤਲਬ ਜਿੱਦਾਂ ਹੁਣ ਸਾਰੇ ਕੰਮ ਨਿੰਦਰ ਨੂੰ ਕਰਨੇ ਪੈਂਦੇ, ਮੈਂ ਚਾਹੁੰਦੀ ਮੈਂ ਕਰਾਂ ਨਿੰਦਰ ਕੰਮ ਤੋਂ ਆਉਣ, ਮੈਂ ਆਉਂਦੇ ਨੂੰ ਰੋਟੀ ਬਣਾਈ ਆਵਾਂ, ਚਾਹ ਬਣਾਵਾਂ, ਅਸੀਂ ਬੈਠ ਕੇ ਇਕੱਠੇ ਦੋਵੇਂ ਜਣੇ ਖਾਈਏ, ਅਤੇ ਮੈਂ ਹੈ ਨਾ ਸਭ ਤੋਂ ਵੱਡੀ ਗੱਲ ਹੈ ਮੈਂ ਨਿੰਦਰ ਦਾ ਚਿਹਰਾ ਦੇਖਾਂ, ਜੇ ਹੁਣ ਅਸੀਂ ਗੱਲ ਵੀ ਕਰਦੇ ਹਾਂ ਮੈਂ ਚਿਹਰਾ ਦੇਖ ਕੇ ਗੱਲ ਕਰਨਾ ਚਾਹੁੰਦੀ, ਮੈਂ ਚਾਹੁੰਦੀ ਮੈਨੂੰ ਨਿੰਦਰ ਦਾ ਚਿਹਰਾ ਦਿਖੇ, ਵੀ ਮੈਂ ਉਹਦੇ ਚਿਹਰਾ ਦੇਖ ਕੇ, ਮੈਂ ਚਿਹਰੇ ਦੇਖਣ ਨੂੰ ਬਹੁਤ ਤਰਸੀ ਪਈ ਹਾਂ, ਮੈਂ ਆਪਣਾ ਵੀ ਚਿਹਰਾ ਭੁੱਲਦੀ ਜਾ
ਪੈਰ ਤੋਂ ਲੈ ਕੇ ਮੇਰੇ ਇਹਦਾ ਪਰਨਾ ਦੇਖੂਗੀ ਬੰਨਿਆ ਫਿਰ ਇਹਦਾ ਹੱਥ ਫੇਰੂਗੀ ਇੱਦਾਂ ਦਾੜੀ 'ਤੇ ਹੱਥ ਫੇਰੂਗੀ ਵੀ ਹਾਂ ਨਿੰਦਰ ਮੈਨੂੰ ਤੇਰਾ ਚਿਹਰਾ ਵੀ ਭੁੱਲ ਗਿਆ ਹੈ ਨਾ ਵੀ ਮੈਂ ਕਿਹਾ ਕੋਈ ਨਹੀਂ ਤੂੰ ਇੱਕ ਦਿਨ ਦੁਨੀਆ ਜ਼ਰੂਰ ਦੇਖੂਗੀ ਵੀ ਮੇਰਾ ਦਿਲ ਕਹਿੰਦਾ ਆ ਹੈ ਨਾ ਤੈਨੂੰ ਵਾਹਿਗੁਰੂ ਅਤੇ ਇਹ ਸਾਰੇ ਸੰਗਤਾਂ ਦੀਆਂ ਦੁਆਵਾਂ ਤੈਨੂੰ ਜ਼ਰੂਰ ਠੀਕ ਕਰੂਗਾ ਹੈ ਨਾ ਜਿੱਦਾਂ ਦੀ ਪਹਿਲਾਂ ਲਾਈਫ ਸੀ ਰੱਬਾ ਉੱਦਾਂ ਦੀ ਮੈਨੂੰ ਕਰ ਦੇ ਬਸ ਭਾਵੇਂ ਇੱਕ ਅੱਖ ਦੀ ਰੋਸ਼ਨੀ ਦੇ ਦੇ ਬਸ ਮੇਰੀ ਰੋਸ਼ਨੀ ਦੇ ਦੇ ਤਾਂ ਕਿ ਮੈਂ ਆਪਣੇ ਹਸਬੈਂਡ ਨੂੰ ਦੇਖ ਸਕਾਂ ਅਤੇ ਅਸੀਂ ਪਹਿਲਾਂ ਵਾਂਗੂ ਵਧੀਆ ਅਤੇ ਪਿਆਰ ਭਰੀ ਜ਼ਿੰਦਗੀ ਆਪਣੀ ਜੀ ਸਕੀ ਹਾਂਜੀ ਅਸੀਂ ਵੀ ਚਾਹੁੰਦੇ ਹਾਂ ਕਿ ਵਾਹਿਗੁਰੂ ਕਰੇ ਤੁਸੀਂ ਜਲਦੀ ਠੀਕ ਹੋ ਜਾਓ ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ ਟਾਈਮ ਦਿੱਤਾ ਸਾਨੂੰ ਬਹੁਤ ਬਹੁਤ ਸ਼ੁਕਰੀਆ ਹਾਂਜੀ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਵੀ ਅਤੇ ਉਹ ਸਾਰੇ ਹੈ ਨਾ ਸੰਗਤ ਦਾ ਵੀ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਮਾੜਾ ਜਿਹੜਾ ਵਕਤ ਹੈ ਹੈ ਨਾ ਵੀ ਇਹ ਤਾਂ ਆਉਂਦਾ ਜਾਂਦਾ ਰਹਿੰਦਾ ਬੰਦੇ ਦੇ ਨਾਲ ਨਾਲ ਹੈ ਨਾ ਜ਼ਿੰਦਗੀ 'ਚ ਚੰਗਾ ਟਾਈਮ ਵੀ ਆਉਂਦਾ ਬੁਰਾ ਟਾਈਮ ਵੀ ਆਉਂਦਾ ਕਦੀ ਵੀ ਇੱਕ ਦੂਜੇ ਦਾ ਸਾਥ ਨਾ ਛੱਡੋ ਚਾਹੇ ਹਸਬੈਂਡ ਵਾਈਫ ਆ ਹੈ ਨਾ ਚਾਹੇ ਕੋਈ ਵੀ ਆ ਘਰ ਦੇ ਵਿੱਚ ਹਮੇਸ਼ਾ ਤੁਸੀਂ ਹੈ ਨਾ ਨਾਲ ਰਹੋ ਇਹ ਬੁਰਾ ਵਕਤ ਵੀ ਲੰਘ ਜਾਣਾ ਜੇ ਕਹਿੰਦੇ ਨਹੀਂ ਹੁੰਦੇ ਚੰਗਾ ਟਾਈਮ ਨਹੀਂ ਲਿਆ ਤਾਂ ਬੁਰਾ ਟਾਈਮ ਵੀ ਨਹੀਂ ਰਹਿਣਾ ਵੀ ਬਸ ਹਮੇਸ਼ਾ ਤੁਸੀਂ ਪਿਆਰ ਨਾਲ ਰਹੋ ਅਤੇ ਦੁੱਖ ਦੇ ਵਿੱਚ ਆਪਣਾ ਵੀ ਸਾਥ ਦੇਵੋ ਜਿਹੜਾ ਰਿਸ਼ਤਾ ਆ ਮੈਂ ਫਿਰ ਇਹੀ ਕਹਿੰਦਾ ਹਾਂ ਕਿ ਇਹ ਰੂਹਾਂ ਦਾ ਰਿਸ਼ਤਾ ਆ ਹੈ ਨਾ ਵੀ ਇਹ ਦਿਲਾਂ ਦਾ ਰਿਸ਼ਤਾ ਆ ਇਹਦੇ ਵਿੱਚ ਕੋਈ ਵੀ ਜਾਨੇ ਕਹਿ ਲਓ ਕੋਈ ਪੈਸੇ ਵਾਲੀ ਸ਼ੈ ਨਹੀਂ ਆਉਂਦੀ ਇਹਦੇ ਵਿੱਚ ਕੋਈ ਅਮੀਰੀ ਨਹੀਂ ਕੋਈ ਗਰੀਬੀ ਨਹੀਂ ਵੀ ਦਿਲੋਂ ਪਿਆਰ ਹੋਣਾ ਚਾਹੀਦਾ ਆ ਬਾਕੀ ਤੁਸੀਂ ਸਾਰੇ ਜਾਣੇ ਰੁਪਿੰਦਰ ਲਈ ਇਹੀ ਅਰਦਾਸ ਕਰੋ ਕਿ ਉਹਦੀ ਅੱਖਾਂ ਦੀ ਰੋਸ਼ਨੀ ਆਵੇ ਹੈ ਨਾ ਜਿਹੜੇ ਵੀ ਗੁਰੂ ਪੀਰ ਨੂੰ ਮੰਨਦਾ ਚਾਹੇ ਵਾਹਿਗੁਰੂ ਅੱਲਾ ਰਾਮ ਹੈ ਨਾ ਕੋਈ ਗੋਡ ਜਿਹਨੂੰ ਵੀ ਮੰਨਦਾ ਆਪੋ ਆਪਣੇ ਜਾਨੀ ਕਿ ਇਹ ਗੁਰੂ ਅੱਗੇ ਤੁਸੀਂ ਅਰਦਾਸ ਬੇਨਤੀ ਕਰੋ ਰੁਪਿੰਦਰ ਲਈ ਵੀ ਰੁਪਿੰਦਰ ਦੀ ਅੱਖਾਂ ਦੀ ਰੋਸ਼ਨੀ ਆਵੇ ਵਾਪਸ ਅਸੀਂ ਫਿਰ ਆ ਕੇ ਤੁਹਾਨੂੰ ਦੱਸੀਏ ਜੀ ਸੋ ਜੀ ਇੰਟਰਵਿਊ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ